ਗੁਰੂ ਸੂਫੀ ਤੇ ਸੰਤਾਂ ਦੀ ਬਾਣੀ ਸਭ ਇਹੀ ਸਮਝਾਉਂਦੇ ਨੇ ਕਿ ਇੱਕੋ ਨੂਰ ਹੈ ਸਭ ਦੇ ਅੰਦਰ, ਸਭ ਇੱਕੋ ਨਜ਼ਰ ਆਉਂਦੇ ਨੇ। ਪਰ ਮੈਨੂੰ ਫਿਰ ਵੀ ਦੋ ਲੱਗਦੇ ਸੀ, ਮੈਂ ਭਰਮਾਂ ਵਿੱਚ ਹੀ ਰਹੀ ਫਸੀ। ਫਿਰ ਹੋਇਆ ਕ੍ਰਿਸ਼ਮਾ ਤੇਰੇ ਨਾਮ ਦਾ, ਮੇਰੀ ਰੂਹ ਤੇਰੇ ਨੂਰ 'ਚ ਆ ਕੇ ਵਸੀ। ਮਿਟ ਗਿਆ ਭਰਮ ਉਸ ਦੂਈ ਦਾ, ਹੁਣ ਚਾਰ ਚੁਫੇਰੇ ਤੂੰ ਹੀ ਤੂੰ। ਮੈਂ ਵੀ ਤੂੰ ਤੇ ਤੂੰ ਵੀ ਤੂੰ, ਜਿੱਧਰ ਦੇਖਾਂ ਤੂੰ ਹੀ ਤੂੰ। ਜਦ ਵੀ ਦੇਖਾਂ ਜਿੱਥੇ ਦੇਖਾਂ ਬਸ ਤੇਰਾ ਹੀ ਨੂਰ ਇਲਾਹੀ ਹੈ। ਬਾਹਰੋਂ ਦੇਖਾਂ ਤਾਂ ਦੋ ਲੱਗਦੇ, ਪਰ ਅੰਦਰ ਇੱਕ ਦੀ ਗਵਾਹੀ ਹੈ। ਜਿਵੇਂ ਦਰਖਤ ਦੀ ਟਾਹਣੀ ਬਾਹਰ, ਪਰ ਜੜ ਧਰਤੀ ਦੇ ਅੰਦਰ ਹੈ। ਉਹ ਜੜ ਹੀ ਅਸਲ ਵਜੂਦ ਹੈ ਉਸਦਾ, ਉਹੀਓ ਰੂਹ ਦਾ ਮੰਦਰ ਹੈ। ਉਹ ਫੁੱਲਾਂ ਫਲਾਂ ਤੇ ਟਾਹਣੀਆਂ ਦੇ ਵਿੱਚ ਸ਼ਾਇਦ ਆਪ ਹੀ ਉਲਝ ਗਿਆ। ਭੁੱਲ ਗਿਆ ਸੀ ਕੌਣ ਹਾਂ ਮੈਂ, ਪਰ ਹੁਣ ਹਰ ਪੇਚਾ ਸੁਲਝ ਗਿਆ। ਜਦ ਭਰਮ ਮਿਟਿਆ ਤਾਂ ਸਭ ਇੱਕ ਹੋਇਆ, ਨਾ ਕੋਈ ਤੇਰਾ ਮੇਰਾ ਹੈ। ਹੁਣ ਉਹ ਵੀ ਤੂੰ ਹੈ, ਮੈਂ ਵੀ ਤੂੰ ਹੈ, ਹਰ ਪਾਸੇ ਤੇਰਾ ਡੇਰਾ ਹੈ। ਮੈਂ ਤਾਂ ਇੱਕ ਟਾਹਣੀ ਸੀ ਜੋ ਜੜ ਦੇ ਅੰਦਰ ਲੀਨ ਹੋਈ। ਹੁਣ ਮੈਂ ਦੀ ਮੈਲ ਉਤਰ ਗਈ, ਰੂਹ ਤੇਰੇ ਰੰਗ ਵਿੱਚ ਰੰਗੀਨ ਹੋਈ। ਗਵਾਚ ਗਈ ਹੈ ਰਣਵੀਰ ਕਿਤੇ, ਹੁਣ ਤੇਰੀ ਬੰਸੀ ਵੱਜਦੀ ਹੈ। ਨਾ ਕੋਈ ਦੂਜਾ ਨਾ ਕੋਈ ਦਵੈਤ, ਹੁਣ ਤੇਰੀ ਹੀ ਸੂਰਤ ਸਜਦੀ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਪ੍ਰਭਜੋਤ ਸੰਧੂ ਐਂਡ ਆਈ ਵੈਲਕਮ ਯੂ ਆਲ ਟੂ ਦ ਨੈਕਸਟ ਐਪੀਸੋਡ ਆਫ ਪਰਸਨਲ ਸਟੋਰੀਜ਼। ਜਿੱਥੇ ਅੱਜ ਦੇ ਟਾਈਮ ਦੇ ਵਿੱਚ ਇੰਨੀ ਭੱਜ ਦੌੜ ਆ, ਲੋਕੀ ਭੱਜ ਰਹੇ ਆ ਇੱਧਰ ਨੂੰ ਤੇ ਉੱਧਰ ਨੂੰ, ਉੱਥੇ ਇਹੋ ਜਿਹੇ ਭੈਣ ਜੀ ਵੀ ਹੈਗੇ ਆ ਜਿਹੜੇ ਕਹਿ ਰਹੇ ਖੜ ਜਾਓ, ਬੜਾ ਸਾਹ ਲੈਣ, ਆਪਣੇ ਇਨਰ ਪੀਸ ਤੇ ਵੀ ਕੰਮ ਕਰੋ। ਆ ਜਾਓ, ਮੈਂ ਉਹਨੂੰ ਤੁਹਾਡੇ ਨਾਲ ਮਿਲਾਉਣਾ ਆ। ਰਣਵੀਰ ਭੈਣ ਜੀ, ਵੈਲਕਮ ਟੂ ਦ ਸ਼ੋ। ਥੈਂਕ ਯੂ ਜੀ। ਸਤਿ ਸ਼੍ਰੀ ਅਕਾਲ ਪਹਿਲਾਂ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਜੀ ਆਪਣਾ ਪੂਰਾ ਨਾਮ ਦੱਸੋ, ਪੂਰਾ ਨਾਮ ਕੀ ਹੈ ਤੇ ਤੁਸੀਂ ਕੀ ਕਰਦੇ? ਮੇਰਾ ਨਾਮ ਰਣਵੀਰ ਕੌਰ ਹੈ ਤੇ ਮੈਂ ਮੈਡੀਟੇਸ਼ਨ ਹੋਲਿਸਟਿਕ ਕਾਉਂਸਲਰ ਹਾਂ। ਮੈਡੀਟੇਸ਼ਨ ਮਤਲਬ ਲੋਕਾਂ ਨੂੰ ਸੈਲਫ ਅਵੇਅਰਨੈਸ ਬਾਰੇ ਦੱਸਣਾ ਜੀ ਕਿ ਸੈਲਫ ਅਵੇਅਰ ਕਿਵੇਂ ਹੋਣਾ, ਤੁਸੀਂ ਪ੍ਰੈਜ਼ੈਂਟ 'ਚ ਕਿਵੇਂ ਰਹਿਣਾ ਹੈ। ਹੋਲਿਸਟਿਕ ਕਾਉਂਸਲਿੰਗ ਮਤਲਬ ਕਿ ਲੋਕਾਂ ਨੂੰ ਕਿਸੇ ਇੱਕ ਏਰੀਏ ਦੇ ਵਿੱਚ ਹੀ ਜਾਗਰੂਕ ਨਹੀਂ ਕਰਨਾ, ਕਿਸੇ ਇੱਕ ਏਰੀਏ ਦੇ ਵਿੱਚ ਹੀ ਗਰੋ ਨਹੀਂ ਕਰਨਾ। ਇਹਦੇ ਵਿੱਚ 4 ਏਰੀਏ ਆਉਂਦੇ ਨੇ ਗਰੋ ਕਰਨ ਦੇ ਲਈ: ਫਿਜ਼ੀਕਲੀ, ਮੈਂਟਲੀ, ਇਮੋਸ਼ਨਲੀ ਤੇ ਸਪਿਰਿਚੁਅਲੀ। ਅਸੀਂ ਮੈਡੀਟੇਸ਼ਨ ਦੇ ਨਾਲ 4 ਏਰੀਆ ਦੇ ਵਿੱਚ ਗਰੋ ਕਰ ਦਿਆਂਗੇ। ਸੋ ਮੈਂ ਲੋਕਾਂ ਨੂੰ ਇਹ ਹੀ ਅਵੇਅਰ ਕਰਦੀ ਹਾਂ ਕਿ ਤੁਸੀਂ ਮੈਡੀਟੇਸ਼ਨ ਕਰੋ, ਜਾਂ ਮਤਲਬ ਤੁਸੀਂ ਕਿਵੇਂ ਕਰ ਸਕਦੇ ਹੋਗੇ, ਤਾਂ ਉਹਦੇ ਵਿੱਚ ਮੈਂ ਉਹਨਾਂ ਨੂੰ ਗਾਈਡ ਕਰਦੀ ਹਾਂ। ਮਤਲਬ ਜੇ ਕਿਸੇ ਨੂੰ ਪਰਸਨਲੀ 1-to-1 ਗਾਈਡੈਂਸ ਚਾਹੀਦੀ ਹੈ ਤਾਂ ਉਹ ਵੀ ਮੈਂ ਦੇ ਸਕਦੀ ਹਾਂਗੀ ਕਿ ਤੁਸੀਂ ਕਿਵੇਂ ਗਰੋ ਕਰ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਮੈਡੀਟੇਸ਼ਨ ਦਾ ਜ਼ਿਆਦਾ ਨਹੀਂ ਪਤਾ, ਤਾਂ ਉਹਦੇ ਬਾਰੇ ਮੈਂ ਲੋਕਾਂ ਨੂੰ ਦੱਸਦੀ ਹਾਂ ਕਿ ਕਿਵੇਂ ਕਰਨਾ। ਮੈਡੀਟੇਸ਼ਨ ਦੀ ਤੋਂ ਗੱਲ ਕਰਨ ਤੋਂ ਪਹਿਲਾਂ ਹਾਂਜੀ, ਮੈਂ ਚਾਹੁੰਦਾ ਹਾਂ ਮੈਨੂੰ ਥੋੜਾ ਦੱਸੋ ਆਪਣੇ ਬਾਰੇ। ਇਹ ਰਾਹ ਬਹੁਤ ਘੱਟ ਜਾਣੇ ਨੂੰ ਪਤਾ ਹੈ, ਤੇ ਤੁਸੀਂ ਇਹ ਰਾਹ 'ਚ ਕਿਵੇਂ ਪਏ, ਹਾਂਜੀ। ਉਹਦੇ ਬਾਰੇ ਮੈਨੂੰ ਥੋੜਾ ਜਿਹਾ ਦੱਸੋ। ਪਹਿਲਾਂ ਮੈਂ ਵੀ ਮੈਡੀਟੇਸ਼ਨ ਬਾਰੇ ਕੁਛ ਨਹੀਂ ਸੀ ਜਾਣਦੀ ਕਿ ਮੈਡੀਟੇਸ਼ਨ ਕੀ ਹੁੰਦਾ। ਮਤਲਬ ਸੁਣਿਆ ਵਰਡ ਮੈਂ ਵੀ ਸੀ ਮੈਡੀਟੇਸ਼ਨ, ਬਟ ਮੈਨੂੰ ਵੀ ਨਹੀਂ ਪਤਾ ਸੀ ਕਿ ਮੈਡੀਟੇਸ਼ਨ ਕੀ ਹੁੰਦਾ। ਪਰ ਮੈਂ ਕਹਿ ਲਓ ਪਰਮਾਤਮਾ ਨੂੰ ਮੰਨਦੀ ਸੀ, ਜਾਂ ਮੈਂ ਪਾਠ ਵਗੈਰਾ ਕਰਦੀ ਸੀ ਕਾਫੀ, ਪਰ ਮੈਡੀਟੇਸ਼ਨ ਦਾ ਮੈਨੂੰ ਨਹੀਂ ਸੀ ਪਤਾ ਕੁਛ ਵੀ। ਤਾਂ ਜਦੋਂ ਮੈਨੂੰ ਮੈਡੀਟੇਸ਼ਨ ਦਾ ਪਤਾ ਲੱਗਿਆ ਕਿ ਮੈਡੀਟੇਸ਼ਨ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਨਾਲ ਅਸੀਂ ਸੈਲਫ ਅਵੇਅਰ ਵੀ ਹੁੰਦੇ ਹਾਂ ਔਰ ਬਹੁਤ ਸ਼ਾਂਤ ਹੁੰਦੇ ਹਾਂ। ਮੈਂ ਵੈਸੇ ਹੀ ਟਿਕਟੋਕ ਇੱਕ ਦਿਨ ਸਕਰੋਲ ਕਰ ਰਹੀ ਸੀ, ਤਾਂ ਮੈਂ BK ਸ਼ਿਵਾਲੀ ਨੂੰ ਸੁਣਿਆ। ਕਾਫੀ ਹੈਗੇ ਨੇ ਮਸ਼ਹੂਰ, ਉਹ ਕੀ ਕਰਦੇ ਆ? ਉਹ ਵੀ ਮੈਡੀਟੇਸ਼ਨ ਦਾ ਹੀ ਕਰਦੇ ਆ। ਹਾਂਜੀ, ਮੈਂ ਉਹਨਾਂ ਨੂੰ ਸੁਣਿਆ ਤਾਂ ਮੈਂ ਥੋੜਾ ਜਿਹਾ 5 ਮਿੰਟ ਦਾ ਹੁੰਦਾ ਵੱਧ ਤੋਂ ਵੱਧ ਟਿਕਟੋਕ ਤੇ ਨਾ ਕਲਿੱਪ, ਮੈਨੂੰ ਬਹੁਤ ਵਧੀਆ ਲੱਗਿਆ। ਫਿਰ ਮੈਂ YouTube ਤੇ ਕੱਢਿਆ ਉਹਨਾਂ ਨੂੰ, ਮੈਂ YouTube ਤੇ ਉਹਨਾਂ ਦਾ ਫੁੱਲ ਐਪੀਸੋਡ ਦੇਖਿਆ 1 ਘੰਟੇ ਦਾ। ਉਸ ਤੋਂ ਬਾਅਦ ਮੈਂ ਘੱਟੋ ਘੱਟ 1 ਮਹੀਨਾ ਮੈਂ ਉਹਨਾਂ ਨੂੰ ਸੁਣਦੀ ਰਹੀ। ਮਤਲਬ ਉਹਨਾਂ ਨੇ ਮੈਨੂੰ ਇੰਨਾ ਇੰਸਪਾਇਰ ਕੀਤਾ ਕਿ ਮੈਡੀਟੇਸ਼ਨ ਕੀ ਹੁੰਦਾ, ਕਿਵੇਂ ਤੁਹਾਡੇ ਤੇ ਕੰਮ ਕਰਦਾ। ਫਿਰ ਮੈਨੂੰ ਲੱਗਿਆ ਕਿ ਮੈਨੂੰ ਮੈਡੀਟੇਸ਼ਨ ਸਿੱਖਣਾ ਚਾਹੀਦਾ ਕਿ ਮੈਂ ਕਿਵੇਂ ਕਰਾਂ, ਕਿਉਂਕਿ ਹਰ ਕੋਈ ਕਹਿੰਦਾ ਮੈਡੀਟੇਸ਼ਨ ਕਰੋ, ਬਟ ਕਿਵੇਂ। ਤਾਂ ਮੈਂ ਸਰਚ ਕੀਤਾ। ਮੈਨੂੰ ਇੱਕ ਆਪਣੇ ਬ੍ਰਿਸਬੇਨ ਦੇ ਵਿੱਚ ਇੱਕ ਸੈਂਟਰ ਹੈ ਨੰਦਾ, ਮੈਨੂੰ ਉੱਥੇ ਮੈਂ ਅਪਲਾਈ ਕੀਤਾ ਤਾਂ ਉਹਨਾਂ ਨੇ ਮੈਨੂੰ ਬੁਲਾਇਆ ਕਿ ਹਾਂ ਤੁਸੀਂ ਕਰੋ। ਉਹਨਾਂ ਨੇ ਮੈਨੂੰ ਹਿੰਦੀ ਦੇ ਵਿੱਚ ਮੈਡੀਟੇਸ਼ਨ 1 ਹਫ਼ਤੇ ਦਾ ਕੋਰਸ ਕਰਵਾਇਆ ਕਿ ਤੁਸੀਂ ਮੈਡੀਟੇਸ਼ਨ ਇੱਥੋਂ ਸ਼ੁਰੂ ਕਰਨਾ। ਉੱਥੋਂ ਮੈਂ ਸ਼ੁਰੂ ਕੀਤਾ ਮੈਡੀਟੇਸ਼ਨ। ਫਿਰ ਹੌਲੀ ਮੈਂ ਖੁਦ ਹੀ ਮਤਲਬ ਡੀਪ ਜਾਂਦੀ ਰਹੀ। ਤਾਂ ਕੁਛ ਮੈਂ ਬੁੱਕਸ ਵੀ ਰੀਡ ਕਰੀਆਂ, ਪੰਜਾਬੀ ਦੀਆਂ ਬੁੱਕਸ ਵੀ ਰੀਡ ਕਰੀਆਂ, ਕੁਛ ਇੰਗਲਿਸ਼ ਦੀਆਂ ਬੁੱਕਸ ਵੀ ਰੀਡ ਕਰੀਆਂ, ਜਿਨ੍ਹਾਂ ਨੇ ਮੈਨੂੰ ਹੋਰ ਇਨਫੋਰਮੇਸ਼ਨ ਦਿੱਤੀ, ਜਿਨ੍ਹਾਂ ਨਾਲ ਮੈਂ ਮਨ ਦੀ ਸ਼ਕਤੀ ਬਾਰੇ ਜਾਂ ਮਨ ਕਿਵੇਂ ਕੰਮ ਕਰਦਾ ਉਹਦੇ ਬਾਰੇ ਜਾਣਿਆ। ਉਹਦੇ ਬਾਰੇ ਜਾਣਨ ਤੋਂ ਬਾਅਦ ਮੈਨੂੰ ਹੋਰ ਇੰਟਰਸਟ ਪੈਦਾ ਹੋ ਗਿਆ ਕਿ ਮੈਨੂੰ ਮੈਡੀਟੇਸ਼ਨ ਹੋਰ ਲੈਵਲ ਤੇ, ਡੀਪ ਲੈਵਲ ਤੇ ਕਰਨਾ ਚਾਹੀਦਾ। ਸਟਾਰਟਿੰਗ ਮੈਂ ਵੀ 5-10 ਮਿੰਟ ਤੋਂ ਹੀ ਕੀਤੀ ਸੀ, ਪਰ ਹੌਲੀ ਡੀਪ ਜਾਂਦੀ ਰਹੀ। ਹੁਣ ਮੈਂ ਘੰਟਾ ਵੀ ਬੈਠ ਜਾਂਦੀ ਹਾਂ ਤਾਂ ਮੈਨੂੰ ਨਹੀਂ ਪਤਾ ਲੱਗਦਾ ਮੈਨੂੰ ਘੰਟਾ ਹੋ ਗਿਆ ਬੈਠੀ ਨੂੰ। ਤਾਂ
ਟਾਈਮ ਦੇਖ ਜਦੋਂ ਉੱਠਦੀਆਂ ਅੱਖਾਂ ਖੋਲਦੀਆਂ ਫਿਰ ਪਤਾ ਉਹ ਅੱਛਾ ਘੰਟਾ ਹੋ ਗਿਆ, ਲੱਗਦਾ ਹੁੰਦਾ ਕਿ 5-10 ਮਿੰਟ ਹੀ ਹੋਏ ਨੇ ਸ਼ਾਇਦ। ਕਿਹੜੀ ਗੱਲੋਂ ਤੁਸੀਂ ਉਹ ਚੀਜ਼ ਸ਼ੁਰੂ ਕੀਤੀ? ਕਿਹੜੀ ਉਹ ਚੀਜ਼ ਸੀ ਜਿਹੜੀ ਤੁਹਾਡੇ ਮਾਈਂਡ 'ਚ ਆਈ ਜਿਹਦੇ ਕਰਕੇ ਤੁਸੀਂ ਉਹ ਟਿਕਟੌਕ ਵੀਡੀਓ ਨੂੰ ਵੇਖਣ ਲੱਗੇ, ਜਾਂ ਉਸ ਤੋਂ ਅਗਲਾ ਸਟੈਪ ਲਿਆ? ਅਸਲ 'ਚ ਮੈਨੂੰ ਕਹਿ ਲਓ ਕਿ ਬਚਪਨ ਤੋਂ ਹੀ ਕਾਫੀ ਇੰਟਰਸਟ ਸੀ ਕਿ ਮੈਂ ਪਾਠ ਕਰਾਂ, ਪਰਮਾਤਮਾ ਨੂੰ ਯਾਦ ਕਰਾਂ। ਤਾਂ ਆਈ ਥਿੰਕ ਮੈਂ 15-16 ਸਾਲ ਦੀ ਸੀ ਸ਼ਾਇਦ ਜਦੋਂ ਮੈਂ ਪਹਿਲੀ ਵਾਰ ਅੰਮ੍ਰਿਤ ਛਕ ਲਿਆ ਸੀ, ਕਿ ਮਤਲਬ ਇੰਨੀ ਇੰਸਪਾਇਰ ਹੋਈ ਸੀ ਮੈਂ ਆਪਣੇ ਗੁਰਬਾਣੀ ਤੋਂ ਜਾਣਾ। ਤਾਂ ਮੈਂ ਅੰਮ੍ਰਿਤ ਛਕਿਆ, ਮੇਰਾ ਅੰਮ੍ਰਿਤ ਕਿਸੇ ਕਾਰਨ ਕਰਕੇ ਇੱਥੇ ਆਉਣ ਕਰਕੇ ਟੁੱਟ ਗਿਆ। ਜਾਣੀ 16 ਸਾਲ ਦੀ ਉਮਰ ਤੋਂ ਮੈਂ ਛਕਿਆ, ਤਾਂ ਮੈਂ ਇੱਥੇ ਆਈ ਹਾਂ ਜਦੋਂ 23-24 ਸਾਲ ਦੀ ਸੀ। ਤਾਂ ਮੈਂ ਉਸ ਤੋਂ ਬਾਅਦ ਫਿਰ ਮੇਰਾ ਇੱਥੇ ਆਉਣ ਕਰਕੇ ਉਹਨੂੰ ਟੁੱਟ ਗਿਆ, ਤਾਂ ਮਤਲਬ ਮਜਬੂਰੀ 'ਚ ਮੈਨੂੰ ਛੱਡਣਾ ਪਿਆ ਉਹ। ਪਰ ਮੈਨੂੰ ਇੰਟਰਸਟ ਉਦੋਂ ਤੋਂ ਹੀ ਸੀ, ਕਹਿ ਲਓ ਪਰਮਾਤਮਾ ਨਾਲ ਪਿਆਰ ਉਸ ਟਾਈਮ ਤੋਂ ਸੀਗਾ। ਇੱਕ ਅੰਦਰ ਇੱਕ ਉਹ ਸੀਗੀ ਕਿ ਅੱਗ, ਹੈ ਨਾ, ਕਿ ਹਾਂ ਮੈਂ ਪਰਮਾਤਮਾ ਨੂੰ ਜਾਣਾ ਕੌਣ ਹੈ। ਕਿਉਂਕਿ ਆਪਣੇ ਜ਼ਿਆਦਾਤਰ ਪੇਰੈਂਟਸ ਕੀ ਕਹਿੰਦੇ ਨੇ, ਪਾਠ ਕਰ ਲਓ, ਗੁਰਦੁਆਰਾ ਸਾਹਿਬ ਜਾ ਆਓ, ਪਰ ਉਹ ਪਰਮਾਤਮਾ ਕੌਣ ਆ, ਉਹ ਐਨਰਜੀ ਕਿਹੜੀ ਹੈ ਜਿਹੜੀ ਸਾਨੂੰ ਚਲਾ ਰਹੀ ਹੈ, ਉਹਦੇ ਬਾਰੇ ਕੁਛ ਨਹੀਂ ਸੀ ਪਤਾ। ਤਾਂ ਜਦੋਂ ਮੈਂ BK ਸ਼ਿਵਾਨੀ ਨੂੰ ਸੁਣਿਆ ਤਾਂ ਉਹਨਾਂ ਨੇ ਥੋੜ੍ਹਾ ਐਕਸਪਲੇਨ ਕੀਤਾ ਕਿ ਪਰਮਾਤਮਾ ਕੌਣ ਆ, ਤੁਸੀਂ ਉਹ ਐਨਰਜੀ ਨਾਲ ਕਿਵੇਂ ਅਟੈਚ ਹੋ ਸਕਦੇ ਹੋ, ਕਿਵੇਂ ਜੁੜ ਸਕਦੇ ਹੋ, ਕਿਵੇਂ ਉਹ ਸ਼ਕਤੀ ਤੁਸੀਂ ਖੁਦ ਆਪਣੇ ਅੰਦਰ ਮਹਿਸੂਸ ਕਰ ਸਕਦੇ ਹੋ। ਤਾਂ ਮੈਨੂੰ ਲੱਗਿਆ ਕਿ ਯਾਰ ਇਹ ਤਾਂ ਬਹੁਤ ਵਧੀਆ ਗੁੱਡ ਆਈਡੀਆ, ਕਿ ਮੈਨੂੰ ਕਰਨਾ ਚਾਹੀਦਾ ਮੈਡੀਟੇਸ਼ਨ। ਵੀ ਮੈਂ ਇੰਨੇ ਚਿਰ ਦੀ ਕਿਉਂ ਇਗਨੋਰ ਕਰ ਰਹੀ ਹਾਂ ਮੈਡੀਟੇਸ਼ਨ ਕਰਨ ਨੂੰ। ਮੈਨੂੰ ਸੋਚਦੀ ਸੀ ਕਿ ਮੈਡੀਟੇਸ਼ਨ ਕੀ ਆ, ਕਿਉਂਕਿ ਮੈਡੀਟੇਸ਼ਨ ਦਾ ਮਤਲਬ ਨਹੀਂ ਸੀ ਪਤਾ ਕਿ ਮੈਡੀਟੇਸ਼ਨ ਕੀ ਹੈ। ਮੈਡੀਟੇਸ਼ਨ ਹੈ ਕੀ ਹੈ? ਜੇ ਇਹਨੂੰ ਥੋੜਾ ਜਿਹਾ ਪੰਜਾਬੀ ਵੱਲ ਨੂੰ ਲੈ ਜਾਈਏ, ਪੰਜਾਬੀ 'ਚ ਹੁੰਦਾ ਧਿਆਨ। ਧਿਆਨ ਮਤਲਬ ਅਵੇਅਰਨੈਸ। ਹੁਣ ਜਿਵੇਂ ਅਸੀਂ ਸਾਡੇ ਪੇਰੈਂਟਸ ਸਾਨੂੰ ਵੀ ਕਹਿ ਦਿੰਦੇ ਸੀਗੇ, ਜਾਂ ਅਸੀਂ ਆਪਣੇ ਬੱਚਿਆਂ ਨੂੰ ਕਹਿ ਦਿੰਦੇ ਹਾਂ ਕਿ ਕੋਈ ਵੀ ਕੰਮ ਕਰਨਾ ਬੇਟੇ ਧਿਆਨ ਨਾਲ ਕਰੀ, ਕੁਛ ਜਾਣਾ ਕਿਤੇ ਧਿਆਨ ਨਾਲ ਜਾਈ, ਕੋਈ ਚੀਜ਼ ਚੱਕਣੀ ਹੈ ਧਿਆਨ ਨਾਲ ਚੱਕੀ। ਮਤਲਬ ਧਿਆਨ ਕੀ ਹੈ ਫਿਰ? ਕਿ ਅਵੇਅਰਨੈਸ ਹੈ, ਕਿ ਜੋ ਵੀ ਕੰਮ ਕਰਨਾ ਪੂਰੀ ਅਵੇਅਰਨੈਸ ਨਾਲ ਕਰਨਾ ਹੈ। ਜੇ ਤੁਸੀਂ ਧਿਆਨ ਨਾਲ ਕਰੋਗੇ ਤਾਂ ਪਰਫੈਕਟ ਕਰੋਗੇ। ਕੋਈ ਚੀਜ਼ ਚੱਕ ਰਹੇ ਹੋ ਧਿਆਨ ਨਾਲ, ਪਰਫੈਕਟਲੀ ਚੱਕੋਗੇ। ਅਦਰਵਾਈਜ਼ ਧਿਆਨ ਨਾਲ ਨਹੀਂ ਚੱਕੋਗੇ, ਧਿਆਨ ਕਿਸੇ ਪਾਸੇ ਹੋਰ ਤੁਹਾਡੇ ਤੋਂ ਛੁੱਟ ਸਕਦੀ ਹੈ। ਧਿਆਨ ਹੈਗਾ ਅਵੇਅਰਨੈਸ, ਹੋਸ਼ 'ਚ ਰਹਿਣਾ। ਜਿਵੇਂ ਹੁਣ ਸਾਨੂੰ ਸਾਰੇ ਆਪਾਂ ਸੰਤਾਂ ਵਗੈਰਾ ਤੋਂ ਕਈ ਵਾਰ ਸੁਣਦੇ ਰਹਿੰਦੇ ਹਾਂ, ਉਹ ਕਹਿੰਦੇ ਨੇ ਜਾਗੋ ਜਾਗੋ। ਜਾਗਣਾ ਕੀ ਹੈ? ਹੋਸ਼ 'ਚ ਆਉਣਾ, ਅਵੇਅਰ ਰਹਿਣਾ। ਅਦਰਵਾਈਜ਼ ਅਸੀਂ ਹਰ ਵਕਤ ਸਾਰੇ ਕੰਮ ਸੁੱਤੇ ਹੋਏ ਕਰਦੇ ਹਾਂ। ਫੋਰ ਐਗਜ਼ਾਮਪਲ ਅਸੀਂ ਗੱਡੀ ਚਲਾਉਂਦੇ ਹਾਂ, ਜਦੋਂ ਅਸੀਂ ਪਹਿਲੀ ਵਾਰ ਗੱਡੀ ਚਲਾਉਂਦੇ ਹਾਂ ਅਸੀਂ ਕਿੰਨੇ ਧਿਆਨ ਨਾਲ ਚਲਾਉਂਦੇ ਹਾਂ, ਸਟੀਅਰਿੰਗ ਤੇ ਹੱਥ, ਬ੍ਰੇਕਾਂ ਤੇ, ਸਾਰੇ ਪਾਸੇ, ਹੈ ਨਾ, ਇੰਨੇ ਧਿਆਨ ਨਾਲ ਚਲਾਉਣਾ ਹੈਗਾ ਕਿ ਕਿਤੇ ਕਿਸੇ ਪਾਸੇ ਵੱਜ ਨਾ ਜਾਵੇ। ਇਟ ਮੀਨਸ ਪੂਰੀ ਅਵੇਅਰ ਹਾਂ, ਪ੍ਰੈਜ਼ੈਂਟ 'ਚ। ਜਦੋਂ ਅਸੀਂ ਸਿੱਖ ਜਾਂਦੇ ਹਾਂ ਫਿਰ ਅਸੀਂ ਆਟੋ ਮੋਡ 'ਤੇ ਲੱਗ ਜਾਂਦੇ ਹਾਂ, ਕਿ ਫਿਰ ਅਸੀਂ ਫੋਨ 'ਤੇ ਗੱਲਾਂ ਵੀ ਕਰੀ ਜਾਂਦੇ ਹਾਂ ਕਿਸੇ ਨਾਲ ਅਤੇ ਗੱਡੀ ਵੀ ਚਲਾਈ ਜਾਂਦੇ ਹਾਂ। ਇਟ ਮੀਨਸ ਅਸੀਂ ਅਵੇਅਰ ਨਹੀਂ ਹੈਗੇ, ਅਸੀਂ ਧਿਆਨ 'ਚ ਨਹੀਂ ਹੈਗੇ। ਧਿਆਨ ਇਹੀ ਹੈ, ਅਵੇਅਰ ਰਹਿਣਾ, ਹੋਸ਼ 'ਚ ਰਹਿਣਾ, ਪ੍ਰੈਜ਼ੈਂਟ 'ਚ ਰਹਿਣਾ। ਅਸੀਂ ਪ੍ਰੈਜ਼ੈਂਟ 'ਚ ਨਹੀਂ ਰਹਿੰਦੇ, ਅਸੀਂ ਇੱਧਰ ਉੱਧਰ ਘੁੰਮਦੇ ਰਹਿੰਦੇ ਹੈਗੇ, ਕਦੇ ਪਾਸਟ ਕਦੇ ਫਿਊਚਰ 'ਚ ਚਲੇ ਗਏ। ਬਟ ਜੇ ਅਸੀਂ ਪ੍ਰੈਜ਼ੈਂਟ 'ਚ ਰਹਾਂਗੇ ਤਾਂ ਅਸੀਂ ਕੋਈ ਗਲਤੀ ਨਹੀਂ ਕਰਾਂਗੇ, ਕੋਈ ਮਿਸਟੇਕ ਨਹੀਂ ਕਰਦੇ। ਅਸੀਂ ਜਿਹੜੀਆਂ ਅਸੀਂ ਮਿਸਟੇਕਸ ਕਰਦੇ ਆਂਗੇ ਉਹਦੇ ਕਰਕੇ ਹੀ ਅਸੀਂ ਜ਼ਿਆਦਾ ਕਹਿ ਲਓ ਅਟੈਂਸ਼ਨ 'ਚ ਵੀ ਰਹਿੰਦੇ ਆਂਗੇ, ਜ਼ਿਆਦਾ ਚੀਜ਼ਾਂ ਕਰਕੇ ਇਸੇ ਕਰਕੇ ਕਰਦੇ ਹਾਂ ਕਿਉਂਕਿ ਅਸੀਂ ਗਲਤੀ ਕਰ ਬੈਠਦੇ ਹਾਂ ਕੋਈ। ਜਦੋਂ ਅਸੀਂ ਗਲਤੀ ਕਰ ਲੈਂਦੇ ਹਾਂ ਫਿਰ ਅਸੀਂ ਗਲਤੀ ਤੋਂ ਬਾਅਦ ਪਛਤਾਉਂਦੇ ਹਾਂ ਬਾਅਦ 'ਚ ਕਿ ਮੈਂ ਗਲਤੀ ਕਿਉਂ ਕਰ ਲਈ। ਪਰ ਜੇ ਅਸੀਂ ਅਵੇਅਰ ਰਹਿ ਕੇ ਕਰਾਂਗੇ ਫਿਰ ਅਸੀਂ ਮਿਸਟੇਕ ਨਹੀਂ ਕਰਦੇ। ਅਵੇਅਰ ਰਹਿਣਾ ਹੀ ਮੈਡੀਟੇਸ਼ਨ ਹੈ। ਹਾਂਜੀ, ਲੋਕ ਕਿਉਂ ਟਾਈਮ ਕੱਢ ਕੇ ਬਹਿੰਦੇ ਆ? ਕਿਉਂਕਿ ਲੋਕਾਂ ਨੂੰ ਪਤਾ ਨਹੀਂ ਅਸਲ 'ਚ ਕਿ ਮੈਡੀਟੇਸ਼ਨ ਹੈ ਕੀ ਆ। ਉਹਦੇ ਵਿੱਚ ਤੁਹਾਨੂੰ ਮੈਡੀਟੇਸ਼ਨ ਕਰਨ ਦੇ ਲਈ ਸਪੈਸ਼ਲੀ ਬੈਠਣ ਦੀ ਜ਼ਰੂਰਤ ਨਹੀਂ ਆ। ਤੁਸੀਂ ਤੁਰਦੇ ਫਿਰਦੇ ਆਪਣੇ ਕੰਮ ਕਰਦੇ ਹੋਏ ਵੀ ਕਰ ਸਕਦੇ ਹੋ। ਤੁਸੀਂ ਮੰਨ ਲਓ ਆਫਿਸ 'ਚ ਬੈਠੇ ਹੋ, ਤੁਸੀਂ ਆਫਿਸ 'ਚ ਬੈਠੇ ਵੀ ਕਰ ਸਕਦੇ ਹੋ। ਅਵੇਅਰ ਹੀ ਰਹਿਣਾ ਨਾ, ਜੋ ਕੰਮ ਕਰ ਰਹੇ ਹੋ ਉਹਦੇ 'ਚ ਅਵੇਅਰ ਰਹਿਣਾ ਬਸ। ਫਿਰ ਇਹਨੂੰ ਇਹਨਾਂ ਕਿਉਂ ਵੇਚਦੇ ਆ ਲੋਕ ਕਿ ਇਹ ਚੀਜ਼ ਜਿਹਨੂੰ ਵੀ ਅੱਜ ਕੱਲ੍ਹ ਸਾਨੂੰ ਕਹਿੰਦਾ ਧਿਆਨ ਲਾਉਣਾ, ਮੈਡੀਟੇਸ਼ਨ ਕਰਕੇ ਬਹਿਣਾ, ਅਸੀਂ ਸਾਨੂੰ ਸਾਡੀ ਮੈਡੀਟੇਸ਼ਨ ਉਹੀ ਹੈ। ਇੱਕ ਸਪੈਸੀਫਿਕ ਸਵੇਰੇ ਉੱਠਣਾ ਜਾਂ ਘੰਟਾ ਇੱਥੇ ਲਾਉਣਾ, ਅੱਧਾ ਘੰਟਾ ਸ਼ਾਮ ਨੂੰ ਲਾਉਣਾ, ਇੱਥੇ ਲਾਉਣਾ। ਇਹੀ ਇੱਕ ਟਾਈਮ 'ਤੇ ਬਹਿ ਕੇ ਇੱਕ ਚੀਜ਼ 'ਤੇ ਬਹਿ ਕੇ ਉਹਨੂੰ ਫੋਕਸ ਕਰਦੇ ਉਹਨੂੰ ਅਸੀਂ ਮੈਡੀਟੇਸ਼ਨ ਕਹਿੰਦੇ ਹਾਂ। ਤੇ ਫਿਰ ਲੋਕ ਇਹਨੂੰ ਕਿਉਂ ਵੇਚ ਰਹੇ ਆ ਅੱਜ ਕੱਲ੍ਹ ਦੇ ਅੱਜ ਦੇ ਟਾਈਮ ਦੇ ਵਿੱਚ? ਕਿਉਂਕਿ ਹੁਣ ਜਿਵੇਂ ਸਾਡਾ ਮਾਈਂਡ ਪਤਾ ਨਹੀਂ ਕਿੰਨੇ ਕੁ ਜਨਮਾਂ ਤੋਂ, ਜੇ ਕਿਸ ਪਿਛਲੇ ਜਨਮਾਂ ਦੀ ਗੱਲ ਵੀ ਨਹੀਂ ਲੈਣੀ ਤਾਂ ਹੁਣ ਇਸ ਜਨਮ ਦੀ ਗੱਲ ਲੈ ਲਓ, ਪਤਾ ਨਹੀਂ ਕਿੰਨੇ ਕੁ ਸਮੇਂ ਤੋਂ ਕਿ ਇਹ ਸਾਰੀਆਂ ਚੀਜ਼ਾਂ ਕਰਨਾ ਸਿੱਖਿਆ ਹੋਇਆਗਾ। ਉਹ ਆਟੋ ਮੋਡ 'ਤੇ ਤਾਂ ਹੀ ਲੱਗੀਆਂ ਨੇ ਕਿਉਂਕਿ ਅਸੀਂ ਰੈਗੂਲਰਲੀ ਕਰ ਰਹੇ ਹਾਂ ਉਹਨਾਂ ਨੂੰ। ਜਿਵੇਂ ਤੁਹਾਨੂੰ ਦੱਸਿਆ ਸੀ ਮੈਂ ਗੱਡੀ ਚਲਾ ਰਿਹਾ, ਜੇ ਗੱਡੀ ਚਲਾਉਣੀ ਅੱਜ ਸਿੱਖੀ ਆ, ਰੋਜ਼ ਪ੍ਰੈਕਟਿਸ ਕਰਕੇ ਆਟੋ ਮੋਡ 'ਤੇ ਲੱਗ ਜੂਗੀ। ਤੁਸੀਂ ਆਟੋ ਮੋਡ 'ਤੇ ਕਰਨਾ ਸ਼ੁਰੂ। ਹੁਣ ਸਾਡੇ ਮਾਈਂਡ ਨੂੰ ਮੈਡੀਟੇਸ਼ਨ ਸਿਖਾਉਣਾ ਪੈਂਦਾ ਪਹਿਲਾਂ ਕਰਨਾ, ਕਿਉਂਕਿ ਸਾਡਾ ਮਾਈਂਡ ਯੂਜ਼ ਟੂ ਨਹੀਂ ਹੈਗਾ ਮੈਡੀਟੇਸ਼ਨ ਦਾ, ਯੂਜ਼ ਟੂ ਨਹੀਂ ਹੈਗਾ ਅਵੇਅਰ ਰਹਿਣ ਦੇ। ਅਸੀਂ ਪਾਸਟ ਦੇ ਵਿੱਚ ਫਿਊਚਰ ਦੇ ਵਿੱਚ ਫਿਰਦੇ ਰਹਿੰਦੇ ਹਾਂ।
ਅਸੀਂ ਬੈਠੇ ਇੱਥੇ ਹੁੰਨੇ ਆ, ਅਸੀਂ ਸੋਚ ਰਹੇ ਹਾਂ ਮੈਂ ਆਹ ਕੰਮ ਕਰਨਾ, ਮੈਂ ਆਹ ਕੰਮ ਕਰਨਾ। ਇੱਥੇ ਨਹੀਂ ਆ ਅਸੀਂ, ਉੱਥੇ ਆ ਅਸੀਂ। ਸੋ ਸਾਡੇ ਮਾਈਂਡ ਨੂੰ ਸਿਖਾਉਣ ਦੇ ਲਈ ਸ਼ੁਰੂ ਦੇ ਵਿੱਚ ਕਹਿੰਦੇ ਨੇ ਕਿ ਥੋੜੀ ਦੇਰ ਬੈਠੋ, ਆਪਦੇ ਮਾਈਂਡ ਨੂੰ ਸਿਖਾਓ। ਜਿਵੇਂ ਇੱਕ ਬੱਚੇ ਨੂੰ ਟਾਈਮ ਦਿੰਨੇ ਆ ਅਸੀਂ, ਥੋੜਾ ਜਿਹਾ ਬੱਚੇ ਨੂੰ ਚੀਜ਼ਾਂ ਸਿਖਾਉਣੇ ਆ ਕਿ ਬੱਚੇ ਆ ਐਂ ਕਰਨਾ ਹੈ, ਆ ਏਦਾਂ ਕਰਨਾ ਹੈ। ਸਾਡਾ ਮਾਈਂਡ ਇੱਕ ਬੱਚਾ ਹੀ ਹੈ। ਉਸ ਬੱਚੇ ਨੂੰ ਸਿਖਾਉਣ ਦੇ ਲਈ ਥੋੜੀ ਦੇਰ ਬੈਠਣਾ ਕਹਿੰਦੇ ਨੇ ਕਿ ਪਹਿਲਾਂ ਸ਼ੁਰੂ ਦੇ ਵਿੱਚ ਥੋੜੀ ਦੇਰ ਬੈਠਣਾ ਸ਼ੁਰੂ ਕਰੋ। ਸਵੇਰੇ ਬੈਠੋ ਜਾਂ ਸ਼ਾਮ ਨੂੰ ਬੈਠੋ, ਤਾਂ ਕਿ ਤੁਹਾਡਾ ਮਾਈਂਡ ਇਸ ਚੀਜ਼ ਨੂੰ ਆਬਜ਼ਰਵ ਕਰ ਲੇ, ਤੁਹਾਡਾ ਮਾਈਂਡ ਸਮਝਣ ਲੱਗ ਜੇ ਕਿ ਅੱਛਾ ਮੈਂ ਇਦਾਂ ਕਰਨਾ। ਜਦੋਂ ਤੁਹਾਡਾ ਮਾਈਂਡ ਸਮਝਣ ਲੱਗ ਗਿਆ, ਜੇ ਤੁਸੀਂ 5 ਮਿੰਟ 10 ਮਿੰਟ 15 ਮਿੰਟ ਬੈਠਣਾ ਸ਼ੁਰੂ ਕਰ ਦਿੱਤਾ, ਫਿਰ ਤੁਸੀਂ ਤੁਰਦੇ ਫਿਰਦੇ ਕੰਮ ਕਰਦੇ ਕਿਤੇ ਵੀ ਕਰ ਸਕਦੇ ਹੋ। ਸਿਰਫ ਇਸ ਲਈ ਕਿਹਾ ਜਾਂਦਾ ਕਿ ਥੋੜੀ ਦੇਰ ਪਹਿਲਾਂ ਬੈਠੋ ਤਾਂ ਕਿ ਮਾਈਂਡ ਨੂੰ ਸਿਖਾਓ। ਇਸ ਲਈ ਆਪਾਂ ਸਾਰੇ ਜ਼ਿਆਦਾਤਰ ਇਹੀ ਕਹਿੰਦੇ ਨੇ ਕਿ ਥੋੜੀ ਦੇਰ ਬੈਠੋ, ਕਿਉਂਕਿ ਅਸੀਂ ਕੰਮ ਕਰਦੇ ਹੋਏ ਵੱਧ ਤੋਂ ਵੱਧ 1 ਸਕਿੰਟ ਲਈ ਅਵੇਅਰ ਲੈ ਲਾਂਗੇ, ਅਸੀਂ ਫਿਰ ਭੁੱਲ ਜਾਵਾਂਗੇ ਕਿ ਮੈਂ ਅਵੇਅਰ ਰਹਿਣਾ। ਪਰ ਜਦੋਂ ਅਸੀਂ ਬੈਠ ਗਏ ਤਾਂ ਸਾਨੂੰ ਪਤਾ ਅਸੀਂ ਹੁਣ ਕੁਝ ਨਹੀਂ ਕਰਨਾ, ਹੋਰ ਸਿਰਫ ਅਵੇਅਰ ਰਹਿਣਾ ਹੈ। ਪਤਾ ਤੇ ਸਾਨੂੰ ਹਰ ਇੱਕ ਮੂਮੈਂਟ ਹੀ ਹੁੰਦਾ ਹੈ ਨਾ, ਪਰ ਇਹ ਤਾਂ ਨਹੀਂ ਹੈ ਕਿ ਪਤਾ ਨਹੀਂ ਹੁੰਦਾ ਹੈਗਾ। ਪਰ ਜਿੱਦਾਂ ਬਟ ਵੀ ਕਾਂਟ ਹੈਲਪ ਅਵਰਸੈਲਫ, ਰਾਈਟ? ਕਿ ਹੁਣ ਜਿੱਦਾਂ ਮੈਂ ਇਸ ਟਾਈਮ ਬੈਠਾ ਹਾਂ ਤੇ ਮੈਂ ਆਪਣਾ ਗੱਲ ਕਰ ਰਿਹਾ, ਜੇ ਮੇਰਾ ਮਾਈਂਡ ਮੈਨੂੰ ਪਤਾ ਹੈ ਕਿ ਯਾਰ ਮੈਡੀਟੇਸ਼ਨ ਦਾ ਅਸਲ 'ਚ ਇਹੀ ਹੈ, ਮੈਂ ਮੈਡੀਟੇਟਿਵ ਮਾਈਂਡ ਮੇਰਾ ਇਹੀ ਹੈ ਜੇ ਇੱਥੇ ਪ੍ਰੈਜ਼ੈਂਟ ਹੈ ਯਾਰ, ਰਾਈਟ? ਹਾਂਜੀ। ਐਟ ਦ ਸੇਮ ਟਾਈਮ ਮੇਰਾ ਮਾਈਂਡ ਵੰਡਰ ਅਰਾਊਂਡ ਤੇ ਕਰਦਾ ਹੀ ਆ, ਰਾਈਟ? ਇਟਸ ਹਿਊਮਨ ਨੇਚਰ। ਹਾਂਜੀ। ਪਰ ਇਸ਼ੂ ਇਹ ਆ ਜਾਂਦਾ ਹੈ ਕਿ ਅਸੀਂ ਕਿੰਨੀ ਕੁ ਦੇਰ ਇੱਕ ਆਪਣੇ ਆਪ ਨੂੰ ਸਮਝਾਉਂਦੇ ਰਹਿਣਾ ਹੈ, ਕਿੰਨੀ ਕੁ ਦੇਰ ਆਪਣੇ ਆਪ ਨੂੰ ਰਿਮਾਈਂਡ ਕਰਾਉਂਦੇ ਰਹਿਣਾ ਆ ਕਿ ਜੇ ਮੈਡੀਟੇਸ਼ਨ ਕਰਦੇ ਆ ਕਿ ਇਹਦੇ ਇਦਾਂ ਦਾ ਪੁਆਇੰਟ ਹੁੰਦਾ ਜਿੱਥੇ ਕਹਿੰਦੇ ਕਿ ਯਾਰ ਜਦੋਂ ਤੁਸੀਂ ਆਟੋਮੈਟਿਕ ਕਿਹਾ ਕਿ ਆਟੋਮੈਟਿਕ ਕਿ ਮੈਡੀਟੇਟਿਵ ਮਾਈਂਡ ਵੀ ਆਟੋਮੈਟਿਕ ਹੋ ਜਾਂਦਾ ਹੈ, ਕਿ ਸਾਨੂੰ ਫਿਰ ਕਰਨ ਦੀ ਲੋੜ ਹੀ ਨਹੀਂ, ਕੁਛ ਆਪਣੇ ਰਿਮਾਈਂਡ ਕਰਾਉਣ ਦੀ ਵੀ ਲੋੜ ਨਹੀਂ, ਦੈਨ ਇਟ ਵਿਲ ਬੀ ਪ੍ਰੈਜ਼ੈਂਟ ਐਬਸੋਲੂਟਲੀ ਐਵਰੀਵੇਅਰ। ਜਿੰਨੀ ਅਸੀਂ ਪ੍ਰੈਕਟਿਸ ਕਰਦੇ ਰਹਾਂਗੇ, ਜਿੰਨੀ ਅਸੀਂ ਡੀਪਲੀ ਪ੍ਰੈਕਟਿਸ ਕਰਦੇ ਰਹਾਂਗੇ, ਫਿਰ ਤੁਹਾਨੂੰ ਆਪਦੇ ਆਪ ਨੂੰ ਆਪ ਯਾਦ ਦਿਲਾਉਣ ਦੀ ਲੋੜ ਨਹੀਂ ਹੈਗੀ ਕਿ ਮੈਂ ਮੈਡੀਟੇਟ ਕਰਨਾ ਹੁਣ। ਫਿਰ ਤੁਸੀਂ ਖੁਦ ਆਪਣੇ ਆਪ ਹੀ ਅੰਦਰੋਂ ਆਉਂਦਾ ਕਿ ਮੈਂ ਅਵੇਅਰ ਹੋ ਜਾ। ਜਿਵੇਂ ਹੁਣ ਮੇਰੇ ਨਾਲ ਹੋ ਰਿਹਾ, ਪਹਿਲਾਂ ਮੈਨੂੰ ਬੈਠਣਾ ਪੈਂਦਾ ਸੀ ਮੈਡੀਟੇਸ਼ਨ ਕਰਨ ਲਈ, ਸਪੈਸ਼ਲ ਟਾਈਮ ਕੱਢਣਾ ਪੈਂਦਾ ਸੀ ਕਿ ਮੈਂ ਮੈਡੀਟੇਸ਼ਨ ਕਰਨਾ ਬੈਠ ਕੇ। ਹੁਣ ਮੈਨੂੰ ਸਪੈਸ਼ਲ ਟਾਈਮ ਨਹੀਂ ਕੱਢਣਾ ਪੈਂਦਾ, ਮਤਲਬ ਖੁਦ ਬ ਖੁਦ ਧਿਆਨ ਜਾਂਦਾ ਕਿ ਮੈਂ ਥੋੜੀ ਦੇਰ ਮੈਡੀਟੇਟ ਕਰ ਲਾਂ, ਥੋੜੀ ਦੇਰ ਦੇਖਾਂ ਆਪਣੇ ਆਪ ਨੂੰ, ਥੋੜੀ ਦੇਰ ਸਟਿਲ ਰਹਾਂ, ਅਵੇਅਰ ਰਹਾਂ ਹਰ ਇੱਕ ਚੀਜ਼ ਦੇ ਵਿੱਚ ਥੋੜੇ ਸਮੇਂ ਬਾਅਦ। ਕਿਉਂਕਿ ਅਸੀਂ ਹਿਊਮਨ ਆ, ਤਾਂ ਅਸੀਂ ਹਰ ਵਕਤ ਤਾਂ ਧਿਆਨ 'ਚ ਨਹੀਂ ਰਹਿ ਸਕਦੇ, ਕਿਉਂਕਿ ਅਸੀਂ ਕੰਮ ਵੀ ਕਰਨੇ ਨੇ। ਪਰ ਜਦੋਂ ਅਸੀਂ ਸ਼ੁਰੂਆਤ ਕਰਦੇ ਹਾਂ ਕਿਸੇ ਵੀ ਕੰਮ ਦੀ, ਜੇ ਅਸੀਂ ਉਸ ਟਾਈਮ ਕਿਰਾਂ ਪੂਰੇ ਅਵੇਅਰ ਹੋ ਜਾਈਏ, ਪੂਰੇ ਧਿਆਨ ਨਾਲ ਕਰੀਏ ਉਹ ਕੰਮ, ਫਿਰ ਸਾਡਾ ਕੰਮ ਪਰਫੈਕਟ ਹੋਊਗਾ। ਅਸੀਂ ਹਰ ਵਕਤ ਤਾਂ ਨਹੀਂ ਰਹਿ ਸਕਦੇ ਧਿਆਨ 'ਚ। ਜਿਹੜਾ ਬੰਦਾ ਅੱਜ ਪਹਿਲੀ ਵਾਰ ਸੁਣ ਰਿਹਾ ਹੈ ਹਾਂਜੀ, ਮੈਡੀਟੇਸ਼ਨ ਬਾਰੇ, ਉਹਨੂੰ ਕੁਝ ਨਹੀਂ ਪਤਾ ਹੈਗਾ, ਹਾਂਜੀ, ਉਹਦੇ ਲਈ ਪਹਿਲਾ ਸਟੈਪ ਕੀ ਹੋਊਗਾ? ਉਹਦੇ ਲਈ ਪਹਿਲਾ ਸਟੈਪ ਇਹੀ ਹੋ ਸਕਦਾ ਗਾ ਕਿ ਤੁਸੀਂ, ਜਿਵੇਂ ਕਹਿੰਦੇ ਨੇ ਕਿ ਸਾਰਿਆਂ ਤੋਂ ਪਹਿਲਾਂ ਨਾ ਥੋੜੀ ਦੇਰ ਗ੍ਰੈਟੀਟਿਊਡ ਕਰਨਾ ਸ਼ੁਰੂ ਕਰੋ ਹਰ ਇੱਕ ਚੀਜ਼ ਲਈ। ਧੰਨਵਾਦ ਕਰਨਾ, ਜੇ ਤੁਸੀਂ ਧੰਨਵਾਦ ਕਰਦੇ ਰਹੋਗੇ, ਹਰ ਚੀਜ਼ ਦਾ ਧੰਨਵਾਦ ਕਰੋ। ਸੁਬਾਹ ਉੱਠਦੇ ਹੋ, ਉੱਠਣ ਸਾਰ ਧੰਨਵਾਦ ਕਰੋ, ਯੂਨੀਵਰਸ ਦਾ, ਪਰਮਾਤਮਾ ਦਾ ਕਹਿ ਲਓ ਜਾਂ ਸਾਰਿਆਂ ਦਾ ਕਹਿ ਲਓ, ਸਭ ਦਾ ਧੰਨਵਾਦ ਕਰੋ। ਧਰਤੀ ਦਾ ਵੀ ਧੰਨਵਾਦ ਕਰੋ, ਕਿਉਂਕਿ ਸਾਡਾ ਭਾਰ ਸਹਿਰੀ ਹੈ। ਸਿਰਫ ਭਾਰ ਹੀ ਨਹੀਂ, ਸਾਡੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਅੰਦਰ ਆਪਦੀ ਰੱਖ ਲੈਂਦੀ ਹੈ, ਅੰਦਰ ਦਬਾ ਲੈਂਦੀ ਹੈ। ਤਾਂ ਹਰ ਚੀਜ਼ ਦਾ ਧਿਆਨ ਕਰੋ, ਵਾਤਾਵਰਨ ਦਾ। ਜਦੋਂ ਤੁਸੀਂ ਧਿਆਨ ਕਰਨਾ, ਜਾਣੀ ਕਿ ਧੰਨਵਾਦ ਕਰਨਾ ਸ਼ੁਰੂ ਕਰਦੇ ਹੋ ਨਾ, ਤੁਹਾਡੇ ਵਿੱਚ ਇੱਕ ਪੋਜ਼ਿਟਿਵਿਟੀ ਆ ਜਾਂਦੀ ਹੈ। ਕਹਿੰਦੇ ਨੇ, ਇੱਕ ਸਾਇੰਸ ਦੀ ਕਹਿੰਦੇ ਸਰਚ ਵੀ ਹੋਈ ਹੈ, ਜਦੋਂ ਤੁਸੀਂ ਕਹਿੰਦੇ ਧੰਨਵਾਦ ਕਰਦੇ ਹੋ, ਗ੍ਰੈਟੀਟਿਊਡ ਕਰਦੇ ਹੋਗੇ ਤਾਂ ਤੁਹਾਡੀ ਸਲੀਪ ਵਧੀਆ ਹੋ ਜਾਂਦੀ ਹੈ। ਉਹਦੇ ਨਾਲ ਤੁਹਾਡੀ ਐਨਜ਼ਾਈਟੀ ਹੈ, ਟੈਨਸ਼ਨ, ਡਿਪਰੈਸ਼ਨ, ਉਹ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਜ਼ਿਆਦਾ ਹੈਪੀ ਰਹਿਣੇ ਸ਼ੁਰੂ ਕਰ ਦਿੰਦੇ ਹੋਗੇ। ਜੇ ਮਤਲਬ ਕੋਈ ਬੰਦਾ ਮੈਡੀਟੇਸ਼ਨ ਕਰਨਾ ਨਹੀਂ ਵੀ ਸ਼ੁਰੂ ਕਰ ਸਕਦਾ, ਉਹਨੂੰ ਲੱਗਦਾ ਮੈਂ ਤਾਂ ਬਹੁਤ ਬਿਜ਼ੀ ਹਾਂ, ਵੈਸੇ ਹੈਗਾ ਤਾਂ ਇਹ ਇੱਕ ਬਹਾਨਾ ਹੀ ਹੈ ਕਿ ਮੈਂ ਬਿਜ਼ੀ ਹਾਂ, ਤਾਂ ਤੁਸੀਂ ਗ੍ਰੈਟੀਟਿਊਡ ਕਰਨਾ ਸ਼ੁਰੂ ਕਰੋ, ਧੰਨਵਾਦ ਦੇਣਾ। ਮਤਲਬ ਹਰ ਚੀਜ਼ ਲਈ ਧੰਨਵਾਦ, ਹਰ ਚੀਜ਼ ਲਈ ਧੰਨਵਾਦ, ਕਿਉਂਕਿ ਜੋ ਵੀ ਸਾਨੂੰ ਮਿਲ ਰਿਹਾ ਉਹਦੇ ਲਈ ਜੇ ਅਸੀਂ ਧੰਨਵਾਦ ਜਤਾਵਾਂਗੇ ਤਾਂ ਸਾਨੂੰ ਮਤਲਬ ਇੱਕ ਅਲੱਗ ਹੀ ਖੁਸ਼ੀ ਮਿਲਦੀ ਹੈ, ਇੱਕ ਅਲੱਗ ਹੀ ਹੈਪੀਨੈਸ ਮਿਲਦੀ ਹੈ। ਉਹਨੂੰ ਜਦੋਂ ਤੁਸੀਂ ਕਰੋਗੇ ਨਾ, ਤੁਹਾਨੂੰ ਉਹ ਐਕਸਪੀਰੀਅੰਸ ਹੋਊਗਾ ਖੁਦ। ਨਹੀਂ, ਉਹ ਆਪਾਂ ਫਿਰ ਖੁਸ਼ੀ ਲਈ ਕਰਦੇ ਹਾਂ ਕਿ ਕਿਸੇ ਹੋਰ ਚੀਜ਼ ਲਈ ਕਰਦੇ ਹਾਂ? ਧੰਨਵਾਦ ਕਦ ਲਈ ਕਰਦੇ ਹਾਂ? ਧੰਨਵਾਦ ਕਰਦੇ ਹਾਂ ਕਿ ਸਾਡਾ ਮਨ ਸ਼ਾਂਤ ਰਹੇ, ਅਸੀਂ ਖੁਸ਼ ਰਹੀਏ। ਕਿਉਂਕਿ ਹੁਣ ਮੰਨ ਲਓ ਤੁਸੀਂ ਮੇਰੇ ਲਈ ਕੁਛ ਕੀਤਾ, ਮੈਂ ਤੁਹਾਨੂੰ ਥੈਂਕ ਯੂ ਕਹਿ ਦਿੱਤਾ, ਪਰ ਕੁਦਰਤ ਸਾਡੇ ਲਈ ਕੰਟੀਨਿਊਸਲੀ ਕਰਦੀ ਜਾ ਰਹੀ ਹੈ। ਅਸੀਂ ਸਾਹ ਲੈ ਰਹੇ ਹਾਂ, ਕੁਦਰਤ ਦੇ ਵਿੱਚ ਲੈ ਰਹੇ ਹਾਂ, ਤਾਂ ਅਸੀਂ ਕਦੇ ਥੈਂਕ ਯੂ ਨਹੀਂ ਕਰਦੇ ਕੁਦਰਤ ਨੂੰ ਕਿ ਤੇਰਾ ਧੰਨਵਾਦ ਹੈ, ਥੈਂਕ ਯੂ, ਅਸੀਂ ਸਾਹ ਲੈ ਰਹੇ ਹਾਂ। ਮੂੰਹੋਂ ਧੰਨਵਾਦ ਕਹਿਣਾ, ਹਾਂਜੀ, ਥੈਂਕ ਯੂ ਕਹਿਣਾ ਬੜੀ ਸੁਪਰਫਿਸ਼ੀਅਲ ਗੱਲ ਹੋ ਜੂਗੀ, ਰਾਈਟ? ਹਾਂਜੀ, ਯਾਰ ਥੈਂਕ ਯੂ ਯਾਰ, ਮੈਂ ਯਾਰ ਬਾਰਟੈਂਡਰ ਨੂੰ ਵੀ ਕਹਿੰਦੇ ਆ, ਕਾਫੀ ਵਾਲੇ ਨੂੰ ਵੀ ਧੰਨਵਾਦ ਕਹਿੰਦੇ ਆ, ਪੈਟਰੋਲ ਪਵਾਇਆ ਉੱਪਰ ਧੰਨਵਾਦ ਕਹਿੰਦੇ, ਸੁਪਰਫਿਸ਼ੀਅਲ ਧੰਨਵਾਦ ਹੁੰਦਾ। ਹਾਂਜੀ। ਅਸਲ ਦੇ ਵਿੱਚ ਧੰਨਵਾਦ ਦਾ ਮਤਲਬ ਕੀ ਹੈ? ਪਹਿਲਾਂ ਸੁਪਰਫਿਸ਼ੀਅਲ ਤੌਰ ਤੇ ਹੀ ਸ਼ੁਰੂ ਕਰਨਾ ਹੈ।
ਕਿਉਂਕਿ ਜੇ ਤੁਸੀਂ ਸੁਪਰਫੀਸ਼ੀਅਲ ਤੌਰ ਤੇ ਸ਼ੁਰੂ ਕਰੋਗੇ ਕਹਿਣਾ, ਕਿਉਂਕਿ ਸਾਡਾ ਮਨ ਹੈ ਨਾ ਜਿਹੜਾ, ਉਹ ਕੋਈ ਵੀ ਚੀਜ਼ ਨੂੰ ਇੱਕਦਮ ਨਹੀਂ ਫੜਦਾ, ਉਹ ਹੌਲੀ ਹੌਲੀ ਡੀਪ ਲੈਵਲ ਤੇ ਜਾਣੀ ਸ਼ੁਰੂ ਹੁੰਦੀ ਹੈ। ਜਦੋਂ ਤੁਸੀਂ ਪਹਿਲਾਂ ਇੱਕ ਵਾਰੀ ਸੁਪਰਫੀਸ਼ੀਅਲ ਤੌਰ ਤੇ ਕਹਿੰਦੇ ਹੋ ਕਿ ਥੈਂਕ ਯੂ ਯੂਨੀਵਰਸ, ਥੈਂਕ ਯੂ ਧਰਤੀ ਮਾਂ, ਥੈਂਕ ਯੂ ਦਰਖਤਾਂ ਨੂੰ, ਥੈਂਕ ਯੂ ਸਾਰਿਆਂ ਦਾ ਥੈਂਕ ਯੂ, ਪਹਿਲਾਂ ਸੁਪਰਫੀਸ਼ੀਅਲੀ ਤੌਰ ਤੇ ਕਹਿੰਦੇ ਜਾਓਗੇ, ਫਿਰ ਤੁਹਾਡੇ ਮਨ ਦੇ ਵਿੱਚੋਂ ਹੀ ਉੱਠਣਾ ਸ਼ੁਰੂ ਹੋ ਜਾਊਗਾ ਆਪਣੇ ਆਪ। ਤੁਹਾਡਾ ਮਨ ਹੀ ਥੈਂਕ ਯੂ ਨਾਲ ਭਰ ਜਾਊਗਾ ਕਿ ਹਰ ਚੀਜ਼ ਤੁਹਾਨੂੰ ਫਿਰ ਬੋਲਣ ਦੀ ਲੋੜ ਨਹੀਂ, ਅੰਦਰੋਂ ਕਹਿਣ ਦੀ ਲੋੜ ਨਹੀਂ ਕਿ ਥੈਂਕ ਯੂ ਆ, ਫਿਰ ਉਹ ਕੁਦਰਤੀ ਅੰਦਰੋਂ ਆਊਗਾ। ਮੰਮਾ ਦਾ ਵੱਡੀ ਗੱਲ ਯਾਰ ਕਿ ਸ਼ੁਰੂ ਕਰ ਲਓ, ਹਾਂਜੀ ਸੁਪਰਫੀਸ਼ੀਅਲੀ ਸ਼ੁਰੂ ਕਰ ਲਓ। ਹਾਂਜੀ, ਪਰ ਲੋਕੀ ਸੁਪਰਫੀਸ਼ੀਅਲ ਤੋਂ ਅੱਗੇ ਫਿਰ ਵੱਧ ਨਹੀਂ ਪਾਉਂਦੇ ਹੈ, ਰੌਲਾ ਹੀ ਇਸ ਗੱਲ ਦਾ ਹੋ ਗਿਆ ਅੱਜ ਕੱਲ ਦਾ। ਉਹ ਕਿਉਂਕਿ ਜਦੋਂ ਤੁਸੀਂ ਇੱਕ ਦਿਨ ਕਹਿ ਲਓਗੇ ਫਿਰ ਤਾਂ ਬਹੁਤ ਵੱਡਾ ਸਟੈਪ ਹੈ, ਪਰ ਜੇ ਤੁਸੀਂ ਉਹਨੂੰ ਕੰਟੀਨਿਊਸਲੀ ਕਹਿੰਦੇ ਜਾਓਗੇ ਤਾਂ ਉਹ ਤੁਹਾਡੇ ਤੇ ਵਰਕ 110% ਕਰੂਗਾ, 110%। ਜਿਵੇਂ ਹੁਣ ਅਸੀਂ ਸਾਡੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਹੁੰਦੀ ਹੈ, ਸਰਬੱਤ ਦਾ ਭਲਾ ਕਹਿੰਦੇ ਨੇ ਸਾਰੇ, ਸਰਬੱਤ ਦਾ ਭਲਾ ਹੋਵੇ, ਪਰ ਸਰਬੱਤ ਦਾ ਭਲਾ ਮੀਨ ਨਹੀਂ ਕੋਈ ਵੀ ਕਰਦਾ, ਸਿਰਫ ਕਹਿ ਦਿੰਦੇ ਨੇ ਸਰਬੱਤ ਦਾ ਭਲਾ ਹੋਵੇ। ਜਦੋਂ ਤੁਸੀਂ ਮੀਨ ਕਰਨਾ ਸ਼ੁਰੂ ਕਰ ਦਿੱਤਾ ਨਾ, ਉਹ ਅਸਰ ਹੈ ਜਿਹੜਾ ਸਰਬੱਤ ਦੇ ਭਲੇ ਦਾ ਅਸਰ ਹੈ ਜਿਹੜਾ, ਉਹ ਤੁਹਾਡੇ ਦੇ ਉੱਪਰ ਤੁਹਾਨੂੰ ਨਜ਼ਰ ਆਊਗਾ ਕਿ ਅੱਛਾ, ਕਿਉਂਕਿ ਸਰਬੱਤ ਦੇ ਵਿੱਚ ਮੈਂ ਵੀ ਤਾਂ ਆ ਰਿਹਾ, ਮੈਂ ਇਸ ਸਾਰੇ ਸੰਸਾਰ ਤੋਂ ਅਲੱਗ ਤਾਂ ਨਹੀਂ ਆ, ਮੈਂ ਵੀ ਇਹਦੇ ਵਿੱਚ ਹੀ ਆ। ਜਦੋਂ ਅਸੀਂ ਕਿਸੇ ਦਾ ਭਲਾ ਕਰਨ ਦੇ ਲਈ ਕਿਸੇ ਨੂੰ ਆਸ਼ੀਰਵਾਦ ਦਿੰਦੇ ਹਾਂ, ਕਿਸੇ ਨੂੰ ਦੁਆ ਦਿੰਦੇ ਹਾਂ, ਤਾਂ ਤੁਸੀਂ ਉਹਦੇ ਵਿੱਚ ਆਉਂਦੇ ਹੋ, ਉਹ ਦੁਆ ਤੁਹਾਨੂੰ ਵੀ ਲੱਗਦੀ ਹੈ, ਤੁਹਾਡੇ ਮਨ ਤੋਂ ਉੱਠੀ ਹੈ ਦੁਆ। ਜਦੋਂ ਤੁਹਾਡੇ ਮਨ ਤੋਂ ਉੱਠੀ, ਇਟ ਮੀਨਸ ਸਾਰਿਆਂ ਤੋਂ ਪਹਿਲਾਂ ਤਾਂ ਅਸਰ ਤੁਹਾਡੇ ਮਨ ਤੇ ਕੀਤਾ ਉਹਨੇ, ਦੂਜਿਆਂ ਤੱਕ ਬਾਅਦ ਚ ਜਾਊਗੀ। ਇਹਦੇ ਵਿੱਚ ਕੀ ਮੈਡੀਟੇਸ਼ਨ ਹੈਲਪ ਕਰਦੀ ਹੈ ਕਿ ਤੁਹਾਨੂੰ ਇਹਦੇ ਵਿੱਚ ਡਿਫਰੈਂਸ ਲੱਭਣ ਵਾਸਤੇ, ਤੁਹਾਨੂੰ ਇਹ ਦੱਸਣ ਵਾਸਤੇ ਕਿ ਹੋਲਡ ਔਨ, ਕਿ ਤੇਰੇ ਤੇ ਸਰਬੱਤ ਦੇ ਵਿੱਚ ਕੀ ਫਰਕ ਹੈ, ਜੇ ਫਰਕ ਹੈਗਾ ਵੀ ਹੈ ਤੇ ਆਹ ਹੈ, ਕਿ ਜੇ ਨਹੀਂ ਹੈਗਾ ਤੇ ਕੋਈ ਨਹੀਂ ਹੈਗਾ। ਕੀ ਮੈਡੀਟੇਸ਼ਨ ਉਹਦੇ ਵਿੱਚ ਹੈਲਪ ਕਰਦੀ ਹੈ? ਡੈਫੀਨੇਟਲੀ, ਕਿਉਂਕਿ ਮੈਡੀਟੇਸ਼ਨ ਤੁਹਾਡੇ 'ਚ ਇੱਕ ਪੋਜ਼ਿਟਿਵਿਟੀ ਭਰ ਦਿੰਦੀ ਹੈ। ਤੁਹਾਡਾ ਮਾਈਂਡ ਪਹਿਲਾਂ ਕੀ ਹੈ, ਮੈਡੀਟੇਸ਼ਨ ਹੈ ਕੀ ਹੈ? ਮੈਡੀਟੇਸ਼ਨ ਆਪਾਂ ਜਿਵੇਂ ਕਿਹਾ ਕਿ ਸੈਲਫ ਅਵੇਅਰਨੈਸ ਹੈ ਹਨਾ। ਮੈਡੀਟੇਸ਼ਨ ਹੋਰ ਕੰਮ ਕੀ ਕਰਦੀ ਹੈ? ਮੈਡੀਟੇਸ਼ਨ ਜਿਹੜੇ ਸਾਡਾ ਮਾਈਂਡ ਇੰਨਾ ਭਰਿਆ ਹੋਇਆ ਨਾ, ਉਹਨੂੰ ਖਾਲੀ ਕਰਨਾ ਸ਼ੁਰੂ ਕਰਦੀ ਹੈ ਪਹਿਲਾਂ, ਕਿ ਸਾਡਾ ਮਾਈਂਡ ਥੋਟਸ ਨਾਲ, ਨੈਗੇਟਿਵ ਪੋਜ਼ਿਟਿਵ ਸਭ ਤਰ੍ਹਾਂ ਦੇ ਥੋਟਸ ਨਾਲ ਭਰਿਆ ਹੋਇਆ ਮਾਈਂਡ ਹੈ, ਠੀਕ ਹੈ। ਉਹਨੂੰ ਜਦੋਂ ਮੈਡੀਟੇਸ਼ਨ ਖਾਲੀ ਕਰਨਾ ਸ਼ੁਰੂ ਕਰਦੀ ਹੈ, ਜਦੋਂ ਖਾਲੀ ਹੋਣਾ ਸ਼ੁਰੂ ਹੁੰਦਾ, ਸਾਫ਼ ਹੋਣਾ ਸ਼ੁਰੂ ਹੁੰਦਾ, ਕਹਿ ਦੋ ਕਲੀਨ ਹੋਣਾ ਸ਼ੁਰੂ ਹੁੰਦਾ, ਫਿਰ ਜਿਹੜੀ ਸਾਡੀ ਅਸਲ ਪਰਸਨੈਲਿਟੀ ਹੈ, ਰੀਅਲ ਪਰਸਨੈਲਿਟੀ ਸਾਡੀ ਸਭ ਦਾ ਭਲਾ ਮੰਗਣਾ ਹੀ ਹੈ। ਕੀ ਤੁਸੀਂ ਇਹ ਗੱਲ ਮੈਨੂੰ ਮੰਨੋਗੇ, ਐਗਰੀ ਕਰੋਗੇ ਕਿ ਨਹੀਂ ਐਗਰੀ ਕਰੋਗੇ ਕਿ ਜਦੋਂ ਬੰਦਾ ਮੈਡੀਟੇਸ਼ਨ ਕਰਨ ਲੱਗ ਜਾਂਦਾ ਉਦੋਂ ਕੋਈ ਸੈਲਫ ਰਹਿੰਦਾ ਆ, ਉਦੋਂ ਮੈਂ ਰਹਿੰਦੀ ਬੰਦੇ ਦੇ ਵਿੱਚ? ਸ਼ੁਰੂ ਦੇ ਵਿੱਚ ਤਾਂ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੌਣ ਜਾਂ ਮੈਡੀਟੇਸ਼ਨ ਕੌਣ ਕਰ ਰਿਹਾ ਹੈ। ਪਰ ਜਿਵੇਂ ਜਿਵੇਂ ਤੁਸੀਂ ਡੀਪ ਜਾਈ ਜਾਂਦੇ ਹੋ, ਜਿਵੇਂ ਤੁਸੀਂ ਮੈਡੀਟੇਸ਼ਨ ਦੇ ਵਿੱਚ ਹੋਰ ਡੀਪ ਜਾਈ ਜਾਂਦੇ ਹੋ, ਤੁਹਾਨੂੰ ਅਸਲ ਮੈਂ ਦੀ ਸਮਝ ਆਉਂਦੀ ਹੈ ਕਿ ਮੈਂ ਹੈ ਕੌਣ ਅਸਲ 'ਚ। ਹੁਣ ਹਰ ਕੋਈ ਸਮਝਦਾ ਕਿ ਮੈਂ ਇਹ ਬੋਡੀ ਹਾਂ ਜਾਂ ਫਿਰ ਮੈਂ ਮਾਈਂਡ ਹਾਂ, ਮਨ ਮੈਂ ਹਾਂ, ਨਾ ਤਾਂ ਮਨ ਮੈਂ ਹਾਂ ਨਾ ਬੋਡੀ ਮੈਂ ਹਾਂ। ਹੁਣ ਅਗਲਾ ਕਹੂਗਾ ਮੈਂ ਬੋਡੀ ਨਹੀਂ ਆ ਤਾਂ ਫਿਰ ਮੈਂ ਹੋਰ ਕੀ ਹਾਂ? ਹੁਣ ਫੋਰ ਐਗਜ਼ਾਮਪਲ ਤੁਹਾਡਾ ਸਿਰ ਦੁਖਣ ਲੱਗ ਗਿਆ, ਤੁਸੀਂ ਕੀ ਕਹੋਗੇ ਕਿ ਮੇਰਾ ਸਿਰ ਦੁਖਦਾ, ਕਿਆ ਕਹੋਗੇ ਮੈਂ ਸਿਰ ਦੁਖਦਾ? ਅਸੀਂ ਕਹਿੰਦੇ ਹਾਂ ਮੇਰਾ। ਅੱਛਾ, ਜਿਹੜਾ ਮੇਰਾ ਕਹਿ ਰਿਹਾ ਹੈ ਕਿ ਮੇਰਾ ਸਿਰ ਦੁਖਦਾ, ਉਹ ਕੌਣ ਹੈ ਫਿਰ? ਉਹ ਮੈਂ ਹੀ ਕਿ ਨਹੀਂ, ਮਤਲਬ ਮੈਂ ਕੌਣ? ਜਿਹਨੇ ਕਹਤਾ ਮੇਰਾ ਸਿਰ ਦੁਖਦਾ ਹੈ, ਉਹ ਮੈਂ ਕੌਣ ਆ ਜਿਹੜਾ ਮੈਂ ਬੋਲ ਰਿਹਾ ਹੈ ਕਿ ਮੇਰਾ ਸਿਰ ਦੁਖਦਾ ਹੈ, ਮੇਰਾ ਹੱਥ ਦੁਖਦਾ ਹੈ, ਜਾਂ ਮੇਰੀ ਬਾਂਹ, ਮੇਰੀ ਲੱਤ, ਮੇਰਾ ਢਿੱਡ, ਮੇਰਾ ਹਰ ਇੱਕ ਪਾਰਟ ਨੂੰ ਅਸੀਂ ਮੇਰਾ ਕਹਿੰਦੇ ਹਾਂ। ਮੇਰੀਆਂ ਅੱਖਾਂ, ਮੇਰਾ ਨੱਕ, ਮੇਰੇ ਕੰਨ, ਸਭ ਕੁਝ ਮੇਰਾ। ਜਿਹੜਾ ਇਹ ਮੇਰਾ ਕਹੀ ਜਾਂਦਾ, ਉਹ ਮੈਂ ਕੌਣ ਆ? ਫਲੈਸ਼, ਬੋਨਸ, ਥਾਟਸ। ਹਾਂ, ਫਿਰ ਬੋਨਸ ਵੀ ਮੇਰੀਆਂ ਨੇਗੀਆਂ, ਥਾਟਸ ਵੀ ਮੇਰੇ ਨੇਗੇ, ਹਰ ਚੀਜ਼ ਮੇਰੀ ਆ। ਮੇਰਾ ਕਹਿਣ ਵਾਲਾ ਮੈਂ ਕੌਣ? ਅਸੀਂ ਇਸੇ ਨੂੰ ਲੱਭਣਾ ਕਿ ਜਿਹੜਾ ਮੇਰਾ ਕਹੀ ਜਾਂਦਾ ਹਰ ਚੀਜ਼, ਮੇਰਾ ਘਰ, ਮੇਰੀ ਵਾਈਫ, ਮੇਰੀ ਪਤਨੀ, ਉਹ ਤਾਂ ਚਲੋ ਫਿਰ ਵੀ ਆਪਣੇ ਤੋਂ ਦੂਰ ਨੇ। ਅਸੀਂ ਆਪਦੇ ਆਪ ਨੂੰ ਲੈ ਲਈਏ ਕਿ ਮੇਰਾ ਸਰੀਰ ਵੀ ਮੇਰਾ ਕਹਿੰਦੇ ਹਾਂ ਅਸੀਂ, ਉਹ ਵੀ ਅਸੀਂ ਐ ਨਹੀਂ ਕਹਿੰਦੇ ਮੈਂ ਸਰੀਰ, ਕਿਉਂਕਿ ਜੇ ਮੈਂ ਸਰੀਰ ਹੋਵਾਂ ਫਿਰ ਮੈਂ ਕਹਾਂ ਮੈਂ ਸਰੀਰ ਹਾਂ, ਹਨਾ। ਮੇਰਾ ਹੈਗਾ ਕੋਈ ਚੀਜ਼ ਮੇਰੀ, ਕੋਈ ਚੀਜ਼ ਮੇਰੇ ਤੋਂ ਅਲੱਗ ਹੈ, ਜਿਹੜੀ ਮੇਰੇ ਤੋਂ ਅਲੱਗ ਚੀਜ਼ ਅਸੀਂ ਉਹਨੂੰ ਹੀ ਕਹਾਂਗੇ ਨਾ ਮੇਰੀ। ਹੁਣ ਹਸਬੈਂਡ ਹੈ, ਮੇਰਾ ਹਸਬੈਂਡ ਮੇਰੇ ਤੋਂ ਅਲੱਗ ਹੈ, ਮੇਰਾ ਬੱਚਾ ਮੇਰੇ ਤੋਂ ਅਲੱਗ ਆ, ਮੇਰਾ ਘਰ ਮੇਰੇ ਤੋਂ ਅਲੱਗ ਆ, ਮੇਰਾ ਸਰੀਰ ਮੇਰੇ ਤੋਂ ਅਲੱਗ ਆ। ਤੇ ਮੈਂ ਵੀ ਤੇ ਫਿਰ ਮੇਰੀ ਵੀ ਹੈ ਕਿ ਨਹੀਂ ਮੇਰੀ? ਮੈਂ ਮੇਰੀ ਕਿਵੇਂ ਹੋ ਸਕਦੀ ਆ ਫਿਰ? ਮੈਂ ਮੇਰੀ ਨਹੀਂ ਨਾ ਹੋ ਸਕਦੀ। ਜਦੋਂ ਮੈਂ ਕੁਝ ਹੋਰ ਹਾਂ, ਅਲੱਗ ਹਾਂ ਕੁਝ। ਨਾ ਮੈਂ ਬੋਡੀ ਹਾਂ, ਨਾ ਮੈਂ ਆਰਗਨ ਹਾਂ, ਨਾ ਮੈਂ ਸਰੀਰ ਹਾਂ, ਨਾ ਮੈਂ ਥਾਟਸ ਹਾਂ। ਕਿਉਂਕਿ ਜਦੋਂ ਜਿਹੜੀ ਚੀਜ਼ ਨੂੰ ਅਸੀਂ ਮੇਰਾ ਕਹਿ ਦਿੱਤਾ, ਇਟ ਮੀਨ ਸਾਡੇ ਤੋਂ ਅਲੱਗ ਹੋ ਗਈ ਉਹ। ਮੈਂ ਫਿਰ ਹੈ ਕੀ? ਇਸੇ ਨੂੰ ਲੱਭਣਾ। ਕਿਉਂਕਿ ਇਹਨੂੰ ਜਿਵੇਂ ਤੁਹਾਨੂੰ ਮੈਂ ਦੱਸਾਂ ਕਿ ਇਹ ਮੇਰਾ, ਮੈਂ ਕੌਣ ਆ, ਤਾਂ
ਇਹ ਉਹ ਮਜ਼ਾ ਨਹੀਂ ਆਉਣਾ ਇਹਦੇ ਵਿੱਚ ਦੱਸਣ ਦਾ ਕਿ ਮੈਂ ਆਪਾਂ ਕੌਣ। ਮਜ਼ਾ ਲੱਭ ਨਹੀਂ ਰਹੇ ਇਹਦੇ ਵਿੱਚੋਂ ਹਾਂਜੀ ਅੱਜ ਕੋਈ ਬਸ ਤੁਹਾਨੂੰ ਦੇਖ ਰਿਹਾ ਹੈ ਬਹੁਤ ਹਾਂਜੀ ਇੰਟਰਸਟਿੰਗ ਲੱਗ ਰਹੀ ਹੈ। ਹਾਂਜੀ ਹੁਣ ਉਹਨੂੰ ਪਤਾ ਨਹੀਂ ਮੈਂ ਕਿੱਥੋਂ ਲੱਭਣੀ ਹੈ ਤੇ ਕੀ ਕਰਨਾ ਹੈ ਰਾਈਟ। ਤੁਸੀਂ ਕਹਿੰਦਾ ਕਿ ਇਹ ਮੈਡੀਟੇਸ਼ਨ ਇੱਕ ਪਹਿਲਾ ਸਟਾਰਟਿੰਗ ਪੁਆਇੰਟ ਹੈ, ਹਾਂਜੀ ਇਹ ਤਾਂ ਸ਼ੁਰੂ ਕਰ ਲਓ, ਤੁਹਾਨੂੰ ਸ਼ਾਇਦ ਮੈਂ ਦਾ ਪਤਾ ਲੱਗ ਜਾਏ। ਹਾਂਜੀ ਨਾਓ ਇੱਕ ਤੇ ਗੱਲ ਜਦ ਆਪਾਂ ਤੁਸੀਂ ਇਸ ਚੀਜ਼ ਦੇ ਐਕਸਪਰਟ ਹੋ ਰਾਈਟ, ਹਾਂਜੀ obviously you have done meditation, you are a counselor, you help people and stuff like that. ਹਾਂਜੀ ਹੁਣ ਮੈਂ ਤੁਹਾਡੇ ਕੋਲ ਆ ਰਿਹਾ ਹਾਂ ਕਿ ਮੈਨੂੰ ਮੈਥ ਬਾਰੇ ਥੋੜਾ ਜਿਹਾ ਦੱਸ ਯਾਰ, ਕਿ ਮੈਂ ਤਾਂ ਹੀ ਮੈਂ ਸ਼ੁਰੂ ਕਰਾਂ। ਹਾਂਜੀ ਜੇ ਮੈਂ ਮਜ਼ਾ ਲੱਭਣਾ ਫਿਰ ਤਾਂ ਮੈਂ ਕਰਦਾ 2 ਦਾਰੂ ਦੀਆਂ ਬੋਤਲਾਂ ਪੀ ਲੈਂਦਾ ਤੇ ਮੈਨੂੰ ਸਹੀ ਹੈ ਮਜ਼ਾ ਨਹੀਂ। ਹਾਂਜੀ ਜੇ ਕੋਈ ਕੁੜੀ ਆਊਗੀ ਮੈਂ ਜਾ ਕੇ ਮੇਕਅਪ ਦੀ ਦੁਕਾਨ ਖਰੀਦ ਲੈਣੀ ਆ, ਹਾਂਜੀ ਮਜ਼ਾ ਆ ਜਾਊਗਾ। ਹਾਂਜੀ ਮੈਨੂੰ ਇਹਨਾਂ ਐਕਸਪਲੇਨ ਕਰੋ ਕਿ ਮੈਂ ਤੁਹਾਡੇ ਵਰਡ ਦੇ ਵਿੱਚ ਫਿਰ ਮੈਂ ਹੈ ਕੀ ਹੈ। ਅੱਛਾ ਜਿਵੇਂ ਨਾ ਹੁਣ ਇੱਕ ਐਗਜ਼ਾਮਪਲ ਹੈ, ਇੱਕ ਕੋਈ ਸਾਧੂ ਕੋਲੇ ਕੋਈ ਬੰਦਾ ਗਿਆ ਸੀਗਾ, ਉਹ ਉਹਨੂੰ ਕਹਿੰਦਾ ਉਹ ਸਾਰੀਆਂ ਗੱਲਾਂ ਪੁੱਛੀ ਜਾਂਦਾ ਉਹਦੇ ਆਸ਼ਰਮ ਬਾਰੇ, ਕਿਆ ਕੀਆ ਦੱਸਦਾ ਉਹ ਜਦੋਂ ਲਾਸਟ ਤੇ ਉਹ ਪੁੱਛਦਾ ਵੀ ਧਿਆਨ ਕੀ ਆ, ਉਹ ਚੁੱਪ ਹੋ ਜਾਂਦਾ। ਉਹ ਥੋੜੇ ਚਿਰ ਬਾਅਦ ਫੇਰ ਪੁੱਛਦਾ ਵੀ ਮੈਂ ਤੁਹਾਨੂੰ ਧਿਆਨ ਪੁੱਛਿਆ ਸੀ, ਧਿਆਨ ਕੀ ਹੁੰਦਾ, ਉਹ ਫੇਰ ਚੁੱਪ ਹੋ ਜਾਂਦਾ। ਉਹ ਕਹਿੰਦਾ ਤੁਸੀਂ ਮੈਨੂੰ ਸਾਰੀਆਂ ਗੱਲਾਂ ਦੱਸ ਦਿੰਦੇ ਹੋ ਪਰ ਤੁਸੀਂ ਮੈਨੂੰ ਦੱਸਦੇ ਨਹੀਂ ਵੀ ਧਿਆਨ ਕੀ ਹੈ। ਉਹ ਕਹਿੰਦਾ ਮੈਂ ਤੈਨੂੰ ਕਈ ਵਾਰ ਦੱਸਦਾ ਪਰ ਤੈਨੂੰ ਸਮਝ ਨਹੀਂ ਆਇਆ। ਉਹ ਕਹਿੰਦਾ ਮੈਨੂੰ ਤਾਂ ਤੁਸੀਂ ਦੱਸਿਆ ਨਹੀਂ, ਤੁਸੀਂ ਤਾਂ ਕੁਝ ਬੋਲੇ ਨਹੀਂ ਹੈਗੇ। ਉਹ ਕਹਿੰਦਾ ਧਿਆਨ ਬੋਲਣਾ ਨਹੀਂ ਹੁੰਦਾ, ਚੁੱਪ ਕਰਨਾ ਹੁੰਦਾ ਹੈ। ਸੋ ਹਾਂਜੀ ਮਤਲਬ ਇਹ ਇਹੋ ਜਿਹੀ ਗੱਲ ਹੈ ਕਿ ਤੁਸੀਂ ਕਿਸੇ ਨੂੰ ਦੱਸਦੇ ਹੋਏ ਵੀ ਤੁਸੀਂ ਸਮਝਾ ਨਹੀਂ ਪਾਓਗੇ। ਜਿਵੇਂ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਦੀ ਹਾਂ, ਇੱਥੇ ਵਿਪਾਸਨਾ ਸੈਂਟਰ ਹੈਗਾ ਸਨਸ਼ਾਈਨ ਕੋਸਟ ਦੇ ਵਿੱਚ ਹੀ ਆਈ ਥਿੰਕ। ਮੈਂ ਉੱਥੇ ਗਈ, 10 ਦਿਨਾਂ ਦਾ ਕੈਂਪ ਹੈ ਉਹਦੇ ਵਿੱਚ ਕੈਂਪ ਦੇ ਵਿੱਚ ਤੁਸੀਂ 10 ਦਿਨ ਬਿਲਕੁਲ ਮੌਨ ਰਹਿਣਾ ਹੈ। ਤੁਸੀਂ ਬੋਲਣਾ ਨਹੀਂ, ਤੁਹਾਡੇ ਕੋਲੇ ਕੋਈ ਤੁਹਾਡਾ ਫੋਨ ਟੀਵੀ ਮਤਲਬ ਕੁਝ ਵੀ ਨਹੀਂ ਹੈ ਜਿਹਦੇ ਨਾਲ ਤੁਸੀਂ ਕਿਸੇ ਨਾਲ ਗੱਲ ਵੀ ਕਰ ਸਕੋ ਜਾਂ ਤੁਸੀਂ ਆਪਣਾ ਫੋਨ ਵੀ ਦੇਖ ਸਕੋ। ਤੁਸੀਂ ਪਹਿਲੇ ਦਿਨ ਜਾਂਦੇ ਹੋ, ਫੋਨ ਉਹਨਾਂ ਨੂੰ ਜਮ੍ਹਾਂ ਕਰਾ ਦਿੰਦੇ ਹੋ, ਤੁਹਾਨੂੰ 11ਵੇਂ ਦਿਨ ਵਾਪਸ ਆਉਂਦੇ ਫੋਨ ਦਿੰਦੇ ਨੇ ਉਹ। ਔਰ 10 ਦਿਨ ਤੁਸੀਂ ਕਿਸੇ ਨਾਲ ਗੱਲ ਨਹੀਂ ਕਰਨੀ, ਈਵਨ ਅੱਖ ਚੱਕ ਕੇ ਕਿਸੇ ਨੂੰ ਦੇਖਣਾ ਵੀ ਨਹੀਂ ਹੈਗਾ। 10 ਦਿਨ ਰਹਿਣਾ ਉੱਥੇ ਚੁੱਪਚਾਪ। ਤਾਂ ਮੈਂ ਉਹ 10 ਦਿਨ ਮੈਂ ਉੱਥੇ ਗਈ। ਜਦੋਂ ਮੈਂ ਉੱਥੇ ਗਈ ਤਾਂ ਸ਼ੁਰੂ ਦੇ ਵਿੱਚ ਮੈਨੂੰ ਤੀਜੇ ਚੌਥੇ ਕੁ ਦਿਨ ਮਤਲਬ ਇੱਕ ਆਈ ਥਿੰਕ ਮੈਨੂੰ ਯਾਦ ਨਹੀਂ ਹੈ ਚੌਥਾ ਕਿ ਪੰਜਵਾਂ ਦਿਨ ਸੀ, ਮੈਨੂੰ ਇੱਕ ਐਕਸਪੀਰੀਅੰਸ ਹੋਇਆ, ਥੋੜਾ ਡੀਪ ਗਈ ਮੈਡੀਟੇਸ਼ਨ ਦੇ ਵਿੱਚ। ਉੱਥੇ ਮੈਂ ਮੈਡੀਟੇਸ਼ਨ ਕਰ ਰਹੀ ਹਾਂ, ਧਿਆਨ ਕਰ ਰਹੀ ਹਾਂ। ਮੈਨੂੰ ਧਿਆਨ ਕਰਦੇ ਕਰਦੇ ਨਾ ਮੈਨੂੰ ਆਪਣੇ ਸਰੀਰ ਦੇ ਵਿੱਚ ਇੱਕ ਮਤਲਬ ਮੱਥੇ ਤੋਂ ਮੈਂ ਸ਼ੁਰੂ ਕੀਤਾ ਕਿ ਦੇਖਣਾ ਇੱਦਾਂ ਆਪਣੀ ਬੋਡੀ ਨੂੰ ਦੇਖਣਾ ਸ਼ੁਰੂ ਕਰਦੇ ਹਾਂ। ਪਹਿਲਾਂ ਉਹ ਕਹਿੰਦੇ ਨੇ ਸਕੈਨਿੰਗ ਕਰੋ ਆਪਣੀ ਬੋਡੀ ਦੀ ਪੂਰੀ ਦੀ, ਹੈ ਨਾ, ਇੱਕ ਮੈਡੀਟੇਸ਼ਨ ਦੀ ਵਿਧੀ ਹੈ ਵੀ, ਟੈਕਨੀਕ ਹੈ ਇੱਕ। ਤਾਂ ਮੈਂ ਮੱਥੇ ਤੋਂ ਸ਼ੁਰੂ ਕੀਤਾ ਤਾਂ ਮੈਂ ਮੱਥੇ ਦੇ ਵਿੱਚ ਆਪਣੇ ਮੈਨੂੰ ਅੰਦਰ ਮੱਥੇ ਦੇ ਵਿੱਚ ਨਾ ਇੱਕ ਪੂਰਾ ਚਾਨਣ ਮਹਿਸੂਸ ਹੋਇਆ ਕਿ ਪੂਰਾ ਡੀਪ ਚਾਨਣ ਹੋ ਰਿਹਾ। ਉਹ ਚਾਨਣ ਮੇਰੀ ਪੂਰੀ ਬੋਡੀ ਦੇ ਵਿੱਚ ਅੰਦਰਲੀ ਸਾਈਡ ਮੇਰੀ ਬੋਡੀ ਦੇ ਵਿੱਚ ਸਾਰੇ ਕਿਤੇ ਫੈਲ ਰਿਹਾ। ਉਹ ਜਿਹਦੇ ਥਰੂ ਫੈਲ ਰਿਹਾ ਉਹ ਬਰੀਕ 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 ਇੱਕ ਤਾਰਾ ਵਾਂਗੂ ਆ ਕੁਛ, ਮੈਨੂੰ ਏਦਾਂ ਦਿਸਿਆ। ਕਿ ਫਿਰ ਉਸ ਤੋਂ ਬਾਅਦ ਮੈਂ ਦੇਖਿਆ, ਮੈਂ ਸਾਰੀ ਬੋਡੀ ਜਿੰਨੀ ਆਪਦੀ ਕੰਪਲੀਟ ਕੀਤੀ ਮੈਡੀਟੇਸ਼ਨ ਦੇ ਵਿੱਚ ਦੇਖੀ। ਜਦੋਂ ਮੈਂ ਬੋਡੀ ਦੇਖੀ, ਮੈਂ ਬੋਡੀ ਦੇਖਣ ਤੋਂ ਬਾਅਦ ਮੈਂ ਸੋਚਿਆ ਕਿ ਮੈਨੂੰ ਅੰਦਰ ਸਾਰੀ ਬੋਡੀ ਦੇ ਔਰਗਨਸ ਦਿਸੇ ਨੇ, ਮੈਨੂੰ ਹੱਡੀਆਂ ਵੀ ਦਿਸੀਆਂ ਨੇ ਅੰਦਰ, ਬਾਹਰਲਾ ਮੈਨੂੰ ਮਾਸ ਵੀ ਦਿਸਿਆ ਕਿ ਬਾਹਰ ਮਾਸ ਹੈਗਾ। ਪਰ ਅੰਦਰ ਨਾ ਮੈਂ ਲੱਭਿਆ ਕਿਤੇ, ਨਾ ਮਨ ਲੱਭਿਆ ਵੀ ਮੈਨੂੰ ਮਨ ਤੇ ਮੈਂ ਤਾਂ ਦਿਸਿਆ ਹੀ ਨਹੀਂ ਕਿਤੇ ਅੰਦਰ। ਕਿੱਥੇ ਸੀਗਾ ਮਨ, ਕਿੱਥੇ ਸੀ ਮੈਂ? ਜਿਹੜੀ ਸ਼ਾਇਦ ਉਹ ਰੋਸ਼ਨੀ ਦਿਸੀ, ਜਾਂ ਤਾਂ ਉਹਨੂੰ ਕਹਿ ਲਓ ਕਿ ਪ੍ਰਾਣ ਊਰਜਾ ਉਹ ਜਿਹਦੇ ਨਾਲ ਅਸੀਂ ਸਾਹ ਲੈ ਰਹੇ ਹਾਂ, ਜੋ ਚੱਲ ਰਹੀ ਹੈ ਅੰਦਰ, ਜਾਂ ਉਹ ਪਰਮਾਤਮਾ। ਮੈਂ ਨਹੀਂ ਜਾਣਦੀ ਉਹ ਕੀ ਚੀਜ਼ ਆ, ਪਰਮਾਤਮਾ ਹੈ, ਆਤਮਾ, ਜਾਂ ਇੱਕ ਪ੍ਰਾਣ ਊਰਜਾ ਸੀ ਜਿਹੜੀ ਮੈਨੂੰ ਲੱਗ ਰਿਹਾ ਸੀ ਕਿ ਸਰੀਰ ਨੂੰ ਚਲਾ ਰਹੀ ਹੈ, ਇਹ ਸਾਰੇ ਔਰਗਨਸ ਚਲਾ ਰਹੀ ਹੈ। ਪਰ ਇਹਦੇ ਵਿੱਚ ਮੈਂ ਕਿਤੇ ਨਹੀਂ ਸੀ, ਮਨ ਕਿਤੇ ਨਹੀਂ ਸੀ। ਤਾਂ ਮੈਨੂੰ ਉਸ ਦਿਨ ਉਹ ਮੈਡੀਟੇਸ਼ਨ ਕਰਦੇ ਕਰਦੇ ਨਾ ਮੇਰਾ ਮਨ ਇੱਕ ਵਾਰੀ ਰੋਇਆ ਕਿ ਮੈਂ ਕਿਸ ਨੂੰ ਮੈਂ ਸਮਝੀ ਜਾਂਦੀ ਸੀ ਅੱਜ ਤੱਕ। ਸਿਰਫ ਸੁਣਿਆ ਸੀ ਲੋਕਾਂ ਤੋਂ ਕਿ ਮੈਂ ਕੁਛ ਨਹੀਂ ਆ ਨਾ, ਮੈਂ ਹੁੰਦਾ ਹੀ ਨਹੀਂ ਆ, ਸਿਰਫ ਸੁਣਿਆ ਸੀ ਲੋਕਾਂ ਤੋਂ। ਫਿਰ ਇਹ ਮੈਂ ਕੀ ਸਮਝਦੀ ਰਹੀ, ਮੈਂ ਕਿਹੜੀ ਈਗੋ 'ਚ ਰਹੀ ਕਿ ਮੈਂ ਹੈਗੀ ਹਾਂ। ਉਸ ਤੋਂ ਬਾਅਦ ਮੈਨੂੰ ਹਾਸਾ ਆਇਆ ਕਿ ਉਹ ਮੈਂ ਆਪਦੇ ਸਰੀਰ ਨੂੰ ਮੈਂ ਸਮਝਦੀ ਰਹੀ, ਮੈਂ ਤਾਂ ਹੈ ਹੀ ਨਹੀਂ ਕਿਤੇ, ਮੈਂ ਕਿਤੇ ਵੀ ਨਹੀਂ ਆ। ਕਿਉਂਕਿ ਸਾਡੇ ਗੁਰਬਾਣੀ ਦੇ ਵਿੱਚ ਵੀ ਬਾਰ-ਬਾਰ ਆਉਂਦਾ ਹੈ ਨਾ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵੀ ਸਾਨੂੰ ਦਿਸਦੀਆਂ ਨੇ, ਜਿਹੜੀਆਂ ਜਨਮ ਲੈਂਦੀਆਂ ਨੇ, ਹੈ ਨਾ, ਉਹ ਮਰਦੀਆਂ ਨੇ ਜ਼ਰੂਰ। ਅਸੀਂ ਕਹਿੰਦੇ ਹਾਂ ਕਿ ਇੱਕ ਆਤਮਾ ਜਾਂ ਪਰਮਾਤਮਾ ਕਿ ਜਿਹੜਾ ਨਾ ਮਰਦਾ ਨਾ ਜੰਮਦਾ। ਤਾਂ ਇਟ ਮੀਨਸ ਹੋ ਸਕਦਾ ਇਹ ਸਰੀਰ ਦੇ ਵਿੱਚ ਆਤਮਾ ਜਾਂ ਪਰਮਾਤਮਾ ਉਹ ਦੋਨੋਂ ਇੱਕੋ ਹੀ ਹੋਣ, ਪਰ ਮੈਂ ਨਹੀਂ ਆ ਇਹ। ਮੈਨੂੰ ਉਸ ਦਿਨ ਇਹ ਐਕਸਪੀਰੀਅੰਸ ਹੋਇਆ, ਮੈਂ ਸਿਰਫ ਸੁਣਿਆ ਸੀ ਕਿ ਸਰੀਰ ਮੈਂ ਆ ਜਾਂ ਮਨ ਮੈਂ ਆ, ਪਰ ਉਸ ਦਿਨ ਮੈਨੂੰ ਐਕਸਪੀਰੀਅੰਸ ਕੀਤਾ ਮੈਂ ਕਿ ਇਹ ਮਨ ਵੀ ਮੈਂ ਨਹੀਂ ਆ, ਇਹ ਸਰੀਰ ਵੀ ਮੈਂ ਨਹੀਂ ਆ। ਈਵਨ ਮਨ ਤਾਂ ਸਾਡੀ ਬੋਡੀ ਦੇ ਵਿੱਚ ਕੋਈ ਔਰਗਨ ਹੀ ਹੈ ਨਹੀਂ ਗਾ।
ਮਨ ਕੀ ਹੈਗਾ? ਮਨ ਸਿਰਫ ਥਾਟਸ ਨੇਗੇ, ਸਾਡੇ ਵਿਚਾਰ ਨੇਗੇ ਜਿਹੜੇ। ਪਰ ਜਦੋਂ ਤੁਸੀਂ ਇਹ ਐਕਸਪੀਰੀਅੰਸ ਕੀਤਾ, ਹਾਂਜੀ ਰਾਈਟ, ਮੈਨੂੰ ਮੇਰੀ ਨੌਲੇਜ ਆ, ਮੇਰੇ ਥਾਟਸ ਆ, ਮੈਨੂੰ ਇਹ ਕਹਿੰਦੇ ਕਿ ਇਹ ਥਾਟਸ ਹੀ ਕਰਾਉਂਦੇ ਸਾਰਾ ਕੁਝ। ਪਰ ਮੈਨੂੰ ਇੱਕ ਐਕਸਪੀਰੀਅੰਸ ਹੋਇਆ ਜਿਹੜਾ ਥਾਟਸ ਹੋਇਆ, ਹਾਂਜੀ ਮੈਨੂੰ ਇੰਨਾ ਸਿਰਫ ਇਹਨੇ ਦੱਸ ਦਿਓ ਕਿ ਜਿਹੜਾ ਉਹ ਐਕਸਪੀਰੀਅੰਸ ਹੋਇਆ ਉਹ ਤੁਹਾਡੇ ਥਾਟਸ ਤੋਂ ਬਗੈਰ ਸੀਗਾ। ਥਾਟਸ ਤੋਂ ਬਗੈਰ ਹੋ ਹੀ ਨਹੀਂ ਸਕਦਾ। ਥਾਟਸ ਤੋਂ ਬਗੈਰ ਅਸੀਂ ਸੋਚ ਹੀ ਨਹੀਂ ਸਕਦੇ। ਸਾਡੀ ਲਾਈਫ ਹੀ ਥਾਟਸ ਨਾਲ ਚੱਲਦੀ ਹੈ। ਥਾਟਸ ਤੋਂ ਬਿਨਾਂ ਕਿਵੇਂ ਹੋ ਸਕਦਾ? ਹੁਣ ਹੋ ਸਕਦਾ ਉਹ ਮਤਲਬ ਮੈਂ ਉਹ ਐਕਸਪੀਰੀਅੰਸ ਜੋ ਕੀਤਾ ਉਸ ਦਿਨ, ਉਹ ਉਸ ਤੋਂ ਪਹਿਲਾਂ ਮੈਂ ਕਦੇ ਨਹੀਂ ਕੀਤਾ ਸੀਗਾ, ਮੈਨੂੰ ਨਹੀਂ ਸੀ ਪਤਾ ਹੈਗੇ ਤਾਂ, ਪਰ ਉਹ ਥਾਟਸ ਹੀ ਸੀ ਕਿ ਅੰਦਰ ਆ ਰਿਹਾ ਕਿ ਇਦਾਂ ਹੋ ਰਿਹਾ, ਇਦਾਂ ਹੋ ਰਿਹਾ, ਇਦਾਂ ਹੋ ਰਿਹਾ। ਹੋ ਸਕਦਾ ਕਦੇ ਕਿਸੇ ਪਿਛਲੇ ਜਨਮ ਦੇ ਵਿੱਚ ਇਹ ਐਕਸਪੀਰੀਅੰਸ ਪਹਿਲਾਂ ਕੀਤਾ ਹੋਵੇ, ਜਿਹੜੇ ਥਾਟਸ ਉੱਥੋਂ ਚੱਕੇ ਗਏ ਦੁਬਾਰਾ ਇੱਥੇ ਕੰਟੀਨਿਊ ਹੋਏ ਨੇ। ਹੈਗੇ ਤਾਂ ਥਾਟਸ ਹੀ ਨੇਗੇ। ਥਾਟਸ ਤੋਂ ਬਿਨਾਂ ਤਾਂ ਜ਼ਿੰਦਗੀ ਨਹੀਂ ਹੋ ਸਕਦੀ। ਮੈਡੀਟੇਸ਼ਨ ਨਾਲ ਚੁੱਪ ਹੈ। ਪਹਿਲਾਂ ਸ਼ੁਰੂ ਕਰਨ ਲਈ ਸਾਨੂੰ ਥਾਟਸ ਦਾ ਸਹਾਰਾ ਲੈਣਾ ਪੈਂਦਾ ਗਾ, ਕਿਉਂਕਿ ਸਾਨੂੰ ਮਨ ਨੂੰ ਸਿਖਾਉਣ ਲਈ ਤਾਂ ਫਿਰ ਉਹਦਾ ਰਾਹ ਹੀ ਯੂਜ਼ ਕਰਨਾ ਪੈਣਾ। ਮਨ ਤਾਂ ਹੈ ਹੀ ਵਿਚਾਰ, ਥਾਟਸ ਹੈ, ਤਾਂ ਉਹ ਜਿਹੜੇ ਥਾਟਸ ਸੋਚਦਾ ਉਹਦੇ ਤੋਂ ਹਟਾ ਕੇ ਉਹਨੂੰ ਹੋਰ ਨਵੇਂ ਥਾਟਸ ਦੇਣੇ ਪੈਂਦੇ ਨੇ। ਕਿ ਮੈਡੀਟੇਸ਼ਨ ਜਿੱਦਾਂ ਤੁਸੀਂ ਕਹਿੰਦੇ ਆਪਾਂ ਕਦੋਂ ਵੀ ਕਰ ਸਕਦੇ ਹਾਂ, ਰਾਈਟ? ਹਾਂਜੀ, ਕੀ ਜ਼ਰੂਰੀ ਹੈ ਕਿ ਇਹਦੇ ਵਿੱਚ ਇੱਕ ਕੋਈ ਪੋਸਚਰ ਹੁੰਦਾ ਹੈ, ਬਹਿਣਾ, ਸਾਹ ਦੀ ਟੈਕਨੀਕਸ ਹੈ, ਕੁਝ ਹੁੰਦਾ, ਇਹ ਜ਼ਰੂਰੀ ਹੁੰਦਾ ਹੈ ਕਿ ਇਟ ਡਸਨਟ ਰੀਲੀ ਮੈਟਰ? ਮੈਂ ਕਹੂੰਗੀ ਕਿ ਸ਼ੁਰੂ ਦੇ ਵਿੱਚ ਥੋੜਾ ਜਿਹਾ ਚਾਹੀਦਾ ਹੈ, ਇੰਪੋਰਟੈਂਟ ਹੈਗਾ, ਕਿਉਂਕਿ ਤੁਹਾਨੂੰ ਇੱਕੋ ਹੀ ਜਗ੍ਹਾ ਦੇ ਵਿੱਚ ਸ਼ੁਰੂ ਦੇ ਵਿੱਚ ਜੇ ਬੈਠ ਕੇ ਕਰੋਗੇ ਤਾਂ ਉੱਥੇ ਇੱਕ ਐਨਰਜੀ ਕ੍ਰੀਏਟ ਹੋ ਜਾਂਦੀ ਹੈ। ਜਿੱਥੇ ਤੁਸੀਂ ਬੈਠ ਕੇ ਧਿਆਨ ਕਰਦੇ ਹੋ, ਹੈ ਨਾ, ਤਾਂ ਉਹ ਐਨਰਜੀ ਤੁਹਾਡੀ ਕਾਫੀ ਹੈਲਪ ਕਰਦੀ ਹੈ ਤੁਹਾਨੂੰ ਹੋਰ ਕਰਨ ਦੇ ਲਈ। ਤੇ ਪਹਿਲਾਂ ਸ਼ੁਰੂ ਦੇ ਵਿੱਚ ਇੱਕ ਜਗ੍ਹਾ 'ਚ ਚੂਜ਼ ਕਰਕੇ ਉੱਥੇ ਮੈਡੀਟੇਟ ਕਰੋ। ਮਤਲਬ ਜਿਹੜਾ ਪੋਸਚਰ ਆ ਉਹ ਕੋਈ ਮੈਟਰ ਨਹੀਂ ਕਰਦਾ, ਤੁਸੀਂ ਕਿਸੇ ਵੀ ਤਰ੍ਹਾਂ ਕਰ ਸਕਦੇ ਹੋ ਜਿਸ ਤਰ੍ਹਾਂ ਤੁਸੀਂ ਕੰਫਰਟੇਬਲ ਹੋ। ਮਤਲਬ ਕਈ ਲੋਕ ਇੱਦਾਂ ਬੈਠ ਕੇ ਕੰਫਰਟੇਬਲ ਨੇ, ਇੱਦਾਂ ਕਰ ਲਓ, ਪਰ ਜਿਹੜਾ ਮੈਂ ਪ੍ਰੈਫਰ ਕਰਦੀ ਹਾਂ ਉਹਦੇ ਵਿੱਚ ਇੱਦਾਂ ਕਿ ਮੈਂ ਸੋਚਦੀ ਹਾਂ ਕਿ ਜਿਹੜੀ ਐਨਰਜੀ ਆ ਨਾ ਸਾਡੇ, ਜਿਵੇਂ ਜਿਹੜੇ ਫਿੰਗਰ ਟਿਪਸ ਹੁੰਦੇ ਨੇਗੇ, ਪੈਰਾਂ ਦੇ ਟਿਪਸ ਹੁੰਦੇ ਨੇ ਸਾਡੇ, ਕਹਿੰਦੇ ਜਿਹੜੇ ਬਾਲਾਂ ਦੇ ਟਿਪਸ ਨੇ, ਹੈ ਨਾ, ਬਾਹਰ ਨੂੰ ਨਿਕਲਦੇ, ਤਾਂ ਉਹਨਾਂ ਵਿੱਚ ਦੀ ਸਾਡੀ ਐਨਰਜੀ ਬਾਹਰ ਜਾਂਦੀ ਹੈ। ਤੇ ਸਪੈਸ਼ਲੀ ਅੱਖਾਂ ਵਿੱਚ ਦੀ ਕਹਿੰਦੇ 70% ਐਨਰਜੀ ਅੱਖਾਂ ਵਿੱਚ ਦੀ ਬਾਹਰ ਜਾਂਦੀ ਹੈ। ਤਾਂ ਜੇ ਤੁਸੀਂ ਮੈਡੀਟੇਸ਼ਨ ਕਰਨਾ ਹੈ, ਪਹਿਲਾਂ ਆਪਣੀ ਐਨਰਜੀ ਨੂੰ ਸੰਭਾਲ ਲਓ, ਤੁਹਾਡੀ ਐਨਰਜੀ ਬਾਹਰ ਨਾ ਜਾਵੇ, ਤੁਹਾਡੇ ਕੋਲੇ ਰਵੇ ਅੰਦਰ। ਤਾਂ ਉਹਦੇ ਲਈ ਆਪਾਂ ਨੂੰ ਇੱਕ ਹੈਗਾ ਕਿ ਆਪਾਂ ਹੱਥਾਂ ਨੂੰ ਨਾ ਇੱਦਾਂ ਕਰਕੇ ਰੱਖ ਲਈਏ ਕਿ ਸਾਡੀ ਸਾਰੀ ਐਨਰਜੀ ਅੰਦਰ ਗੋਲ ਚੱਕਰ ਲਾ ਕੇ ਇੱਥੇ ਹੀ ਖੜ ਜਾਵੇ, ਬਾਹਰ ਨਾ ਜਾਵੇ। ਤੇ ਜਿਹੜੀ ਆਪਾਂ ਚੌਂਕੜੀ ਮਾਰ ਕੇ ਬਹਿਣੇ, ਲੈਗਸ ਕ੍ਰਾਸ ਕਰਕੇ, ਉਹਦੇ ਨਾਲ ਵੀ ਸਾਡੀ ਐਨਰਜੀ ਦਾ ਚੱਕਰ ਅੰਦਰ ਨੂੰ ਹੀ ਹੋ ਜਾਂਦਾ ਹੈਗਾ। ਤਾਂ ਉਹ ਥੋੜਾ ਜਿਹਾ ਕਿ ਹੈ ਕਿ ਤੁਹਾਨੂੰ ਕੰਸਨਟ੍ਰੇਸ਼ਨ ਜ਼ਿਆਦਾ ਹੋ ਜਾਂਦੀ ਹੈ ਤੁਹਾਡੀ ਉਹਦੇ ਨਾਲ, ਠੀਕ ਹੈ। ਤੁਸੀਂ ਮੈਡੀਟੇਸ਼ਨ ਦੇ ਵਿੱਚ ਥੋੜਾ ਜਿਹਾ ਹੋਰ ਡੀਪ ਚਲੇ ਜਾਂਦੇ ਹੋ ਜੇ ਤੁਸੀਂ ਪੋਸਚਰ ਨੂੰ ਫੋਲੋ ਕਰਦੇ ਹੋ। ਜੇ ਨਹੀਂ ਕਰਦੇ ਫਿਰ ਵੀ ਦੈਟਸ ਓਕੇ ਆ, ਫਿਰ ਵੀ ਤੁਸੀਂ ਕਰ ਸਕਦੇ ਹੋ, ਪਰ ਹੱਥਾਂ ਦੀ ਇੱਕ ਪੋਸਚਰ ਬਣਾ ਲਓ, ਜਾਂ ਇੱਦਾਂ ਤਾਂ ਕਿ ਤੁਹਾਡੀ ਹੱਥਾਂ ਦੀ ਐਨਰਜੀ ਬਾਹਰ ਨਾ ਜਾਵੇ। ਅੱਖਾਂ ਬੰਦ ਕਰਨੀਆਂ ਕਿਉਂਕਿ ਐਨਰਜੀ ਅੱਖਾਂ ਤੋਂ ਬਹੁਤ ਬਾਹਰ ਜਾਂਦੀ ਹੈ। ਇੱਕ ਵਾਰ ਜਦੋਂ ਆਪਾਂ ਬੈਠੇ ਹਾਂ, ਧਿਆਨ ਲਾਉਣ ਬੈਠੇ, ਮੈਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਬੈਠੇ ਹੋ ਰਾਈਟ, ਧਰਤੀ ਤੇ ਬੈਠੇ, ਰਾਈਟ, ਹਾਂਜੀ, I've done all kind of things, right? So ਮੈਂ ਜਦੋਂ ਕਰਦਾ ਹਾਂ, ਮੈਂ ਸੋਫੇ ਤੇ ਬੈਠ ਕੇ ਨਹੀਂ ਕਰ ਸਕਦਾ, ਹਾਂਜੀ, ਮੈਂ ਬੈੱਡ ਤੇ ਬੈਠ ਕੇ ਨਹੀਂ ਕਰ ਸਕਦਾ। ਹਾਂਜੀ, ਮੈਨੂੰ ਲੱਗਦਾ ਹੈ ਕਿ ਜਦੋਂ ਮੈਂ ਉਹ ਕਰਦਾ ਹਾਂ, ਉਹਦੇ ਨਾਲ ਮੈਡੀਟੇਸ਼ਨ ਇੱਕ ਰਾਈਟ ਵੇ ਨਾਲ ਹੁੰਦੀ ਹੈ, ਰਾਈਟ? ਤੁਸੀਂ ਸਪੈਸੀਫਿਕਲੀ ਬੈਠੇ ਹੋ, there is a proper posture that you sit down, ਉਹਦੇ ਨਾਲ ਗਰਾਊਂਡਿੰਗ ਥੋੜੀ ਧਰਤੀ ਨਾਲ ਹੋ ਤੇ ਬੈਠ ਕੇ ਤੁਸੀਂ ਕਰਦੇ ਹੋ। ਕੀ ਤੁਹਾਨੂੰ would you agree with that? ਕਿ ਏਦਾਂ ਹੁੰਦਾ ਹੈ ਜਾਂ it's not really, it doesn't really matter? How do you do it when you sit down ਜੋ ਧਿਆਨ? ਮੈਂ ਦੋਨੋਂ ਜਗ੍ਹਾ ਤੇ ਬੈਠ ਕੇ ਕਰਦੀ ਹਾਂ। ਮੈਂ ਧਰਤੀ ਤੇ ਬੈਠ ਕੇ ਵੀ ਕਰ ਲੈਂਦੀ ਹਾਂ, ਮੈਂ ਸਵੇਰੇ ਉੱਠ ਕੇ ਆਪਣੇ ਬੈੱਡ ਤੇ ਬੈਠ ਕੇ ਵੀ ਕਰਦੀ ਹਾਂ। ਤੁਹਾਨੂੰ ਮਤਲਬ ਜੇ ਤੁਸੀਂ ਗਰਾਊਂਡਿੰਗ ਕਰਨੀ ਹੈ, ਇਹ ਜ਼ਰੂਰੀ ਨਹੀਂ ਹੈ। ਹੁਣ ਮੰਨ ਲਓ ਫੋਰ ਐਗਜ਼ਾਮਪਲ ਕਈ ਲੋਕ ਨੇ ਜਿਹੜੇ ਬਹੁਤ ਉੱਪਰੀਆਂ ਮੰਜ਼ਿਲਾਂ ਤੇ ਰਹਿੰਦੇ ਨੇ, ਮੰਨ ਲਓ ਕੋਈ 13-14ਵੀਂ ਮੰਜ਼ਿਲ ਤੇ ਰਹਿੰਦੀ, ਉਹ ਤਾਂ ਧਰਤੀ ਨਾਲ ਟੱਚ ਹੀ ਨਹੀਂ ਹੋ ਪਾ ਰਿਹਾ, ਉਹਦਾ ਤਾਂ ਆਪਣਾ ਬੇਸ ਬਣਾਇਆ ਹੋਇਆ ਨੀਚੇ, ਹੈ ਨਾ, ਫਿਰ ਉਹ ਗਰਾਊਂਡਿੰਗ ਕਿਵੇਂ ਫੀਲ ਕਰੂਗਾ? ਤਾਂ ਤੁਸੀਂ ਜਿਹੜੀ ਗਰਾਊਂਡਿੰਗ ਹੈ ਤੁਸੀਂ ਜਿੱਥੇ ਮਰਜ਼ੀ ਬੈਠ ਕੇ ਫੀਲ ਕਰ ਸਕਦੇ ਹੋ। ਤੁਸੀਂ ਜਿੱਥੇ ਵੀ ਬੈਠੇ ਹੋ, ਜਿਹੜੀ ਜਗ੍ਹਾ ਤੇ ਬੈਠੇ ਹੋ, ਤੁਸੀਂ ਆਪਦੇ ਆਪ ਨੂੰ ਇਹ ਫੀਲ ਕਰ ਰਹੇ ਹੋ ਕਿ ਮੈਂ ਧਰਤੀ ਨਾਲ ਕਨੈਕਟ ਹੋ ਰਿਹਾ ਨਾ, ਮੈਂ ਗਰਾਊਂਡਿੰਗ ਕਰ ਰਿਹਾ ਗਾ, ਤਾਂ ਤੁਸੀਂ ਉੱਥੇ ਬੈਠੇ ਵੀ ਕਰ ਸਕਦੇ ਹੋ। ਇਹਦੇ ਲਈ ਮਤਲਬ ਕੋਈ ਜ਼ਰੂਰੀ ਨਹੀਂ ਹੈ ਤੁਸੀਂ ਨੀਚੇ ਹੀ ਬੈਠਣਾ। ਕਈ ਹੁਣ ਬਜ਼ੁਰਗ ਨੇਗੇ, ਨਹੀਂ ਬੈਠ ਸਕਦੇ, ਲੱਤਾਂ ਦੁਖਦੀਆਂ, ਗੋਡੇ ਦੁਖਦੇ ਨੇ, ਨਹੀਂ ਬੈਠ ਸਕਦੇ। ਸੋ ਜਿੱਥੇ ਵੀ ਬੈਠੋ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਰੱਬ ਦੀ ਕੀ ਡੈਫੀਨੇਸ਼ਨ ਹੈ ਇਹਦੇ ਸਾਰੇ ਦੇ ਵਿੱਚ? ਮੈਂ ਰੱਬ ਮੰਨਦੀ ਹਾਂ ਕਿ ਰੱਬ ਇੱਕ ਐਨਰਜੀ ਆ, ਪਿਓਰ ਫਾਰਮ ਆਫ ਐਨਰਜੀ, ਹੈ ਨਾ, ਜਿਹਨੂੰ ਅਸੀਂ ਡਿਵਾਈਨ ਕਹਿ ਲੈਂਦੇ ਹਾਂ। ਡਿਵਾਈਨ ਐਨਰਜੀ ਹੈ ਇੱਕ, ਕਿਉਂਕਿ ਜਿਵੇਂ ਗੁਰਬਾਣੀ ਦੇ ਵਿੱਚ ਲਿਖਿਆ ਗਿਆ ਕਿ ਉਹਦਾ ਕੋਈ ਆਕਾਰ ਨਹੀਂ ਹੈ, ਹੈ ਨਾ, ਨਿਰਾਕਾਰ ਹੈ, ਨਾ ਮਰਦਾ ਨਾ ਜੰਮਦਾ ਹੈ, ਤਾਂ ਨਾ ਅਸੀਂ ਉਹਨੂੰ ਛੂਹ ਸਕਦੇ ਹਾਂ। ਤਾਂ ਫਿਰ ਇੱਕ ਉਹ ਐਨਰਜੀ ਹੈ, ਪਿਓਰ ਫਾਰਮ ਐਨਰਜੀ, ਜਿਹੜੀ ਹਰ ਇੱਕ ਦੇ ਵਿੱਚ ਹੈ। ਤੁਹਾਡੇ ਵਿੱਚ ਵੀ ਉਹੀ ਐਨਰਜੀ ਹੈ, ਮੇਰੇ ਵਿੱਚ ਵੀ,
ਪਲਾਂਟਸ ਦੇ ਵਿੱਚ ਵੀ, ਛੋਟੇ ਜੀਵ ਜੰਤੂਆਂ ਦੇ ਵਿੱਚ ਵੀ ਉਹੀ એનર્ਜੀ ਹੈ ਜਿਹੜੀ ਕਿ ਕੰਮ ਕਰ ਰਹੀ ਆ। ਸੋ ਮੇਰੇ ਅਕੋਰਡਿੰਗ ਪਰਮਾਤਮਾ ਇੱਕ એનર્ਜੀ ਆ, ਨਾ ਕਿ ਕੋਈ ਚੀਜ਼। ਜਿਵੇਂ ਹਨਾ ਅਸੀਂ ਬਿਜਲੀ ਕਹਿੰਦੇ ਆ, ਇਲੈਕਟ੍ਰੀਸਿਟੀ ਨੂੰ ਅਸੀਂ ਦੇਖਿਆ ਕਦੇ ਨਹੀਂ, ਨਾ ਅਸੀਂ ਉਹਨੂੰ ਟੱਚ ਕਰ ਸਕਦੇ ਹਾਂ। ਸਾਨੂੰ ਪਤਾ ਕਿਵੇਂ ਲੱਗਦਾ ਕਿ ਹਾਂ ਬਿਜਲੀ ਹੈਗੀ ਆ, ਬਲਬ ਚੱਲਦਾ ਬਿਜਲੀ ਹੈਗੀ ਆ, ਪੱਖਾ ਚੱਲਦਾ ਬਿਜਲੀ ਹੈਗੀ ਹੈ। ਸੋ ਪਰਮਾਤਮਾ ਇਸੇ ਤਰ੍ਹਾਂ ਦਾ ਕਿ ਅਸੀਂ ਉਹਨੂੰ ਨਾ ਤਾਂ ਛੂਹ ਸਕਦੇ ਹਾਂ, ਨਾ ਦੇਖ ਸਕਦੇ ਹਾਂ, ਸਿਰਫ ਮਹਿਸੂਸ ਕਰ ਸਕਦੇ ਹਾਂ ਉਹਦੀ ਸ਼ਕਤੀ ਨੂੰ, ਕਿ ਹਾਂ ਉਹ ਸ਼ਕਤੀ ਕੰਮ ਕਰ ਰਹੀ ਹੈ, ਵਾਕਈ ਮੇਰੇ ਲਈ ਕੰਮ ਕਰ ਰਹੀ ਹੈ। ਮੇਰੇ ਨਾਲ ਬਹੁਤ ਐਕਸਪੀਰੀਐਂਸਿਸ ਹੋਏ ਨੇ। ਮੰਨ ਲਓ ਫੋਰ ਐਗਜ਼ਾਮਪਲ, ਕਈ ਵਾਰ ਆਪਣਾ ਘਰ ਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਹਨਾ, ਲੱਗਦਾ ਕਿ ਨਹੀਂ ਯਾਰ ਮੈਂ ਨਹੀਂ ਕਰਨਾ ਅੱਜ, ਤਾਂ ਮੈਂ ਕੀ ਕਰਦੀ ਹੁੰਦੀ ਹਾਂ, ਮੈਂ 2 ਮਿੰਟ ਅੱਖਾਂ ਮੀਚਦੀ ਹਾਂ, ਪਰਮਾਤਮਾ ਮੇਰਾ ਨਾ ਅੱਜ ਕੁਛ ਵੀ ਕਰਨ ਨੂੰ ਜੀਅ ਨਹੀਂ ਕਰਦਾ, ਪਲੀਜ਼ ਘਰ ਦੀ ਸਫਾਈ ਕਰ ਦਿਓ ਸਾਰੀ। ਹੁਣ ਅਗਲਾ ਪਰਮਾਤਮਾ ਨੂੰ ਤੂੰ ਸਫਾਈ ਕਰਨ ਲਈ ਕਹਤਾ, ਪਰਮਾਤਮਾ ਹੈ ਕੌਣ ਆ? ਮੇਰੇ ਹੀ ਅੰਦਰ ਹੈ ਨਾ। ਤੇ ਮੈਂ ਝਾੜੂ ਚੱਕਦੀ ਹਾਂ, ਉਹ ਸਫਾਈ ਕਦੋਂ ਕੰਪਲੀਟ ਹੋ ਜਾਂਦੀ ਹੈ ਮੈਨੂੰ ਨਹੀਂ ਪਤਾ ਲੱਗਦਾ। ਮਤਲਬ ਮੇਰੀ ਬੋਡੀ ਟਾਇਰਡ ਵੀ ਨਹੀਂ ਹੁੰਦੀ ਤੇ ਮੈਨੂੰ ਲੱਗਦਾ ਵੀ ਨਹੀਂ ਮੈਂ ਕਰਦਾ, 5 ਮਿੰਟਾਂ 'ਚ ਕੰਮ ਨਿਬੜ ਜਾਂਦਾ ਮੇਰਾ। ਮਤਲਬ ਉਹ ਫੋਰਮ ਤੁਹਾਡੇ ਲਈ ਕੰਮ ਕਰਦੀ ਆ, ਪਰ ਤੁਹਾਨੂੰ ਉਹਨੂੰ ਦੇਖਣਾ ਆਊਗਾ ਉਦੋਂ ਜਦੋਂ ਤੁਸੀਂ ਥੋੜ੍ਹਾ ਜਿਹਾ ਆਪਦੇ ਆਪ ਤੇ ਕੰਮ ਕਰਨਾ ਸ਼ੁਰੂ ਕੀਤਾ। ਕਹਿ ਲਓ ਤੁਸੀਂ ਥੋੜ੍ਹਾ ਜਿਹਾ ਜਿਹੜੀਆਂ ਪਰਤਾਂ ਚੜੀਆਂ ਹੋਈਆਂ ਨੇ ਨਾ, ਉਹ ਪਰਤਾਂ ਨੂੰ ਲਾਉਣਾ ਸ਼ੁਰੂ ਕੀਤਾ। ਜਦੋਂ ਤੁਸੀਂ ਉਹ ਪਰਤਾਂ ਲਾਉਣੀਆਂ ਸ਼ੁਰੂ ਕਰਤੀਆਂ, ਤੁਸੀਂ ਅੰਦਰੋਂ ਕਲੀਨ ਹੋਣਾ ਸ਼ੁਰੂ ਹੋ ਗਏ ਨਾ, ਫਿਰ ਤੁਹਾਨੂੰ ਉਹ ਚੀਜ਼ਾਂ ਮਹਿਸੂਸ ਹੋਣਗੀਆਂ। ਇੱਕ ਮੈਂ ਤੁਹਾਡੇ ਨਾਲ ਇੱਥੇ ਹੋਰ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ। ਜਦੋਂ ਮੈਂ ਏਅਰਪੋਰਟ ਤੇ ਕੰਮ ਕਰਦੀ ਸੀ, ਹਨਾ, ਮੈਂ ਕਈ ਵਾਰ ਸ਼ਿਫਟ ਹੁੰਦੀ ਸੀ ਸਵੇਰੇ 3 ਵਜੇ, ਤਾਂ ਮੈਂ ਆਈ ਥਿੰਕ 1:30 ਵਜੇ ਉੱਠਣਾ, ਅੱਧੀ ਰਾਤ ਨੂੰ, ਹਨਾ, 1:30 ਵਜੇ ਉੱਠਣਾ, ਤੇ ਮੈਂ ਪੈਣ ਲੱਗੇ ਪਹਿਲਾਂ ਸਾਰਿਆਂ ਨੂੰ ਕਹਿਣਾ ਕਿ ਪੈਣਾ ਛੇਤੀ ਪੈਣਾ, ਕਿਉਂਕਿ ਮੈਂ ਜਲਦੀ ਉੱਠਣਾ ਗਾ, ਹਨਾ, ਮਤਲਬ ਸਾਰਾ ਕੁਛ ਇੰਨੀ ਫਰਸਟ੍ਰੇਸ਼ਨ 'ਚ ਕਿ ਮੈਂ ਜਲਦੀ ਉੱਠਣਾ। ਔਰ ਉਸ ਜਲਦੀ ਕਰਨ ਦੇ ਵਿੱਚ ਸੌਣਾ ਵੀ ਲੇਟ ਹੋ ਜਾਂਦਾ ਸੀ। ਸਵੇਰੇ ਉੱਠਦੀ ਟਾਇਰਡ, ਉੱਠ ਕੇ ਆਪਣਾ ਕੰਮ ਕਰਨਾ, ਹਨਾ, ਫਰੈਸ਼ ਹੋਣਾ, ਤਿਆਰ ਹੋਣਾ, ਕੰਮ ਤੇ ਜਾਣਾ। ਮਸਾਂ ਮੈਂ ਮਤਲਬ 5 ਮਿੰਟ ਪਹਿਲਾਂ ਮਸਾਂ ਮੈਂ ਕੰਮ ਤੇ ਪਹੁੰਚਦੀ ਸੀ। ਜਦੋਂ ਮੈਂ ਮੈਡੀਟੇਸ਼ਨ ਸ਼ੁਰੂ ਕੀਤਾ, ਮੈਂ 1:30 ਵਜੇ ਉੱਠ ਰਹੀ ਹਾਂ, ਮੈਂ ਆਰਾਮ ਨਾਲ ਸੌਂ ਰਹੀ ਹਾਂ, ਮੈਂ ਕੋਈ ਕਾਹਲੀ ਨਹੀਂ ਕਰ ਰਹੀ ਕਿ ਛੇਤੀ ਸੌਣਾ। ਮੈਂ ਜੇ 8 ਵਜੇ ਬੈੱਡ ਤੇ ਚਲੇ ਗਈ ਤਾਂ 8:15 8:30 ਵਜੇ ਨੂੰ ਮੈਂ ਸੌਂ ਜਾਣਾ। ਮੈਂ 1:30 ਵਜੇ ਉੱਠ ਰਹੀ ਹਾਂ, ਮੈਂ ਫਰੈਸ਼ ਉੱਠ ਰਹੀ ਹਾਂ, ਜਿਵੇਂ ਮੇਰੀ ਪੂਰੀ ਨੀਂਦ ਪੂਰੀ ਹੋ ਚੁੱਕੀ ਹੈ। ਮੈਂ 1:30 ਵਜੇ ਉੱਠੀ ਹਾਂ, ਉੱਠ ਕੇ ਮੈਂ ਮੈਡੀਟੇਸ਼ਨ ਵੀ ਕੀਤਾ 10-15 ਮਿੰਟ, ਕਿਉਂਕਿ ਮੈਂ ਸ਼ੁਰੂ 'ਚ 10-15 ਮਿੰਟ ਹੀ ਬੈਠ ਸਕਦੀ ਸੀ। 10-15 ਮਿੰਟ ਮੈਡੀਟੇਸ਼ਨ ਵੀ ਕਰ ਰਹੀ ਹਾਂ ਮੈਂ। ਸਾਰਾ ਹੋ ਕੇ ਸਾਰਾ ਕੁਛ, ਮੈਂ ਕੰਮ ਤੇ 10 ਮਿੰਟ ਪਹਿਲਾਂ ਪਹੁੰਚ ਰਹੀ ਹਾਂ। ਕੀ ਚੇਂਜ ਹੋ ਗਿਆ ਇਹਦੇ 'ਚ, ਹੈ ਨਾ? ਏਦਾਂ ਲੱਗਦਾ ਸੀ ਮੈਨੂੰ ਕਿ ਮੇਰਾ ਟਾਈਮ ਵੱਧ ਗਿਆ, ਲੰਬਾ ਹੋ ਗਿਆ ਟਾਈਮ ਨਹੀਂ ਸੀ ਲੰਬਾ ਹੋਇਆ, ਮੇਰਾ ਮਨ ਸ਼ਾਂਤ ਹੋ ਗਿਆ ਸੀ। ਜਿਹੜਾ ਮਨ ਭੱਜ ਰਿਹਾ ਸੀ ਇੱਧਰ ਉੱਧਰ, ਇੱਧਰ ਕਰ, ਇੱਧਰ ਲਿਆ, ਉੱਧਰ ਜਾ, ਉਹ ਮਨ ਇੰਨਾ ਸ਼ਾਂਤ ਹੋ ਗਿਆ ਕਿ ਜਿਹੜਾ ਇੱਕ ਕੰਮ ਕਰ ਰਹੀ ਹਾਂ ਉਹਦੇ ਤੇ ਫੋਕਸ ਲਾ ਰਹੀ ਹਾਂ ਪੂਰਾ, ਉਹ ਫੋਕਸ ਲਾਉਣ ਕਰਕੇ ਉਹ ਕੰਮ ਕਿਉਕਲੀ ਹੋਣ ਲੱਗ ਗਿਆ। Have you ever noticed? ਹਾਂਜੀ। ਲੋਕੀ ਕਹਿੰਦੇ ਆ ਕਿ ਸਾਡੇ ਕੋਲ ਟਾਈਮ ਨਹੀਂ ਹੈਗਾ, ਹਨਾ, ਉਹ ਟਾਈਮ ਬੜਾ ਸੀਗੀ ਲੱਗ ਜਾਂਦਾ ਆ, ਹਾਂਜੀ, ਹਨਾ। ਜਦੋਂ ਤੁਸੀਂ ਮੈਡੀਟੇਸ਼ਨ ਕਰਨ ਬੈਠਦੇ ਹੋ, ਜਦੋਂ ਧਿਆਨ ਲਾਉਂਦੇ ਹੋ, ਜਦੋਂ ਤੁਸੀਂ ਪ੍ਰੈਜ਼ੈਂਟ ਦੇ ਵਿੱਚ ਹੁੰਦੇ ਹੋ, ਉਹਨੂੰ ਇੱਕ ਸਕਿੰਟ ਦਾ ਪਤਾ ਲੱਗਦਾ ਹੈ। ਉਹਨੂੰ ਉਹ ਇੱਕ ਸਕਿੰਟ ਲੱਗਦਾ ਹੈ ਕਿ ਹਾਂ ਰਾਈਟ 1 ਮਿੰਟ ਸੀਗਾ, ਉਹ ਸਾਰਾ 1 ਮਿੰਟ ਦਾ ਪਤਾ ਲੱਗਦਾ ਹੈ। ਉਹਨੂੰ ਐਕਚੁਅਲੀ ਪਤਾ ਲੱਗਦਾ ਅੱਛਾ ਟਾਈਮ ਹੈ ਕੀ ਹੈ, ਕਿਉਂਕਿ ਟਾਈਮ ਤੇ ਉਸੇ ਸਪੀਡ ਨਾਲ ਚੱਲ ਰਿਹਾ। ਸਾਡੇ ਥਾਟਸ ਜਿਹੜੇ ਮਾਈਂਡ ਦੇ ਵਿੱਚ, ਉਹ ਸਾਨੂੰ ਇੰਨਾ ਉਲਝਾ ਲੈਂਦੇ ਆ ਨਾ, ਸਾਨੂੰ ਟਾਇਰਡ ਕਰ ਦਿੰਦੇ ਆ। ਸਾਨੂੰ ਉਹ ਕਹਿੰਦੇ ਕਿ ਅੱਛਾ ਯਾਰ ਟਾਈਮ ਬੜਾ ਹੋ ਗਿਆ, ਪਰ ਐਕਚੁਅਲ ਦੇ ਵਿੱਚ 1 ਮਿੰਟ ਦੀ ਵੈਲਿਊ, 1 ਮਿੰਟ ਦੀ ਵੀ ਬਹੁਤ ਵੱਡੀ ਲਾਈਫ ਆ। ਹਾਂਜੀ, ਜਿਹੜੀ ਕਿ ਸਾਨੂੰ ਮੈਡੀਟੇਸ਼ਨ ਦੇ ਵਿੱਚ, ਜਿੱਥੇ ਮੈਨੂੰ ਲੱਗਦਾ ਹੈ, ਟੈਲ ਮੀ ਇਫ ਆਮ ਰੋਂਗ, ਹਾਂਜੀ, ਇਹ ਸਾਨੂੰ ਲੱਗਦਾ ਉਹ 1 ਮਿੰਟ ਦੀ ਵੀ ਵੈਲਿਊ ਸਾਨੂੰ ਫਿਰ ਮੈਡੀਟੇਸ਼ਨ ਦੇ ਵਿੱਚ ਪਤਾ ਲੱਗਦੀ। ਇਹ ਨਹੀਂ ਕਰੀ ਚੰਗੀ ਜਾਂ ਮਾੜੀ, ਐਕਚੁਅਲੀ ਪਤਾ ਲੱਗਦਾ ਕਿ ਅੱਛਾ 1 ਮਿੰਟ 'ਚ ਬੜਾ ਕੁਝ ਹੋ ਸਕਦਾ ਹੈ। ਹਾਂਜੀ, ਬਿਲਕੁਲ ਮਤਲਬ ਜਦੋਂ ਤੁਸੀਂ ਉਹੀ, ਪਰ ਮੈਡੀਟੇਸ਼ਨ ਦੇ ਵਿੱਚ ਇੱਦਾਂ ਕਿ ਜਦੋਂ ਤੁਸੀਂ ਮੈਡੀਟੇਸ਼ਨ 'ਚ ਬੈਠਣਾ ਸ਼ੁਰੂ ਕਰਦੇ ਹੋ, ਥੋੜਾ ਜਿਹਾ ਡੀਪ ਜਾਣਾ ਸ਼ੁਰੂ ਕਰਦੇ ਹੋ, ਪਹਿਲਾਂ ਤਾਂ ਸਾਡਾ ਮਨ ਬੈਠਦਾ ਹੀ ਨਹੀਂਗਾ। ਆਪਾਂ ਦੇਖਿਓ ਕਦੇ ਜਿਹੜਾ ਕੋਈ ਨਵਾਂ ਬੰਦਾ ਬੈਠਦਾ ਉਹਦੇ ਕਦੇ ਇੱਧਰ ਖੁਰਕ ਲੜਨ ਲੱਗੀ, ਕਦੇ ਇੱਧਰ ਲੜਨ ਲੱਗੀ, ਕਦੇ ਇੱਥੇ ਲੜਨ ਲੱਗੀ, ਕਿਉਂਕਿ ਮਾਇੰਡ ਨੂੰ ਆਦਤ ਨਹੀਂ ਹੈ, ਹਨਾ, ਚੁੱਪ ਕਰਕੇ ਬੈਠਣ ਦੀ। ਮਾਇੰਡ ਨੂੰ ਆਦਤ ਕੁਛ ਕਰਦੇ ਰਹਿਣ ਦੀ, ਉਹ ਸਾਨੂੰ ਥੋੜਾ ਜਿਹਾ ਡਿਸਟਰਬ ਕਰਦਾ ਪਹਿਲਾਂ। ਫਿਰ ਜੇ ਤੁਸੀਂ ਬੈਠਣਾ ਸ਼ੁਰੂ ਕਰਦੇ ਹੋ, ਤੁਹਾਨੂੰ ਟਾਈਮ ਦਾ ਤਾਂ ਪਤਾ ਹੀ ਨਹੀਂ ਲੱਗਦਾ, ਟਾਈਮਲੈਸਨੈਸ ਹੋ ਜਾਂਦੀ ਹੈ, ਬਿਲਕੁਲ ਟਾਈਮਲੈਸਨੈਸ ਹੋ ਜਾਂਦੀ ਹੈ। ਤੁਹਾਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਮੈਂ ਇੰਨਾ ਚਿਰ ਬੈਠਿਆ। ਜਦੋਂ ਤੁਸੀਂ ਧਿਆਨ 'ਚੋਂ ਬਾਹਰ ਨਿਕਲਦੇ ਹੋ, ਫਿਰ ਤੁਹਾਨੂੰ ਪਤਾ ਲੱਗਦਾ ਅੱਛਾ ਇੰਨਾ ਟਾਈਮ ਹੋ ਗਿਆ, ਲੱਗਦਾ ਇੱਦਾਂ ਕਿ ਮੈਂ 5-10 ਮਿੰਟ ਹੀ ਬੈਠਿਆ ਸੀਗਾ। ਪਰ ਤੁਹਾਡੀ ਟਾਈਮ ਦੀ ਵੈਲਿਊ ਕਿਵੇਂ ਵੱਧ ਜਾਂਦੀ ਹੈਗੀ, ਤੁਹਾਡਾ ਟਾਈਮ ਕਿਵੇਂ ਤੁਹਾਨੂੰ ਲੱਗਣ ਲੱਗ ਜਾਂਦਾ ਕਿ ਟਾਈਮ ਇਨਕਰੀਜ਼ ਹੋ ਗਿਆ, ਕਿਉਂਕਿ ਮਾਇੰਡ ਚੁੱਪ ਹੋ ਗਿਆ। ਕਿਉਂਕਿ ਜਿਵੇਂ ਕਹਿੰਦੇ ਨੇ ਕਿ ਆਈ ਥਿੰਕ ਸਾਇੰਸ ਵੀ ਕਹਿੰਦੀ ਹੈ ਕਿ 70-80 ਹਜ਼ਾਰ ਥਾਟਸ ਬੰਦਾ ਇੱਕ ਦਿਨ ਦੇ ਵਿੱਚ ਲੈਂਦਾ। ਜਿਹੜਾ ਸਾਧਕ ਹੈ, ਕੋਈ ਮੈਡੀਟੇਸ਼ਨ ਕਰਦਾ, ਉਹਦੇ ਥਾਟਸ ਬਹੁਤ ਘੱਟ ਜਾਂਦੇ ਨੇਗੇ।
ਜਦੋਂ ਉਹਦੇ ਥਾਟਸ ਘੱਟ ਜਾਂਦੇ ਨੇ, ਇਟ ਮੀਨਸ ਉਹਦਾ ਮਾਈਂਡ ਕਲੀਨ ਰਹਿਣਾ ਸ਼ੁਰੂ ਹੋ ਗਿਆ, ਸਾਫ਼ ਰਹਿਣਾ ਸ਼ੁਰੂ ਹੋ ਗਿਆ। ਫਿਰ ਜਿਹੜਾ ਵੀ ਉਹ ਕੰਮ ਕਰੂਗਾ ਉਹ ਇੰਨੀ ਪਰਫੈਕਟਲੀ ਕਰੂਗਾ ਕਿ ਇੱਕ ਆਮ ਬੰਦਾ, ਨਾਰਮਲ ਬੰਦਾ, ਉਹ ਪਰਫੈਕਟ ਕਰ ਹੀ ਨਹੀਂ ਸਕਦਾ ਉਹਨਾਂ ਕੰਮ। ਮੈਂ ਹੁਣ ਮੈਡੀਟੇਸ਼ਨ ਕਰਦੀ ਹਾਂ, ਸਿਰਫ ਮੈਂ ਹੀ ਕਰਦੀ ਹਾਂ ਮੇਰੇ ਘਰ ਦੇ ਵਿੱਚ, ਮੇਰਾ ਬੱਚਾ ਜਾਂ ਮੇਰੇ ਹਸਬੈਂਡ ਨਹੀਂ ਕਰਦੇ। ਪਰ ਮੈਂ ਦੇਖਿਆ ਕਿ ਮੈਡੀਟੇਸ਼ਨ ਦਾ ਅਸਰ ਮੇਰੀ ਪੂਰੀ ਫੈਮਿਲੀ ਤੇ ਹੋ ਰਿਹਾ ਹੈ। ਮੇਰਾ ਬੇਟਾ 14 ਸਾਲ ਦਾ, 14 ਸਾਲ ਦੀ ਏਜ ਦੇ ਵਿੱਚ ਬੱਚੇ ਗਰੋ ਕਰਦੇ ਨੇ, ਹਨਾ, ਹਾਰਮੋਨਸ ਚੇਂਜ ਹੁੰਦੇ ਨੇ। ਮੈਂ ਜ਼ਿਆਦਾਤਰ ਮੇਰੀ ਫਰੈਂਡਸ ਦੇ ਬੱਚਿਆਂ ਨੂੰ ਸੁਣਿਆ ਕਿ ਬੱਚੇ ਥੋੜ੍ਹੇ ਜਿਹੇ ਇਰੀਟੇਟ ਹੋ ਰਹੇ ਨੇ ਇਸ ਏਜ ਦੇ ਵਿੱਚ ਆ ਕੇ, ਗੱਲ ਵੀ ਨਹੀਂ ਮੰਨ ਰਹੇ, ਆਪਦੀ ਮਨਮਰਜ਼ੀ ਕਰ ਰਹੇ ਨੇ। ਮੇਰੇ ਬੇਟੇ ਦੇ ਵਿੱਚ ਇਹ ਚੇਂਜ ਥੋੜ੍ਹਾ ਜਿਹਾ ਮੈਂ ਦੇਖਿਆ ਸੀਗਾ ਆਇਆ, ਪਰ ਹੁਣ ਮੈਂ ਦੇਖਿਆ ਉਹਦੇ ਵਿੱਚ ਕਿ ਉਹ ਇੰਨਾ ਸ਼ਾਂਤ ਹੋ ਗਿਆ, ਇੰਨਾ ਪੀਸਫੁਲ ਹੋ ਗਿਆ ਕਿ ਉਹ ਕਿਸੇ ਗੱਲ ਨੂੰ ਰਿਪਲਾਈ ਉਲਟਾ ਕਰਦਾ ਹੀ ਨਹੀਂ। ਜੇ ਮੈਂ ਕਹਿ ਦਿੰਦੀ ਹਾਂ ਕਿ ਇੱਦਾਂ ਕਰੋ ਬੇਟੇ, ਉਹ ਕੋਈ ਯੈਸ ਮਮਾ, ਇੱਦਾਂ ਨਹੀਂ ਕਰਨਾ ਬੇਟੇ, ਓਕੇ ਮਮਾ। ਮੈਂ ਇੰਨੀ ਸ਼ਾਂਤੀ ਉਹਦੇ ਵਿੱਚ ਦੇਖ ਰਹੀ ਹਾਂ ਸਿਰਫ ਮੈਨੂੰ ਓਬਜ਼ਰਵ ਕਰਨ ਕਰਕੇ। ਤੁਹਾਡੇ ਘਰ ਦੇ ਵਿੱਚ ਲੱਸੇ 3 ਬੰਦੇ ਘਰ ਦੇ ਵਿੱਚ ਰਹਿੰਦੇ, 4 ਰਾਈਟ? ਹਾਂਜੀ। ਹੁਣ 3 ਚੋਂ ਜੇ ਘੱਟੋ ਘੱਟ ਇੱਕ ਸਿੱਖ ਗਿਆ, ਹਾਂਜੀ ਰਾਈਟ, ਹੁਣ 3 ਵਿੱਚ ਇੱਕ ਸਿੱਖ ਗਿਆ ਨਾ। ਮੈਂ ਉਹ ਇਹ ਗੱਲ ਕਰਦਾ ਹਾਂ ਕਿ ਇਹਨਾਂ ਚੀਜ਼ਾਂ ਦਾ ਫਾਇਦਾ ਸਿਰਫ ਉਹਨੂੰ ਹੀ ਹੈ ਜਿਹੜਾ ਇਹਨੂੰ ਅੰਡਰਸਟੈਂਡ ਕਰਕੇ ਆਪਣੇ ਆਪ ਤੇ ਇਹਨੂੰ ਯੂਜ਼ ਕਰੇ, ਜਾਂ ਕਿ ਦੂਜਿਆਂ ਦੇ ਨਹੀਂ, ਦੂਜਿਆਂ ਤੇ ਯੂਜ਼ ਕਰਨ ਲਈ ਨਹੀਂ ਹੈ ਇਹ, ਨਹੀਂ ਹੈ। ਕਿਉਂਕਿ ਜਦੋਂ ਤੁਸੀਂ ਇਹਦੇ ਵਿੱਚ ਬੈਠੇ ਹੋ, ਧਿਆਨ 'ਚ ਬੈਠੇ, ਤੁਸੀਂ ਮੈਡੀਟੇਸ਼ਨ ਕੀਤੀ, ਰਾਈਟ, the first step on the ladder is that okay, yeah, you start with the thoughts, right? And eventually you get to a point where you can see absolutely everything. It's not even that you can touch it. ਇਹ ਏਦਾਂ ਨਹੀਂ ਹੈ ਕਿ ਤੁਸੀਂ ਜੀ ਨੂੰ ਫੜ ਸਕਦੇ, ਉਹਦਾ ਪਾ ਸਕਦੇ, ਬਸ ਤੁਹਾਡੇ ਨਾ ਹੈਗੀ ਅੱਖਾਂ ਕੇ ਤੁਸੀਂ ਬਸ ਦੇਖ ਰਹੇ ਹੋ ਉਹਨਾਂ ਨੂੰ, ਬਾਅਦ ਹਾਂਜੀ ਉਹਦੇ ਸੈਂਸ ਨਹੀਂ ਬਣਾ ਰਹੇ ਹੈਗੇ। ਉਹਦੇ ਨਾਲ ਕੀ ਹੋਇਆ ਹੈ ਕਿ ਤੁਹਾਡਾ ਮਾਈਂਡ ਬੜਾ ਕੁਆਇਟ ਹੋ ਗਿਆ ਹੈ, ਰਾਈਟ? ਹਾਂਜੀ। ਇੱਕ ਘਰ ਦੇ 3 ਜੀ ਨੇ, ਇੱਕ ਬੰਦਾ ਕੁਆਇਟ ਹੋ ਗਿਆ, ਉਹਦੀ એનર્ਜੀ ਤੇ ਦੂਜੇ ਬੰਦੇ ਨੇ ਫੀਲ ਕਰਨੀ ਹੈ। ਹਾਂਜੀ ਹਾਂਜੀ। ਜੇ ਤੁਹਾਡੇ ਘਰ ਵਾਲੇ ਨੇ ਕਹਿਣਾ ਉਹ ਤੂੰ ਨਹੀਂ ਵੀ ਓਕੇ, એનર્ਜੀ ਦਾ ਵਰਕ ਤਾਂ ਪੈਣਾ। ਹਾਂਜੀ। ਘਰ ਵਾਲਾ ਫਿਰ ਕਿੰਨੀ ਕੁ ਵਾਰ ਕਹਿ ਲੂਗਾ ਕਿ ਅੱਛਾ ਤੂੰ ਹੀ ਨਹੀਂ ਕਰਦੀ। ਸਹੀ ਗੱਲ ਹੈ। ਐਕਚੁਅਲੀ ਉਹਨੂੰ ਵੀ ਅੰਡਰਸਟੈਂਡ ਹੋ ਗਿਆ, ਅੱਛਾ ਯਾਰ ਮੈਨੂੰ ਇਹ ਕਰਨਾ ਚਾਹੀਦਾ ਹੈ। ਹਾਂਜੀ ਹਾਂਜੀ। ਇਹਦੇ ਵਿੱਚ ਇਹ ਹੈਲਪ ਹੋ ਗਿਆ। ਪਰ ਤੁਹਾਡੇ ਵਰਡ ਦੇ ਵਿੱਚ ਮੈਨੂੰ ਦੱਸੋ ਕਿ ਰਿਲੇਸ਼ਨਸ਼ਿਪ ਦੇ ਵਿੱਚ ਇਹਦੇ ਵਿੱਚ ਹੋਰ ਕੀ ਹੈਲਪ ਕਰਦੀ ਹੈ? ਨਾਟ ਜਸਟ ਹਸਬੈਂਡ ਐਂਡ ਵਾਈਫ, ਹਾਂਜੀ, ਮਦਰ ਐਂਡ ਡਾਟਰ, ਆਪਣੇ ਪਰਿਵਾਰ ਦੇ ਵਿੱਚ, ਹਾਂਜੀ, ਸਾਰੇ ਬੱਚਿਆਂ, ਰਾਈਟ? ਹਾਂਜੀ। ਹਰੇਕ ਰਿਲੇਸ਼ਨਸ਼ਿਪ ਦੇ ਵਿੱਚ ਮੈਡੀਟੇਸ਼ਨ ਦਾ ਰੋਲ ਕੀ ਹੈ? ਇਹ ਹੈਗਾ ਹੈ ਬਹੁਤ ਵੱਡਾ ਰੋਲ ਹੈ, ਬਹੁਤ ਵੱਡਾ। ਕਿਉਂਕਿ ਮੈਂ ਆਪਣੀ ਲਾਈਫ ਦੇ ਅਕੋਰਡਿੰਗ ਹੀ ਦੱਸਦੀ ਹਾਂ ਕਿ ਥੋੜੇ ਜਿਹੇ ਰਿਲੇਸ਼ਨਸ਼ਿਪ ਮੇਰੇ ਆਪਣੇ ਮੰਮੀ ਡੈਡੀ ਨਾਲ ਹੀ, ਆਪਣੇ ਭੈਣ ਭਰਾ ਨਾਲ ਹੀ ਥੋੜੇ ਜਿਹੇ ਖਰਾਬ ਹੋ ਗਏ ਸੀ, ਸਿਰਫ ਇਸ ਕਰਕੇ ਕਿਉਂਕਿ ਡਿਸਟੈਂਸ ਹੈ ਸਾਡਾ, ਹਨਾ। ਅਸੀਂ ਇੱਥੇ ਰਹਿੰਦੇ ਹਾਂ, ਉਹ ਉੱਥੇ ਰਹਿੰਦੇ ਨੇ, ਆਪਾਂ ਬਹੁਤ ਜ਼ਿਆਦਾ ਉਹਨਾਂ ਨਾਲ ਉਨੀ ਗੱਲਬਾਤ ਨਹੀਂ ਕਰ ਪਾਉਂਦੇ, ਬਿਜ਼ੀ ਰਹਿੰਦੇ ਹਾਂ ਲਾਈਫ ਦੇ ਵਿੱਚ, ਤਾਂ ਥੋੜਾ ਜਿਹਾ ਇੱਕ ਡਿਸਕਨੈਕਟ ਹੋ ਗਿਆ ਸੀਗਾ। ਪਰ ਮੈਂ ਜਦੋਂ ਮੈਡੀਟੇਸ਼ਨ ਕਰਨਾ ਸ਼ੁਰੂ ਕੀਤਾ ਤੇ ਮੇਰੇ ਮਨ ਦੇ ਵਿੱਚ ਨਾ ਇੱਕ ਭਾਵਨਾ ਆ ਗਈ ਕਿ ਹਰ ਇੱਕ ਨੂੰ ਮਾਫ਼ ਕਰਦੇ ਜਾਓ। ਕਿਸੇ ਨੇ ਕੁਛ ਵੀ ਕੀਤਾ ਮੇਰੇ ਨਾਲ, ਸਾਰਿਆਂ ਨੂੰ ਮਾਫ਼ ਕਰਦੇ ਜਾਓ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਾਨੂੰ ਪਹਿਲਾਂ ਥਾਟ ਲੈਵਲ ਤੇ ਸ਼ੁਰੂਆਤ ਕਰਨੀ ਪੈਂਦੀ ਹੈ, ਦੱਸਣਾ ਪੈਂਦਾ ਮਾਈਂਡ ਨੂੰ ਕਿਆ ਚੀਜ਼ ਕਰਨੀ ਆ। ਤਾਂ ਮੈਂ ਥਾਟ ਲੈਵਲ ਤੇ ਮਾਈਂਡ ਨੂੰ ਦੱਸਿਆ ਕਿ ਨਹੀਂ, ਮਾਫ਼ ਕਰਦੇ ਸਭ ਨੂੰ, ਇਟਸ ਓਕੇ। ਪਹਿਲਾਂ ਕੀ ਹੁੰਦਾ, ਜਦੋਂ ਮੈਡੀਟੇਸ਼ਨ ਤੁਸੀਂ ਨਹੀਂ ਕਰਦੇ, ਸਾਨੂੰ ਆਪਦੀ ਗਲਤੀ ਨਹੀਂ ਨਜ਼ਰ ਆਉਂਦੀ, ਮੂਹਰਲੇ ਬੰਦੇ ਦੀ ਹੀ ਲੱਗਦੀ ਆ ਕਿ ਮੈਂ ਤਾਂ ਗਲਤ ਹੈ ਹੀ ਨਹੀਂ ਜੀ, ਉਹ ਬੰਦਾ ਗਲਤ ਹੈ। ਪਰ ਜਦੋਂ ਤੁਸੀਂ ਮੈਡੀਟੇਸ਼ਨ ਕਰਨਾ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਉਹਦੀ ਗਲਤੀ ਨਹੀਂ ਨਜ਼ਰ ਆਉਂਦੀ, ਆਪਣੀ ਨਜ਼ਰ ਆਉਣ ਲੱਗ ਜਾਂਦੀ ਹੈ। ਇੱਥੇ ਲੱਗਦਾ ਕਿ ਨਹੀਂ ਯਾਰ, ਮੈਂ ਵੀ ਗਲਤ ਕੀਤਾ ਸੀ, ਆਈ ਹੈਵ ਟੂ ਸੇ ਸੌਰੀ। ਮੈਂ ਆਪਣੇ ਮਨ ਦੇ ਵਿੱਚ ਸੌਰੀ ਕਹਿਣਾ ਸ਼ੁਰੂ ਕੀਤਾ ਕਿ ਮੈਨੂੰ ਆਪਣੀਆਂ ਗਲਤੀਆਂ ਵੀ ਨਜ਼ਰ ਆਈਆਂ ਕਿ ਮੈਂ ਆਹ ਗਲਤੀ ਕੀਤੀ ਸੀ, ਆਹ ਕੀਤਾ ਸੀ, ਮੈਂ ਆਹ ਕੀਤਾ ਸੀ, ਜਦ ਕਿ ਉਸ ਤੋਂ ਪਹਿਲਾਂ ਮੈਨੂੰ ਕਦੇ ਨਜ਼ਰ ਹੀ ਨਹੀਂ ਆਈਆਂ ਸੀ। ਮੈਨੂੰ ਲੱਗਦਾ ਸੀ ਮੈਂ ਤਾਂ ਗਲਤ ਹੈ ਹੀ ਨਹੀਂ, ਮੈਂ ਤਾਂ ਸਹੀ ਹਾਂ, ਉਹ ਨੇ ਗਲਤ। ਉਹ ਫਿਰ ਜਿੰਨੇ ਮਰਜ਼ੀ ਗਲਤ ਸੀ, ਮੈਨੂੰ ਉਹਨਾਂ ਦੀਆਂ ਗਲਤੀਆਂ ਦਿਸਣੋਂ ਹਟ ਗਈਆਂ, ਆਪਣੀਆਂ ਦਿਸਣ ਲੱਗ ਗਈਆਂ। ਜਦੋਂ ਮੈਂ ਮਾਫ਼ੀ ਮੰਗਣੀ ਸ਼ੁਰੂ ਕੀਤੀ ਕਿ ਸੌਰੀ, ਮੈਨੂੰ ਮਾਫ਼ ਕਰ ਦਿਓ, ਹਨਾ, ਮੈਂ ਦੇਖਿਆ ਕਿ ਉਹਨਾਂ ਨੇ ਮੈਨੂੰ ਫੋਨ ਕਰਕੇ ਮੇਰੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ, ਦੁਬਾਰੇ ਇੰਨੇ ਪਿਆਰ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ ਕਿ ਜਿਵੇਂ ਕਦੇ ਕੁਛ ਕੋਈ ਵੀ ਅਪਸ ਡਾਊਨਸ ਆਏ ਹੀ ਨਹੀਂ ਸੀ। ਮੇਰੇ ਰਿਲੇਸ਼ਨ ਠੀਕ ਹੋਏ, ਬਹੁਤ ਜ਼ਿਆਦਾ ਬੈਸਟ ਹੋਏ ਨੇ। ਇਦਾਂ ਵੀ ਹੈ ਨਾ ਕਿ ਤੁਹਾਡੀ ਫਿਰ એનર્ਜੀ ਬੜੀ ਐਡਿਕਟਿਵ ਬਣ ਜਾਂਦੀ ਹੈ, ਰਾਈਟ? ਹਾਂਜੀ। ਜਦੋਂ ਤੁਸੀਂ ਇੰਨਾ ਕੁਝ ਸਮਝ ਗਏ ਨਾ, ਹਾਂਜੀ, ਜਿਹੜਾ ਅਗਲਾ ਬੰਦਾ, ਫਿਰ ਅਗਲਾ ਵੀ ਕਹਿੰਦੇ ਯਾਰ ਮੇਰੇ ਨਾਲ ਗੱਲ ਕਰ, ਰਾਈਟ? ਕਿਉਂਕਿ ਅੱਛਾ ਯਾਰ ਰਣਵੀਰ ਨੇ ਤਾਂ ਸੁਣੀ ਲੈਣੀ ਮੇਰੀ ਗੱਲ, ਰਾਈਟ? ਹਾਂਜੀ। ਕਿਉਂਕਿ ਤੁਹਾਡਾ ਫ੍ਰੀਕੁਐਂਸੀ ਲੈਵਲ ਅਪ ਹੋ ਜਾਂਦਾ ਹੈ। ਹਾਂਜੀ। ਉਹ ਫਿਰ ਓਬਵੀਅਸਲੀ ਹਰੇਕ ਰਿਲੇਸ਼ਨ ਦੇ ਵਿੱਚ ਉਹਨੇ ਫਿਰ ਕੰਮ ਵੀ ਕਰਨਾ ਹੈ। ਹਾਂਜੀ ਹਾਂਜੀ। ਸੋ this is what I always try to tell everyone, right? ਕਿ ਤੁਸੀਂ ਤਾਂ ਇਹ ਚੀਜ਼ ਐਕਸਪਰਟ ਹੋ, and I'm pretty sure that people are listening to you will understand it now ਕਿ ਇਸ ਚੀਜ਼ ਦਾ ਫਾਇਦਾ ਸਿਰਫ ਉਹਨੂੰ ਹੀ ਹੁੰਦਾ ਜਿਹੜਾ ਆਪਣੇ ਆਪ 'ਚ ਨਿਗਾਹ ਮਾਰ ਕੇ ਆਪਣੇ ਆਪ ਤੇ ਕੰਮ ਕਰਦਾ ਹੈ, ਨਾ ਕਿ ਦੂਜਿਆਂ ਨੂੰ ਕੰਮ ਕਰਾਉਣ ਲਈ ਕਹਿੰਦਾ ਹੈ। ਹਾਂਜੀ, ਕਿਉਂਕਿ ਉਹੀ ਅਸੀਂ ਕਿਸੇ ਨੂੰ ਚੇਂਜ ਨਹੀਂ ਕਰ ਸਕਦੇ।
ਅਸੀਂ ਖੁਦ ਨੂੰ ਚੇਂਜ ਕਰ ਸਕਦੇ ਹਾਂ। ਕਹਿੰਦੇ ਨੇ ਨਾ, ਜਿਵੇਂ ਵੀ ਆਪਾਂ ਕਹਿੰਦੇ ਨੇ ਕਿ ਹੁਣ ਕਲਯੁਗ ਚੱਲ ਰਿਹਾ ਜੀ, ਪਰ ਮੈਂ ਕਹਿ ਰਹੀ ਹਾਂ ਮੇਰੇ ਲਈ ਸਤਯੁਗ ਚੱਲ ਰਿਹਾ ਹੈ। ਨਾਲੇ ਫਿਰ ਇਹ ਵੀ ਗੱਲ ਹੈਗੀ ਆ ਭੈਣ ਜੀ, ਸਾਡੀ ਸਾਡਾ ਜਿਹੜੀ ਹਿਊਮਨ ਨੇਚਰ ਹੈ ਨਾ, ਸਾਡੀ ਜਿਹੜੀ ਕੌਨਸ਼ੀਅਸਨੈਸ ਹੈ, ਉਹ ਸਾਰਿਆਂ ਦੀ ਸੇਮ ਹੀ ਹੈ, ਰਾਈਟ? ਹਾਂਜੀ ਬਿਲਕੁਲ। ਇੱਕ ਨਾ ਉਹ ਜਿੱਦਾਂ ਮੈਂ always ਕਹਿੰਦਾ ਕਿ ਇੱਕ ਮੈਂ ਕਿਤੇ ਫੁੱਲ ਦੀ ਖੁਸ਼ਬੂ ਆ ਗਿਆ, ਰਾਈਟ? ਜਿੱਦਾਂ ਹੁਣ ਆਪਣੇ ਮਾਂ ਪਿਓ ਉੱਥੇ ਬੈਠੇ ਆ, ਆਪਣਾ ਆਪਾਂ ਇੱਥੇ ਆਏ, ਤੁਸੀਂ ਵੇਖਿਆ ਰੋਣੇ ਸਭ ਉਹੀ ਹੈ, ਸਭ ਬਿਲਕੁਲ ਸੇਮ, ਕਾਲੇ ਨੀਲੇ ਪੀਲਿਆਂ ਦੇ ਵੀ ਤੇ ਚਿੱਟੇ ਕਾਲੇ ਭੂਰੇ ਉਹਨਾਂ ਦੇ ਵੀ, ਸਭ ਦੇ ਸੇਮ। ਹਾਂਜੀ, ਉਹ ਕਿਉਂ ਨੇ ਕਿ ਸਾਡੀ ਕੌਨਸ਼ੀਅਸਨੈਸ ਇੱਕ ਹੈ। ਹਾਂਜੀ, ਸਾਡੇ ਦੁੱਖ ਤਕਲੀਫਾਂ ਸਭ ਇੱਕ ਹੀ ਨੇ। ਹੁਣ ਜਿਹੜਾ ਬੰਦਾ ਇੱਥੇ ਬੈਠਾ ਆਪਣੇ ਆਪ ਤੇ ਕੰਮ ਕਰ ਰਿਹਾ ਹੈ, ਰਾਈਟ, ਉਹਦੀ ਕੌਨਸ਼ੀਅਸਨੈਸ ਨੇ ਕਿਸੇ ਪਾਸੇ ਤੇ ਜਾਣਾ ਹੀ ਹੈ, ਕਿਸੇ ਨੇ ਕਿਸੇ ਨੂੰ ਅਫੈਕਟ ਕਰਨਾ ਹੀ ਹੈ। ਹਾਂਜੀ, ਲੈਟਸ ਸੇ ਇਹ ਘਰ ਦੇ ਵਿੱਚ ਆਪਾਂ 4 ਬੰਦੇ ਬੈਠੇ ਆ, ਹਾਂਜੀ, 4 ਬੰਦਿਆਂ ਨੇ ਇਹ ਗੱਲ ਨੂੰ ਸਮਝ ਲਿਆ, ਹਾਂਜੀ, ਆਹੀ ਡੀਲ ਕੀਤਾ 10 ਬੰਦਿਆਂ ਨਾਲ, ਹਾਂਜੀ, ਕਿ ਉਹਨਾਂ ਦੇ ਫਰਕ ਪਊਗਾ ਤੇ ਨਹੀਂ ਪਊਗਾ, 2 ਬੰਦਿਆਂ ਦੇ ਵੀ ਪੈ ਜੇ, ਹਾਂਜੀ, 4 ਤੋਂ 2 ਬਣ ਕੇ 6 ਹੋ ਗਏ, ਹਾਂਜੀ, 6 ਤੋਂ ਅੱਗੇ 12, ਹਾਂਜੀ। obviously ਇਹ ਕੌਨਸ਼ੀਅਸ ਚੀਜ਼ ਹੀ ਐਸੀ ਹੈ ਕਿ ਅੱਜ ਇੱਕ ਬੰਦਾ ਇੰਪਰੂਵ ਕਰਦਾ ਆ, ਹਾਂਜੀ, ਤੇ ਉਹਨੇ 2 ਬੰਦਿਆਂ ਨੂੰ ਤੇ ਇਫੈਕਟ ਕਰਨਾ ਹੀ ਕਰਨਾ ਹੈ। ਹਾਂਜੀ ਬਿਲਕੁਲ। ਸਿਰਫ ਗੱਲ ਇਹ ਹੈ ਕਿ ਇਹਨੂੰ ਸਮਝਣ ਦੀ, ਬਿਲਕੁਲ, ਹੈ ਨਾ? ਸੋ ਨਾ ਸਮਝੀ ਗੱਲ ਕੀ ਹੋ ਸਕਦਾ, ਕਿਹੜੇ ਸਮਝ ਇਦਾਂ ਦੇ ਹੈ ਜਿਹਨੂੰ ਦੇਖ ਕੇ ਬੰਦਾ ਕਹਿ ਸਕਦਾ ਹੈ ਕਿ ਯਾਰ ਤੈਨੂੰ ਤੇ ਖਾਸ ਕਰ ਤੈਨੂੰ ਤੇ ਜ਼ਿਆਦਾ ਹੋ ਰਿਹਾ ਹੈ ਜੀ। ਹਾਂਜੀ, ਮੈਨੂੰ ਲੱਗਦਾ ਕਿ ਅੱਜ ਕੱਲ੍ਹ ਦੀ ਲਾਈਫ ਦੇ ਵਿੱਚ ਤਾਂ ਹਰ ਇੱਕ ਨੂੰ ਹੈ, ਕਿਉਂਕਿ ਪਹਿਲਾਂ ਹੁੰਦਾ ਸੀ ਕਿ ਇੱਕ ਲਗਜ਼ਰੀ ਮੈਡੀਟੇਸ਼ਨ ਹੈ, ਪਰ ਹੁਣ ਲਗਜ਼ਰੀ ਨਹੀਂ ਹੈ, ਹੁਣ ਨੈਸੈਸਿਟੀ ਹੈ। ਨੈਸੈਸਰੀ ਹੈ ਹਰ ਬੰਦੇ ਦੇ ਲਈ, ਕਿਉਂਕਿ ਕੋਈ ਵੀ ਬੰਦਾ, ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਬੰਦਾ ਬਿਨਾਂ ਕਿਸੇ ਟੈਨਸ਼ਨ ਤੋਂ ਕੰਮ ਕਰ ਰਿਹਾ ਹੋਊਗਾ। ਅਸੀਂ ਇੱਕ ਛੋਟਾ ਜਿਹਾ ਕੰਮ ਵੀ ਕਰਨਾ ਹੁੰਦਾ ਨਾ, ਸਾਨੂੰ ਉਹਦੀ ਟੈਨਸ਼ਨ ਹੁੰਦੀ ਹੈ। ਈਵਨ ਬੁੜੀਆਂ ਨੂੰ ਤਾਂ ਘਰ ਦੀ ਇਹ ਟੈਨਸ਼ਨ ਹੁੰਦੀ ਹੈ, ਮੈਂ ਅੱਜ ਰਾਤ ਨੂੰ ਦਾਲ ਕੀ ਬਣਾਉਣੀ ਹੈ, ਇਹ ਵੀ ਟੈਨਸ਼ਨ ਹੈ ਨਾ? ਅੱਜ ਕੀ ਬਣਾਵਾਂਗੇ, ਉਹ ਟੈਨਸ਼ਨ ਹੈ। ਮਤਲਬ ਹਰ ਬੰਦਾ ਛੋਟੀ ਛੋਟੀ ਟੈਨਸ਼ਨ ਲੈਂਦਾ ਗਾ। ਖਾਣੀਆਂ 2 ਰੋਟੀਆਂ ਹੀ ਹੈ, ਹਾਂਜੀ, ਟੱਬਰ ਨੂੰ ਗਦੀ ਗਏ ਕਿਉਂ ਤਾਂ ਟਾਈਮ ਵਾਲਾ ਹਾਰਨ ਅੱਛੀ ਹੋ ਰਹੀ ਹੈ। ਕਿੰਨੀਆਂ ਛੋਟੀ ਛੋਟੀਆਂ ਚੀਜ਼ਾਂ ਨੇ, ਹਾਂਜੀ, ਅਸੀਂ ਇਹਨੂੰ ਵੱਡਾ ਬਣਾ ਲੈ, ਬਹੁਤ ਵੱਡਾ ਅਸੀਂ ਬਣਾਇਆ, ਖੁਦ ਬਣਾਇਆ ਅਸੀਂ, ਕਿਸੇ ਨੇ ਹੋਰ ਨਹੀਂ ਬਣਾਇਆ। ਹੁਣ ਜਿਹੜਾ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਉਹ ਕਿਹੜੇ ਸਾਈਨ ਹੁੰਦੇ ਆ ਕਿ ਜਿਹਨੂੰ ਲੱਗੇ ਯਾਰ ਕਿ ਯਾਰ ਜਿੱਦਾਂ ਮੈਂ ਤੁਸੀਂ ਦੇਖਿਆ ਕਿਸੇ ਨੂੰ ਕਦੇ ਨੂੰ ਕਿਹਾ ਹੈ ਉਹ ਕੁੜੀਏ ਉਹ ਭਰਾਵਾ, ਹਾਂਜੀ, ਤੈਨੂੰ ਤਾਂ ਖਾਸ ਕਰ ਤੈਨੂੰ ਤਾਂ ਲੋੜ ਹੈ ਚੀਜ਼ ਦੀ, ਤੂੰ ਧਿਆਨ ਲਾਏਗਾ। ਮੈਂ ਬਹੁਤ ਜਣਿਆਂ ਨੂੰ ਕਹਿੰਦੀ ਹਾਂ, ਬਹੁਤ ਜਣਿਆਂ ਨੂੰ, ਕਿਉਂਕਿ ਜਦੋਂ ਵੀ ਮੇਰੇ ਨਾਲ ਕੋਈ ਗੱਲ ਕਰਦਾ, ਜਦੋਂ ਕਿਸੇ ਨਾਲ ਗੱਲ ਕਰਦੇ ਹਾਂ ਤਾਂ ਉਹਨਾਂ ਦੀਆਂ ਗੱਲਾਂ ਚੋਂ ਬੰਦੇ ਨੂੰ ਪਤਾ ਲੱਗਦਾ ਕਿ ਬੰਦਾ ਥੋੜੀ ਜਿਹੀ ਟੈਨਸ਼ਨ ਚ ਹੈਗਾ, ਥੋੜੀ ਜਿਹੀ ਸਟ੍ਰੈਸ ਲੈ ਰਿਹਾ ਕਿਸੇ ਗੱਲ ਦੀ, ਓਵਰ ਥਿੰਕ ਕਰ ਰਿਹਾ ਹੈਗਾ, ਛੋਟੀ ਛੋਟੀ ਗੱਲ ਤੇ ਗੁੱਸੇ ਹੋ ਰਿਹਾ। ਤਾਂ ਮੈਂ ਕਹਿੰਦਾ ਥੋੜਾ ਜਿਹਾ ਮੈਡੀਟੇਸ਼ਨ ਕਰ ਲਓ, ਬਹੁਤ ਵਧੀਆ। ਪਰ ਕੋਈ ਨਹੀਂ ਸੁਣਦਾ ਮੈਡੀਟੇਸ਼ਨ, ਕਿਉਂਕਿ ਮੈਨੂੰ ਇਹ ਲੱਗਦਾ ਕਿ ਮੈਡੀਟੇਸ਼ਨ ਨੂੰ ਲੋਕ ਇਹ ਸਮਝਦੇ ਨੇ ਕਿ ਮੈਡੀਟੇਸ਼ਨ ਨਾ ਕੋਈ ਧਰਮ ਹੈ ਡਿਫਰੈਂਟ, ਕੋਈ ਅਲੱਗ ਧਰਮ ਹੈ, ਸ਼ਾਇਦ ਕੋਈ ਹੋਰ ਰਿਲੀਜਨ ਹੈਗਾ ਮੈਡੀਟੇਸ਼ਨ, ਪਰ ਮੈਡੀਟੇਸ਼ਨ ਕੋਈ ਰਿਲੀਜਨ ਨਹੀਂ ਹੈ। ਮੈਡੀਟੇਸ਼ਨ ਸਿਰਫ ਸਾਡੇ ਮਾਈਂਡ ਦੀ ਇੱਕ ਪ੍ਰੈਕਟਿਸ ਹੈ। ਮਾਈਂਡ ਦੀ ਪ੍ਰੈਕਟਿਸ ਨਾਲ ਸਾਡਾ ਮਾਈਂਡ ਸ਼ਾਂਤ ਹੁੰਦਾ ਗਾ, ਸਾਡਾ ਮਾਈਂਡ ਹੈਪੀ ਹੁੰਦਾ। ਲੋਕ ਫਿਜ਼ੀਕਲ ਐਕਸਰਸਾਈਜ਼ ਕਰਦੇ ਨੇ, ਯੋਗਾ ਕਰਦੇ ਨੇ, ਜਿਮ ਜਾਂਦੇ ਨੇ ਕਿ ਸਾਡੀ ਬਾਡੀ ਹੈ ਜਿਹੜੀ ਹੈਲਦੀ ਰਹੇ, ਫਿਟ ਰਹੇ, ਪਰ ਮੈਂਟਲੀ ਕੀ ਕਰ ਰਹੇ ਹਾਂ ਅਸੀਂ? ਮਾਈਂਡ ਲਈ ਅਸੀਂ ਕੁਛ ਨਹੀਂ ਕਰ ਰਹੇ। ਮਾਈਂਡ ਲਈ ਮੈਡੀਟੇਸ਼ਨ ਹੈ ਜਿਹੜਾ ਤੁਹਾਡੇ ਮਾਈਂਡ ਨੂੰ ਸਾਫ਼ ਕਰਦਾ, ਕਲੀਨ ਕਰਦਾ, ਤੁਹਾਨੂੰ ਹੈਲਦੀ ਕਰਦਾ। ਸੋ ਮੈਡੀਟੇਸ਼ਨ ਹੈਗਾ ਜਿਹੜਾ, ਉਹ ਤੁਹਾਡੇ ਮੈਂ ਕਹਿੰਦੀ ਕਿ ਹਰ ਚੀਜ਼ ਦੇ ਵਿੱਚ ਇੰਨਾ ਫਰਕ ਪਾਉਂਦਾ ਗਾ, ਇੰਨਾ ਇਫੈਕਟ ਕਰਦਾ ਗਾ ਕਿ ਤੁਹਾਡੀ ਲਾਈਫ ਟੋਟਲੀ ਚੇਂਜ ਹੋ ਜਾਂਦੀ ਹੈ। ਜਿਵੇਂ ਹੁਣ ਮੈਂ ਕਹਿ ਸਕਦੀ ਹਾਂ ਕਿ ਮੇਰੀ ਲਾਈਫ ਇੰਨੀ ਜ਼ਿਆਦਾ ਚੇਂਜ ਹੋ ਗਈ ਹੈ ਨਾ ਕਿ ਮੈਂ ਉਹ ਪਹਿਲਾਂ ਵਾਲੀ ਰਣਵੀਰ ਰਹੀ ਵੀ ਨਹੀਂ ਜੋ ਮੈਂ ਹੁਣ। ਮੈਂ ਵੀ ਪਹਿਲਾਂ ਛੋਟੀ ਛੋਟੀ ਗੱਲ ਤੇ ਇਰੀਟੇਟ ਹੋ ਜਾਂਦੀ ਸੀ, ਕਿਸੇ ਗੱਲ ਤੇ ਗੁੱਸੇ ਵੀ ਹੋ ਜਾਂਦੀ ਸੀ, ਬੱਚੇ ਨੂੰ ਵੀ ਗੁੱਸੇ ਨਾਲ ਬੋਲਦਾ। ਅਸੀਂ ਹਰ ਬੰਦੇ ਨੂੰ ਅਸੀਂ ਚੀਜ਼ਾਂ ਸਿਖਾਉਂਦੇ ਹਾਂ। ਛੋਟੇ ਬੱਚੇ ਨੂੰ ਨਹੀਂ ਪਤਾ ਕਿ ਗੁੱਸਾ ਕਰਨਾ ਕੀ ਹੁੰਦਾ, ਅਸੀਂ ਹੀ ਗੁੱਸਾ ਕਰਦੇ ਹਾਂ, ਉਹ ਸਾਡੇ ਤੋਂ ਸਿੱਖਦਾ, ਫਿਰ ਉਹ ਸਾਨੂੰ ਵਾਪਸ ਦਿੰਦਾ ਗਾ। ਜੋ ਚੀਜ਼ ਅਸੀਂ ਕਹਾਂਗੇ ਉਹ ਸਿੱਖ ਜੂਗਾ, ਸਾਨੂੰ ਉਹਨੂੰ ਸਿਖਾਉਣ ਦੀ ਜ਼ਰੂਰਤ ਨਹੀਂ ਹੈ। ਉਹਨੇ ਸਾਨੂੰ ਸੁਣ ਲਿਆ ਤੇ ਉਹਨੇ ਰਿਪਲਾਈ ਦੇਣਾ ਸਾਨੂੰ। ਲੋਕੀ ਜ਼ਿਆਦਾਤਰ ਕੀ ਕਰਦੇ ਨੇਗੇ ਨਾ, ਆਪਣੇ ਬੱਚਿਆਂ ਨੂੰ ਬਹੁਤ ਕਹਿ ਲਓ ਕਿ ਨਾ ਚਾਹੁੰਦੇ ਹੋਏ ਵੀ ਗਲਤ ਚੀਜ਼ਾਂ ਸਿਖਾ ਦਿੰਦੇ ਨੇਗੇ। ਹੁਣ ਜਿਵੇਂ ਬੱਚਿਆਂ ਨੂੰ ਕਹਿੰਦੇ ਆ ਕਿ ਬੱਚਾ ਨਾ ਸਾਡਾ ਗੱਲ ਨਹੀਂ ਸੁਣਦਾ, ਸ਼ਾਇਦ ਉਹਨੇ ਤੁਹਾਨੂੰ ਦੇਖਿਆ ਤੁਸੀਂ ਕਿਸੇ ਦੀ ਗੱਲ ਨਹੀਂ ਸੁਣ ਰਹੇ, ਹੈ ਨਾ? ਬੱਚਾ ਏਦਾਂ ਹੀ ਲਰਨ ਕਰਦਾ ਗਾ। ਉਹੀ ਗੱਲ ਹੈ ਨਾ ਜਿਵੇਂ ਮੈਂ ਪਹਿਲਾਂ ਦੀ ਗੱਲ ਕਹੀ ਕਿ ਜਿਹੜੀ ਕੌਨਸ਼ੀਅਸਨੈਸ ਹੈ ਨਾ ਸਾਡੀ, ਜਿਹੜੀ ਉਹ ਸਭ ਦੀ ਇੱਕੋ ਜਿਹੀ ਹੈ। ਹਾਂਜੀ, ਉਹੀ ਗੱਲ ਕਿਉਂ ਇੰਨਾ ਹੋ ਜਾਂਦਾ ਹੈ ਕਿ ਇੱਕ ਬੱਚਾ ਜਿੰਨੇ ਕਦੇ ਦੁਨੀਆ ਦਾ ਕੋਈ ਪਤਾ ਨਾ ਹੋਵੇ, ਤੁਹਾਨੂੰ ਨਿੱਕੀ ਨਿੱਕੀ ਗੱਲਾਂ ਦਾ ਪਹਿਲਾਂ ਹੀ ਪਤਾ ਲੱਗੇਗਾ, ਮਾਂ ਦੇ ਢਿੱਡ ਦੇ ਗੱਲਾਂ ਨੂੰ ਉਹੀ ਸਿੱਖੀਆਂ ਨੇ। ਹਾਂਜੀ ਬਿਲਕੁਲ। ਜੇ ਮਾਂ ਨੇ ਸਟ੍ਰੈਸ ਲਈ when she was pregnant, obviously the kids already know ਕਿ ਸਟ੍ਰੈਸ ਕੀ ਚੀਜ਼ ਹੈ। ਉਹਨੇ ਹੱਸਣਾ ਵੀ ਹੈ ਤੇ ਗਾਣਾ ਵੀ, ਉਹਨੇ ਉਹ ਵੀ ਕਰਨਾ ਹੈ, ਤਾਂ ਉਹਨੂੰ ਬੱਚੇ ਨੂੰ ਤਾਂ ਸਭ ਤੋਂ ਪਹਿਲਾਂ ਪਤਾ ਲੱਗਣਾ ਨਾ ਚੀਜ਼ਾਂ ਦਾ। ਬਿਲਕੁਲ ਬਿਲਕੁਲ।
ਤੇ ਇਸ ਚੀਜ਼ਾਂ ਨੂੰ ਸਿਖਾਉਣਾ ਤੇ ਫਿਰ ਦੱਸਣਾ ਇਹ ਸਾਡੀ ਬਹੁਤ ਜ਼ਿਆਦਾ ਜ਼ਰੂਰਤ ਆ ਨਾ, ਰਾਈਟ। ਹਾਂਜੀ ਸਪੈਸ਼ਲੀ ਜਿਹੜੀਆਂ ਆਪਣੇ ਘਰ ਦੇ ਵਿੱਚ ਮਾਵਾਂ ਧੀਆਂ ਜਨਾਨੀਆਂ ਹੁੰਦੀਆਂ ਇਹਨਾਂ ਨੂੰ ਤੇ ਖਾਸ ਕਰਕੇ, ਕਿਉਂਕਿ ਇਹਨਾਂ ਦੇ ਦੁਆਲੇ ਆਲੇ ਦੁਆਲੇ ਹੀ ਸਾਰਾ ਘਰ ਘੁੰਮਦਾ ਹੈ। ਬਿਲਕੁਲ ਹਾਂਜੀ ਜੇ ਘਰ ਦੇ ਵਿੱਚ ਲక్ష్ਮੀ, ਜੇ ਘਰ ਦੇ ਵਿੱਚ ਸਾਡੀ ਮਾਂ, ਘਰ ਦੇ ਵਿੱਚ ਸਾਡੀ ਭੈਣ ਇਹ ਗੱਲਾਂ ਨੂੰ ਸਿੱਖ ਜਾਂਦੀ ਆ ਤੇ ਲਾਈਕ ਸਾਡੀ ਉਹ ਖੁਸ਼ਬੂ ਆ ਤੇ ਫਿਰ ਕੰਮ ਸਾਰੇ ਕਰ ਸਾਰੇ ਪਾਸੇ ਕਰਦੇ। ਇਦਾਂ ਦਾ ਕੋਈ ਤੁਹਾਡਾ ਕਲਾਇੰਟ ਹੈਗਾ ਜਿਹਦੇ ਨਾਲ ਤੁਸੀਂ ਹੁਣ ਕੰਮ ਕਰ ਰਹੇ ਹੋ, ਜਦੋਂ ਨੇ ਪਹਿਲਾਂ ਕੀਤਾ ਆ ਐਂਡ ਉਹਦੇ ਲਈ ਸਭ ਨਾਲੋਂ ਬਹੁਤ ਵੱਡੀ ਹੈਲਪਫੁਲ ਹੋਈ ਹੋਵੇ, ਕੋਈ ਇਦਾਂ ਦੀ ਕੋਈ ਸਟੋਰੀ ਸ਼ੇਅਰ ਕਰਨੀ ਚਾਹੋਗੇ? ਮੈਂ ਵੈਸੇ ਕਾਫੀ ਜਣਿਆਂ ਨੂੰ ਕਿਹਾਗਾ ਮੈਡੀਟੇਸ਼ਨ ਕਰਨ ਨੂੰ। ਜਿਵੇਂ ਮੇਰੀ ਇੱਕ ਫਰੈਂਡ ਹੈ, ਉਹਨੇ ਵੀ ਮੈਨੂੰ ਸੁਣ ਕੇ ਕਰਨਾ ਸ਼ੁਰੂ ਕੀਤਾ ਸੀ ਮੈਡੀਟੇਸ਼ਨ ਜੀ, ਕਿ ਉਹਨੂੰ ਮੈਂ ਖੁਦ ਪਹਿਲਾਂ ਗਾਈਡਡ ਮੈਡੀਟੇਸ਼ਨ ਕਰਾਇਆ 1-2 ਵਾਰੀ, ਤਾਂ ਉਹਨੂੰ ਬਹੁਤ ਵਧੀਆ ਲੱਗਿਆ, ਉਹਨੇ ਸ਼ੁਰੂ ਕੀਤਾ। ਮੈਂ ਆਪਣੀ ਮੰਮੀ ਨੂੰ ਕਰਾਇਆ, ਮੇਰੀ ਭਰਜਾਈ ਨੂੰ ਵੀ ਕਰਾਇਆ। ਉਹਨਾਂ ਨੂੰ ਮੈਂ 1 ਦਿਨ ਕਰਾਇਆ ਸੀ, ਹੁਣ ਉਹ ਕੰਟੀਨਿਊਸਲੀ ਹਰ ਰੋਜ਼ ਕਰਦੀਆਂ ਨੇ ਤੇ ਉਹ ਮੈਨੂੰ ਵੀ ਪੁੱਛਦੀਆਂ ਨੇਗੀਆਂ ਕਿ ਮਤਲਬ ਜੇ ਕਈ ਵਾਰ ਕਿਸੇ ਗੱਲ ਦੇ ਵਿੱਚ ਨਹੀਂ ਪਤਾ ਲੱਗਦਾ, ਕਿਤੇ ਅੜ ਜਾਂਦੀਆਂ ਨੇ ਕਿ ਐਂ ਹੋਇਆ ਸੀ ਮੇਰੇ ਨਾਲ, ਆਹ ਚੀਜ਼ ਹੋਈ ਸੀ, ਕਿਵੇਂ ਇਹ ਠੀਕ ਹੈ ਜਾਂ ਗਲਤ ਹੈ, ਤਾਂ ਮੈਂ ਉਹਨਾਂ ਨੂੰ ਦੱਸਦੀ ਹਾਂ ਕਿ ਠੀਕ ਹੈ, ਇਹ ਸਾਰੇ ਐਕਸਪੀਰੀਅੰਸ ਨੇ, ਇਹਨਾਂ ਦੇ ਵਿੱਚ ਵੀ ਫਸਣਾ ਨਹੀਂ ਆਪਾਂ, ਇਦੋਂ ਅੱਗੇ ਜਾਣਾ। ਮੇਨ ਗੱਲ ਆ ਜਿਹੜੀ ਬਹੁਤ ਸੋਹਣੀ ਚੰਗੀ ਚੀਜ਼ ਯਾਦ ਦਿਲਾਤੀ ਕਿ ਸਾਡੇ ਇਹ ਡਰ ਬੜਾ ਹੈ ਹਨਾ। ਹਾਂਜੀ ਜਦੋਂ ਅਸੀਂ ਕਦੇ ਕੋਈ ਕੰਮ ਕੀ ਬੈਠੇ ਨਾ, ਤੁਹਾਨੂੰ ਲੱਗਦਾ ਸਾਰਾ ਕੁਝ ਉਹਨਾਂ ਨੇ ਕਿਹਾ ਆਜ ਦਾ ਜੱਫਾ ਜਿਹੜਾ ਇਹ ਸ਼ੁਭਾ ਕਿ ਨਹੀਂ। ਹਾਂਜੀ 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 ਇਹ ਸਮਝਾਓ ਨੂੰ ਮਾੜਾ ਜਿਹਾ ਕਿ ਇਹ ਕਿੰਨਾ ਸਹੀ ਹੈ ਤੇ ਕਿੰਨਾ ਗਲਤ। ਉਹੀ ਸਾਡਾ ਮਾਈਂਡ ਹੈ ਨਾ, ਜਿਹੜਾ ਮਾਈਂਡ ਇੰਨਾ ਭਰਿਆ ਹੋਇਆਗਾ, ਸਾਡਾ ਮਾਈਂਡ, ਅਸੀਂ ਇਨਫੋਰਮੇਸ਼ਨ ਇੰਨੀ ਇਕੱਠੀ ਕਰੀ ਜਾਂਦੇ ਹਾਂ ਕਿ ਮਾਈਂਡ ਨੂੰ ਭਰੀ ਜਾਂਦੇ ਹਾਂ। ਉਹ ਜਿਹੜਾ ਸਾਡਾ ਮਾਈਂਡ ਭਰਿਆ ਹੋਇਆ ਉਹੀ ਅੰਦਰ ਡਰ ਕ੍ਰੀਏਟ ਕਰਦਾਗਾ। ਜਦੋਂ ਮਾਈਂਡ ਨੂੰ ਜਿਵੇਂ ਸਾਫ਼ ਕਰਨਾ ਸ਼ੁਰੂ ਕਰਾਂਗੇ ਤਾਂ ਸਾਡੇ ਡਰ ਨਿਕਲਣੇ ਫੇਰ ਹੀ ਸ਼ੁਰੂ ਹੋ ਜਾਣਗੇ। ਪਹਿਲਾਂ ਤਾਂ ਕੋਈ ਵੀ ਬੰਦਾ, ਕਈ ਵਾਰ ਕਿਸੇ ਬੰਦੇ ਨੂੰ ਤਾਂ ਹੁੰਦਾ ਕਿ ਮੈਂ ਅੱਖਾਂ ਮੀਚ ਕੇ ਬੈਠਿਆ ਨਾ ਜੇ, ਬਈ ਪਤਾ ਨਹੀਂ ਕੀ ਹੋ ਜਾਊਗਾ, ਮੈਂ ਤਾਂ ਮਰ ਮੁਰ ਨਾ ਜਾਵਾਂ ਕਿਤੇ। ਮੈਨੂੰ ਇੱਕ ਕੁੜੀ ਮਿਲੀ ਗੁਰਦੁਆਰਾ ਸਾਹਿਬ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੂੰ ਥੋੜੀ ਦੇਰ ਬੈਠਿਆ ਕਰ। ਕਹਿੰਦੀ ਮੇਰੇ ਤੋਂ ਤਾਂ ਅੱਖਾਂ ਨਹੀਂ ਮੀਚ ਕੇ ਬੈਠੀਆਂ ਜਾਂਦੀਆਂ, ਮੈਂ ਅੱਖਾਂ ਮੀਚ ਕੇ ਬੈਠ ਨਹੀਂ ਸਕਦੀ। ਮੈਂ ਕਿਹਾ ਕੀ ਹੁੰਦਾ? ਕਹਿੰਦੀ ਪਤਾ ਨਹੀਂ, ਮੈਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ। ਮੈਂ ਕਿਹਾ ਡਰ ਲੱਗਦਾ? ਕਹਿੰਦੀ ਨਹੀਂ ਡਰ ਨਹੀਂ। ਮੈਂ ਕਿਹਾ ਜਿਹੜੀ ਘਬਰਾਹਟ ਹੁੰਦੀ ਉਹ ਡਰ ਹੈ। ਨਹੀਂ ਕਹਿੰਦੀ ਡਰ ਤਾਂ ਮੈਨੂੰ ਲੱਗਦਾ ਨਹੀਂ। ਮੈਂ ਕਿਹਾ ਤੈਨੂੰ ਘਬਰਾਹਟ ਹੁੰਦੀ ਹੈ, ਇਟ ਮੀਨਸ ਤੈਨੂੰ ਡਰ ਲੱਗ ਰਿਹਾ। ਹੁਣ ਡਰ ਕਿਸ ਚੀਜ਼ ਦਾ? ਵੀ ਮੈਂ ਅੱਖਾਂ ਬੰਦ ਕਰ ਲੂੰ, ਮੈਨੂੰ ਕੁਛ ਡਰ, ਸਭ ਤੋਂ ਮੇਨ ਡਰ ਕੀ ਆ? ਮੈਨੂੰ ਮਰ ਨਾ ਜਾਵਾਂ ਮੈਂ ਕਿਤੇ, ਮੌਤ ਦਾ ਹੀ ਡਰ ਹੈ ਨਾ, ਹੋਰ ਤਾਂ ਕੋਈ ਡਰ ਨਹੀਂ ਹੋ ਸਕਦਾ। ਮੈਂ ਅੱਖਾਂ ਬੰਦ ਕਰੂੰ ਮੈਂ ਮਰ ਜਾਊਂ। ਤੁਸੀਂ ਕੁਛ ਵੀ ਕਰੋ, ਜਦੋਂ ਮੌਤ ਨੇ ਆਉਣਾ ਉਹ ਤਾਂ ਉਦੋਂ ਹੀ ਆਉਣਾ, ਪਰ ਤੁਹਾਡੇ ਅੱਖਾਂ ਬੰਦ ਕਰਨ ਨਾਲ ਮੌਤ ਨਹੀਂ ਆਉਂਦੀ। ਤੁਹਾਡੇ ਅੱਖਾਂ ਬੰਦ ਕਰਨ ਨਾਲ ਤੁਹਾਨੂੰ ਕੁਛ ਨਹੀਂ ਹੁੰਦਾ, ਸਿਰਫ ਡਰ ਹੈ ਸਾਡੇ ਅੰਦਰ। ਹਾਂਜੀ ਨੂੰ ਵੇਖ ਕੇ ਮੈਂ ਸੇਫ ਹਾਂ। ਹਾਂਜੀ ਪਰ ਗੱਲ ਇਹ ਆ ਜਾਂਦੀ ਕਿ ਇਹ ਜਿਹਨੂੰ ਮੌਤ ਨੇ ਆਉਣਾ ਉਹਨੇ ਉਦੋਂ ਆਉਣਾ ਹੀ ਆਉਣਾ, ਚਾਹੇ ਤੁਸੀਂ ਅੱਖਾਂ ਬੰਦ ਕੀਤੀਆਂ ਚਾਹੇ ਅੱਖਾਂ ਖੋਲੀਆਂ। ਹਾਂਜੀ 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 ਸਾਡੇ ਜਿਹੜਾ ਡਰ ਹੈ ਨਾ, ਇਹ ਡਰ ਦਾ ਇੱਕ ਏਦਾਂ ਦੀ ਬਲਾ ਬਣ ਚੁੱਕੀ ਹੈ, ਜਿਹੜੀ ਸਭ ਤੋਂ ਵੱਡੀ ਚੀਜ਼ ਤੇ ਇਹੀ ਹੈ। ਅੱਛਾ ਜੇ ਮੈਂ ਇਹ ਚੀਜ਼ ਕੀਤੀ ਤੇ ਕਿਤੇ ਮੈਂ ਕੁਛ ਮੇਰੇ ਚ ਆ ਨਾ ਜਾਵੇ, ਜਾਂ ਮੈਂ ਕੁਛ ਮੇਰੇ ਚ ਨਿਕਲ ਨਾ ਜਾਵੇ। ਅੱਛਾ ਜੇ ਮੈਂ ਬੈਠ ਕਿਤੇ ਕੋਈ ਆ ਕੇ ਕੋਈ ਚਪੇੜ ਨਾ ਕੱਢ, ਕੋਈ ਦਾਗ ਨਾ ਕੱਢ ਮਾਰੇ, ਕੋਈ ਕੁਛ ਨਾ ਕਰ ਪਏ, ਉਹੀ ਗੱਲਾਂ ਕਿਉਂਕਿ ਸੁਣੀ ਸੀ, ਇਹੀ ਕੁਛ ਸੁਣਿਆ। ਹਾਂਜੀ ਇਹਦੇ ਵਿੱਚ ਜਦੋਂ ਆਪਾਂ ਡਰ ਦੀ ਗੱਲ ਕੀਤੀ ਹੈ, ਹਾਂਜੀ, ਕੀ ਮੈਡੀਟੇਸ਼ਨ ਦੇ ਲਈ ਕਿਸੇ ਧਰਮ ਦਾ ਕੋਈ ਲੈਣਾ ਦੇਣਾ ਹੈਗਾ? ਇਹ ਕਿਸੇ ਨੂੰ ਕੋਈ ਹੋਰ ਚੀਜ਼ ਦਾ ਕੋਈ ਲੈਣਾ ਦੇਣਾ ਹੈ? ਤੇ ਮੈਡੀਟੇਸ਼ਨ ਸਿਰਫ ਇੱਕ ਨਾਰਮਲ ਕਨਸੈਪਟ, ਇੱਕ ਟੈਕਨੀਕ ਆ ਜਿਹੜੀ ਕਿ ਤੁਹਾਨੂੰ ਐਜ਼ ਇੱਕ ਬੈਟਰ ਹਿਊਮਨ ਬੀਇੰਗ ਬਣਾਉਂਦੀ ਹੈ, ਤੁਹਾਡੇ ਜਿਹੜੇ ਥਾਟਸ ਆ ਉਹਨਾਂ ਤੇ ਥੋੜਾ ਜਿਹਾ ਕਾਬੂ ਪਾਉਂਦੀ ਹੈ, ਜਾਂ ਤੁਹਾਡੇ ਮਾਈਂਡ ਨੂੰ ਫਰੈਸ਼ ਕਰਦੀ ਹੈ। ਮੈਡੀਟੇਸ਼ਨ ਦਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਹੁਣ ਅਸੀਂ ਜਿਹੜੇ ਧਰਮ ਦੇ ਵਿੱਚ ਅਸੀਂ ਰਹਿੰਦੇ ਹੁੰਦੇ ਨਾ, ਅਸੀਂ ਉਹਨੂੰ ਮੈਡੀਟੇਸ਼ਨ ਦੇ ਨਾਲ ਜੋੜ ਦਿੰਦੇ ਹਾਂ, ਪਰ ਮੈਡੀਟੇਸ਼ਨ ਦਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਮੈਡੀਟੇਸ਼ਨ ਸਿਰਫ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਮੈਡੀਟੇਸ਼ਨ ਸਿਰਫ ਇੱਕ ਪ੍ਰੈਕਟਿਸ ਹੈਗੀ ਸਾਡੇ ਮਾਈਂਡ ਨੂੰ ਟ੍ਰੇਨਡ ਕਰਨ ਦੇ ਲਈ, ਸਾਡੇ ਮਾਈਂਡ ਨੂੰ ਸ਼ਾਂਤ ਕਰਨ ਦੇ ਲਈ। ਹੋਰ ਮੈਡੀਟੇਸ਼ਨ ਕੁਛ ਨਹੀਂ ਹੈ, ਸਿਰਫ ਆਪਣੇ ਮਾਈਂਡ ਨੂੰ ਸ਼ਾਂਤ ਕਰੋ। ਮੈਡੀਟੇਸ਼ਨ ਦੇ ਨਾਲ ਕਿਸੇ ਇਹ ਨਹੀਂ ਹੈਗਾ ਕਿ ਮੈਂ ਜੇ ਮੈਡੀਟੇਸ਼ਨ ਕਰਨ ਬੈਠਿਆ ਪਤਾ ਨਹੀਂ ਮੈਂ ਕਿਹੜੇ ਧਰਮ ਨਾਲ ਅਟੈਚ ਹੋ ਜਾਊਂਗਾ। ਮੈਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਮੈਡੀਟੇਸ਼ਨ ਕਰਨਾ ਸ਼ੁਰੂ ਕਰਦੇ ਹਾਂ, ਜਾਂ ਕਹਿ ਲਓ ਮੈਡੀਟੇਸ਼ਨ ਜਾਂ ਤਾਂ ਇੱਕ ਹੈਲਥ ਬੇਸ ਤੇ ਮੈਡੀਟੇਸ਼ਨ ਕਰ ਸਕਦੇ ਹਾਂ ਕਿ ਅਸੀਂ ਆਪਣੀਆਂ ਹੀਲਿੰਗਸ ਕਰ ਸਕਦੇ ਹਾਂ, ਇਮੋਸ਼ਨਲ ਹੀਲਿੰਗ ਕਰ ਸਕਦੇ ਹਾਂ, ਅਸੀਂ ਆਪਣੀ ਮੈਂਟਲ ਹੀਲਿੰਗ ਕਰ ਸਕਦੇ ਹਾਂ, ਫਿਜ਼ੀਕਲ ਹੀਲਿੰਗ ਵੀ ਕਰ ਸਕਦੇ ਹਾਂ। ਇੱਕ ਉਹਦਾ ਅਲੱਗ ਹੀ ਕੰਸੈਪਟ ਹੈ ਸਪਿਰਿਚੁਅਲ ਵੇ। ਤੁਸੀਂ ਪਰਮਾਤਮਾ ਨਾਲ ਕਨੈਕਟ ਹੋਣਾ ਚਾਹੁੰਦੇ ਹੋ, ਉਹ ਅਲੱਗ ਚੀਜ਼ ਆ। ਉਹ ਕੋ ਕਰਨਾ ਚਾਹੁੰਦਾ ਉਹ ਕਰੋ, ਉਹਦੀਆਂ ਅਲੱਗ ਟੈਕਨੀਕਸ ਨੇਗੀਆਂ। ਤੁਸੀਂ ਸਿਰਫ ਮਾਈਂਡ ਤੇ ਕੰਮ ਕਰਨਾ ਚਾਹੁੰਦੇ ਹੋਗੇ, ਤੁਸੀਂ ਇਹਦੇ ਤੇ ਕੰਮ ਕਰ ਸਕਦੇ ਹੋ, ਕਿਉਂਕਿ ਮੈਡੀਟੇਸ਼ਨ ਤੁਹਾਨੂੰ ਐਂ ਥੋੜ੍ਹਾ ਕਿ ਤੁਹਾਨੂੰ ਖਿੱਚ ਕੇ ਲੈ ਕੇ ਜਾਊਗਾ, ਇੱਧਰ ਨੂੰ ਲੈ ਕੇ ਜਾਊਗਾ। ਜਿਹੜੀ ਚੀਜ਼ ਤੇ ਤੁਸੀਂ ਫੋਕਸ ਕਰੋਗੇ ਤੁਹਾਨੂੰ ਉਸ ਪਾਸੇ ਕਲੀਅਰ ਕਰਦਾ ਜਾਊਗਾ, ਉਸ ਪਾਸੇ ਕਲੀਨ ਕਰਦਾ ਜਾਊਗਾ। ਹੁਣ ਜਿਵੇਂ ਮੇਰਾ ਮੈਡੀਟੇਸ਼ਨ ਦਾ, ਮੈਂ ਤੁਹਾਨੂੰ ਦੱਸਿਆ ਕਿ ਮੇਰਾ ਮੈਡੀਟੇਸ਼ਨ ਦਾ ਪਰਮਾਤਮਾ ਨਾਲ ਲਗਾਵ ਸੀਗਾ, ਮੈਂ ਤਾਂ ਸ਼ੁਰੂ ਕੀਤਾ। ਤਾਂ ਇਹਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਧਰਮ ਦਾ ਹੈਗਾ, ਤੁਸੀਂ ਕਿਸੇ ਧਰਮ ਨੂੰ ਵਿੱਚ ਵੜਨ ਦੀ ਜ਼ਰੂਰਤ ਨਹੀਂ ਆ।
ਜੀ ਸਿਰਫ ਮੈਡੀਟੇਸ਼ਨ ਆਪਦੇ ਆਪ ਲਈ ਖੁਦ ਲਈ ਕਰੋ, ਆਪ ਨੂੰ ਇੰਪਰੂਵ ਕਰਨ ਲਈ। ਜਿਹੜਾ ਤੁਸੀਂ ਅੱਜ ਇਹਦੇ ਕਾਉਂਸਲਰ ਹੋ, ਰਾਈਟ, ਯੂ ਟੀਚ ਦੈਟ ਰਾਈਟ ਟੂ ਦ ਪੀਪਲ। ਹਾਂਜੀ, ਹੁਣ ਕੀ ਟੀਚਰ ਦਾ ਹੋਣਾ ਜ਼ਰੂਰੀ ਹੈ ਇਹਦੇ ਵਿੱਚ? ਜਿਵੇਂ ਕਹਿੰਦੇ ਨੇ ਆਪਣੇ ਕਿ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ, ਗੁਰੂ ਬਿਨਾਂ ਗਤੀ ਨਹੀਂ, ਹਨਾ। ਉਹ ਕਿਉਂ ਕਹਿੰਦੇ ਨੇ? ਕਿਉਂਕਿ ਇੱਕ ਗੁਰੂ ਤੁਹਾਡੇ ਲਈ ਉਹ ਇੱਕ ਟੀਚਰ ਵਾਂਗੂ ਉਹ ਰੋਲ ਕਰਦਾ ਹੈ ਕਿ ਜਿਹੜੀ ਚੀਜ਼ ਤੁਸੀਂ ਕਈ ਵਾਰ ਅਵੇਸਲੇ ਹੋ ਜਾਂਦੇ ਹੋ ਕਰਨ ਦੇ ਲਈ ਕਿ ਨਹੀਂ ਯਾਰ ਮੈਂ ਨਹੀਂ ਕਰਦਾ, ਅੱਜ ਨਹੀਂ ਕਰਦਾ, ਬਾਅਦ ਚ ਕਰਦਾ, ਪਰ ਟੀਚਰ ਤੁਹਾਨੂੰ ਕਹੂਗਾ ਕਿ ਨਹੀਂ ਹੁਣੇ ਹੀ ਕਰ। ਮਤਲਬ ਇੱਕ ਪੂਰੇ ਗਾਈਡੈਂਸ ਦੇ ਨਾਲ ਜਦੋਂ ਤੁਸੀਂ ਕਰਦੇ ਹੋ ਫਿਰ ਤੁਸੀਂ ਉਹ ਚੀਜ਼ ਤੋਂ ਉੱਭਰ ਪਾਉਂਦੇ ਹੋ। ਨਹੀਂ, ਸਾਡਾ ਮਾਈਂਡ ਇਹੋ ਜਗ੍ਹਾ ਕਿ ਅਸੀਂ ਕਹਿੰਦੇ ਨੇ ਚਲੋ ਮੈਂ ਬਾਅਦ ਚ ਕਰ ਲਵਾਂਗਾ। ਗੁਰੂ ਤੁਹਾਨੂੰ ਉਹ ਚੀਜ਼ਾਂ, ਜਾਂ ਫਿਰ ਅਸੀਂ ਕਈ ਵਾਰ ਮੈਡੀਟੇਸ਼ਨ ਦੇ ਵਿੱਚ ਜਦੋਂ ਤੁਸੀਂ ਤੁਰਦੇ ਹੋ ਨਾ, ਬਹੁਤ ਸਾਰੇ ਇਹੋ ਜਿਹੇ ਉਤਰਾਅ ਚੜਾਅ ਆਉਂਦੇ ਨੇ ਉਹਦੇ ਵਿੱਚ ਕਿ ਤੁਹਾਡਾ ਇੱਕ ਵਾਰੀ ਮਨ ਐਂ ਕਰਦਾ ਵੀ ਮੈਂ ਨਹੀਂ ਕਰਨਾ ਕੁਛ ਵੀ, ਮੈਂ ਨਹੀਂ ਕਰਨਾ, ਬਸ ਖਤਮ। ਤੁਹਾਨੂੰ ਗੁਰੂ ਉੱਥੇ ਕਿੱਕ ਮਾਰਦਾ ਇੱਕ ਕਿ ਨਹੀਂ ਕਰ। ਗੁਰੂ ਦੀ ਤਾਂ ਜ਼ਰੂਰਤ ਹੈਗੀ, ਅਦਰਵਾਈਜ਼ ਗੁਰੂ ਦੀ ਕੋਈ ਜ਼ਰੂਰਤ ਨਹੀਂ ਹੈਗੀ, ਤੁਸੀਂ ਆਪ ਵੀ ਕਰ ਸਕਦੇ। ਹੁਣ ਜਿਵੇਂ ਮੈਂ ਕਹਾਂ ਮੇਰਾ ਕੋਈ ਗੁਰੂ ਤਾਂ ਹੈ ਨਹੀਂ ਆ, ਮੇਰਾ ਗੁਰੂ ਉਹ ਪਰਮਾਤਮਾ ਖੁਦ ਆਪ ਹੈ। ਮੈਂ ਉਹਦੇ ਤੋਂ ਹੀ ਹੈਲਪ ਮੰਗਦੀ ਹਾਂ ਕਿ ਤੂੰ ਹੀ ਮੇਰੀ ਹੈਲਪ ਕਰ, ਅੱਗੇ ਮੈਂ ਕੀ ਕਰਨਾ, ਔਰ ਉਹ ਸੱਚੀ ਹੈਲਪ ਕਰਦਾ। ਮੈਨੂੰ ਤੇ ਇਹ ਵੀ ਹੈ ਨਾ ਕਿ ਜਿੱਦਾਂ ਕੋਈ ਸ਼ੁਰੂ ਕੀਤਾ ਕਿਸ ਨੇ, ਰਾਈਟ, ਹਾਂਜੀ, it's very easy, this is what I think, right? It's so easy to watch some videos today and then start working on it, and then you might have some experiences, or it will happen, right? Because you are playing with the thoughts, right? There's gonna be only a different experience. ਹਾਂਜੀ, Now ਤੁਹਾਨੂੰ ਐਕਸਪੀਰੀਅੰਸ ਹੈ, ਕਿਹਦੇ ਨਾਲ ਗੱਲ ਕਰੂੰਗਾ ਉਹਦੇ ਬਾਰੇ? ਆਪਣੇ ਘਰ ਵਾਲੇ ਨਾਲ ਜਾਂ ਆਪਣੀ ਘਰ ਵਾਲੀ ਨਾਲ, ਜਿਹੜਾ ਕਿ ਉਸ ਚੀਜ਼ ਬਾਰੇ ਸੋਚ ਵੀ ਨਹੀਂ ਰਿਹਾ ਹੈ। ਹਾਂਜੀ, ਇੱਕ ਜਿਹੜਾ ਬੰਦਾ ਸਪੈਸ਼ਲਿਸਟ ਹੈ, ਜਿਹੜਾ ਕੋਈ ਟੀਚਰ ਹੈ, ਜਿਹੜਾ ਚੀਜ਼ ਦੇ ਫੀਲਡ ਦੇ ਵਿੱਚ ਹੈ, ਉਹਨੂੰ ਤਾਂ ਐਕਸਪੀਰੀਅੰਸ ਹੋਇਆ ਹੋਣਾ, ਹਾਂਜੀ, ਰਾਈਟ? ਹਾਂਜੀ, ਉਹ ਫਿਰ ਤੁਹਾਨੂੰ ਦੱਸ ਵੀ ਸਕਦਾ ਹੈ, ਉਹ ਤੁਹਾਨੂੰ ਦੱਸ ਵੀ ਸਕਦਾ। ਹਾਂਜੀ, ਮੈਂ ਮਾਤਾ ਨੂੰ ਕਈ ਵਾਰ ਆਪਣੀ ਗੱਲਾਂ ਕਰ ਦਿੰਦਾ ਕਿ ਮਾਤਾ ਮੈਨੂੰ ਇਦਾਂ ਆਇਆ, ਪੁੱਤ ਘਬਰਾ ਨਾ, ਹਾਂਜੀ, ਇਸ ਪਾਰਟ ਆਫ ਦੈਟ, ਰਾਈਟ? ਪਰ ਸ਼ੁਰੂ ਹਾਂਜੀ, ਹਾਂਜੀ, ਉਹ ਮੇਰੀ ਮਾਤਾ ਮੇਰੇ ਦੱਸਦੀ ਰਹਿੰਦੀ ਸੀ ਜਾਂ ਇਦਾਂ ਹਾਂਜੀ, ਇਦਾਂ ਹਾਂਜੀ, ਹੁੰਦਾ ਆ, ਮਨ ਇਦਾਂ ਫੀਲ ਕਰਾਉਂਦਾ ਆ, ਰਾਈਟ? ਹਾਂਜੀ, ਮੈਨੂੰ ਲੱਗਦਾ ਕਿ ਉਹਦੇ ਵਿੱਚ ਟੀਚਰ ਦਾ ਹੋਣਾ, ਉਹਦਾ ਇੰਪੋਰਟੈਂਸ ਥੋੜੀ ਜ਼ਿਆਦਾ ਬਣ ਜਾਂਦੀ ਹੈ। ਹਾਂਜੀ, ਉਹੀ ਮਤਲਬ ਤੁਸੀਂ ਆਪਣੇ ਐਕਸਪੀਰੀਅੰਸ ਸ਼ੇਅਰ ਕਰ ਸਕਦੇ ਹੋ, ਉਹਨਾਂ ਨੂੰ ਪੁੱਛ ਸਕਦੇ ਹੋ ਕਿ ਮੇਰੇ ਨਾਲ ਆਹ ਚੀਜ਼ ਹੋ ਰਹੀ ਹੈ, ਮੈਂ ਅੱਗੇ ਕਿਵੇਂ ਕਰਾਂ। ਜੀ, ਤਾਂ ਜਿਹੜਾ ਬੰਦਾ ਉਸ ਚੀਜ਼ ਨੂੰ ਕਰ ਰਿਹਾ, ਜਿਹੜਾ ਉਹਦਾ ਮਤਲਬ ਕਹਿ ਲਓ ਉਹਦੇ ਕੋਲ ਇੱਕ ਐਕਸਪੀਰੀਅੰਸ ਹੈ, ਤੁਹਾਨੂੰ ਉਹੀ ਦੱਸ ਸਕਦਾ, ਦੂਸਰਾ ਤਾਂ ਤੁਹਾਨੂੰ ਨਹੀਂ ਦੱਸ ਸਕਦਾ। ਮੈਂ ਸਕੂਲ ਦੇ ਵਿੱਚ ਟੀਚਰ ਹੈ, ਜੇ ਸਕੂਲ ਦੇ ਵਿੱਚ ਟੀਚਰ ਮੈਥ ਦਾ ਕੋਈ ਟੀਚਰ ਹੈ, ਤੁਹਾਨੂੰ ਮੈਥ ਦਾ ਟੀਚਰ ਹੀ ਮੈਥ ਸਮਝਾ ਸਕਦਾ, ਦੂਜਾ ਨਹੀਂ ਸਮਝਾ ਸਕਦਾ। ਅੱਜ ਦੇ ਟਾਈਮ ਦੇ ਵਿੱਚ ਤੁਸੀਂ ਕੀ ਕਰਦੇ ਹੋ? ਕਿੱਥੇ ਤੁਹਾਡੀ ਕਲਾਸਿਸ ਹੁੰਦੀਆਂ ਹੈ? ਕੀ ਕਰਦੇ ਜੇ ਕਿਤੇ ਬੰਦਾ ਕਨੈਕਟ ਕਰਨਾ ਹੋਵੇ, ਕਿੱਦਾਂ ਕੋਈ ਬੰਦਾ ਕਨੈਕਟ ਕਰ ਸਕਦਾ ਆ? ਕਿੱਥੇ ਤੁਸੀਂ ਬੇਸਡ ਹੋ, ਕੀ ਕਰਦੇ ਹੋ, ਉਹਦੇ ਬਾਰੇ ਥੋੜਾ ਜਿਹਾ ਐਂਡ ਦੇ ਵਿੱਚ ਦੱਸੋ। ਹਾਂਜੀ, ਮੈਂ ਬ੍ਰਿਸਬੇਨ ਦੇ ਵਿੱਚ ਰਹਿੰਦੀ ਹਾਂ। ਮੈਂ ਹੁਣ ਆਨਲਾਈਨ ਮੈਡੀਟੇਸ਼ਨ ਦੀਆਂ ਕਲਾਸਿਸ ਸ਼ੁਰੂ ਕੀਤੀਆਂ ਨੇ ਤੇ ਇਨ ਪਰਸਨ ਵੀ ਕੀਤੀਆਂ ਨੇਗੀਆਂ। ਜੇ ਕਿਸੇ ਨੇ ਮਤਲਬ 1-to-1 ਕਲਾਸ ਲੈਣੀ ਹੈਗੀ ਆਨਲਾਈਨ ਜਾਂ ਇਨ ਪਰਸਨ, ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਨੇ। ਹੁਣ ਇੱਕ ਮੇਰਾ 20 ਤਰੀਕ ਨੂੰ ਮੈਂ ਇੱਕ ਈਵੈਂਟ ਰੱਖਿਆ ਆਪਣੇ ਜ਼ਲਮੀਅਰ ਹਾਲ ਦੇ ਵਿੱਚ। ਉਹ ਹਾਲ, ਹਾਂਜੀ, ਉੱਥੇ 20 ਤਰੀਕ ਨੂੰ 5 ਵਜੇ ਹੈ ਸ਼ਾਮ ਨੂੰ। ਸੈਸ਼ਨ ਵੈਸੇ ਇੰਗਲਿਸ਼ 'ਚ ਹੀ ਹੋਊਗਾ, ਮਤਲਬ ਕੋਈ ਵੀ ਜੁਆਇਨ ਕਰ ਸਕਦਾ ਆ ਕੇ। ਤਾਂ ਆਪਾਂ ਕੰਟੈਕਟ ਡਿਟੇਲਸ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦਾਂਗੇ, ਤਾਂ ਕੰਟੈਕਟ ਕਰ ਸਕਦੇ ਨੇ ਮੇਰੇ ਨਾਲ। ਉਹਦੇ ਵਿੱਚ ਕੀ ਤੁਸੀਂ ਕਰਦੇ ਕੀ ਹੋ ਸ਼ਾਰਟ ਦੇ ਵਿੱਚ? ਹਾਂਜੀ, ਮੈਂ ਉਹਦੇ ਵਿੱਚ ਪਹਿਲਾਂ ਗਾਈਡਡ ਬੋਡੀ ਰਿਲੈਕਸੇਸ਼ਨ ਮੈਡੀਟੇਸ਼ਨ ਕਰਾਉਂਗੀ, ਕਿਉਂਕਿ ਸ਼ੁਰੂਆਤ ਉੱਥੋਂ ਹੀ ਕਰਨੀ ਚਾਹੀਦੀ ਆ। ਸਾਡਾ ਮਾਈਂਡ ਓਨੀ ਦੇਰ ਚੁੱਪ ਨਹੀਂ ਕਰਦਾ ਜਿੰਨੀ ਦੇਰ ਅਸੀਂ ਬੋਡੀ ਨੂੰ ਨਹੀਂ ਸਟਿਲ ਕਰ ਲਾਂਦੇ। ਪਹਿਲਾਂ ਜੇ ਸਾਡੀ ਬੋਡੀ ਸ਼ਾਂਤ ਹੋਣੀ, ਬੋਡੀ ਸਟਿਲਨੈਸ ਹੋਣੀ ਜ਼ਰੂਰੀ ਆ ਮਾਈਂਡ ਨੂੰ ਸ਼ਾਂਤ ਕਰਨ ਦੇ ਲਈ, ਨਹੀਂ ਤਾਂ ਫਿਰ ਸਾਡਾ ਧਿਆਨ ਬੋਡੀ 'ਚ ਰਹਿੰਦਾ। ਪਹਿਲਾਂ ਬੋਡੀ ਰਿਲੈਕਸੇਸ਼ਨ ਦੀ ਟੈਕਨੀਕਸ, ਜਿਵੇਂ ਥੋੜੀ ਬਰੀਥਿੰਗ ਦੀ ਟੈਕਨੀਕਸ ਹੋਊਗੀ, ਫਿਰ ਬੋਡੀ ਰਿਲੈਕਸੇਸ਼ਨ ਹੋਊਗੀ, ਫਿਰ ਮਾਈਂਡਫੁਲਨੈਸ, ਚਲੋ ਫਿਰ ਮਨ ਦੇ ਉੱਪਰ ਧਿਆਨ ਦੇਣਾ ਗਾ। ਜੇ ਤੁਸੀਂ ਚਾਹੋ ਤਾਂ ਆਪਾਂ 2 ਮਿੰਟ ਲਈ ਇੱਥੇ ਮੈਡੀਟੇਸ਼ਨ ਤੁਹਾਨੂੰ ਪ੍ਰੈਕਟਿਸ ਕਰਾ ਸਕਦੇ ਹਾਂ ਤੇ ਨਾਲੇ ਆਡੀਅנס ਵੀ ਕਰ ਸਕਦੀ ਆ। ਹਾਂਜੀ, ਤੁਸੀਂ ਆਪਣਾ ਪੂਰਾ ਧਿਆਨ ਪਹਿਲਾਂ ਆਪਣੀ ਇੱਕ ਵਾਰ ਅੱਖਾਂ ਬੰਦ ਕਰਕੇ, ਰੀੜ੍ਹ ਦੀ ਹੱਡੀ ਨਾ, ਸਪੈਸ਼ਲੀ ਰੀੜ੍ਹ ਦੀ ਹੱਡੀ ਸਾਡੀ ਸਿੱਧੀ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਸਾਡੀ ਰੀੜ੍ਹ ਦੀ ਹੱਡੀ ਸਿੱਧੀ ਹੁੰਦੀ ਆ ਨਾ, ਤਾਂ ਜਿਹੜੇ ਸਾਡੀ ਕੰਸਨਟ੍ਰੇਸ਼ਨ ਉਹ ਜ਼ਿਆਦਾ ਵੱਧ ਜਾਂਦੀ ਹੈ। ਕਹਿੰਦੇ ਜਦੋਂ ਬੰਦਾ ਇਦਾਂ ਕਰਕੇ ਬੈਠਦਾ, ਇਟ ਮੀਨਸ ਬੰਦਾ ਟੈਨਸ਼ਨ ਦੇ ਵਿੱਚ ਹੈ। ਜੇ ਤੁਸੀਂ ਟੈਨਸ਼ਨ ਦੇ ਵਿੱਚੋਂ ਆਟੋਮੈਟਿਕ ਤੁਹਾਡੀ ਟੈਨਸ਼ਨ ਥੋੜੀ ਜਿਹੀ ਹੱਦ ਤੱਕ ਗਾਇਬ ਹੋ ਜੂ ਜੇ ਤੁਸੀਂ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਬੈਠ ਜਾਓਗੇ। ਤਾਂ ਪਹਿਲਾਂ ਰੀੜ੍ਹ ਦੀ ਹੱਡੀ ਸਿੱਧੀ, ਤੇ ਫਿਰ ਆਪਣੇ ਹੱਥਾਂ ਨੂੰ ਆਪਾਂ ਇੱਕ ਦੂਸਰੇ ਨਾਲ ਇਸ ਤਰ੍ਹਾਂ ਮਿਲ ਲੈਣਾ ਗਾ, ਤੇ ਆਈਜ਼ ਕਲੋਜ਼ ਕਰ ਲੈਣੀਆਂ ਨੇਗੀਆਂ। ਤੇ ਆਈਜ਼ ਕਲੋਜ਼ ਕਰਕੇ ਇੱਕ ਡੀਪ ਬਰੀਥ ਲਓ। ਤੁਹਾਡੀ ਬਰੀਥ ਜਿਹੜੀ ਉਹ ਨਾਭੀ ਤੱਕ, ਨੇਵਲ ਪੁਆਇੰਟ ਤੱਕ ਜਾਵੇ, ਤੇ ਹੌਲੀ ਹੌਲੀ ਬਾਹਰ ਛੱਡ ਦਿਓ। ਇੱਕ ਵਾਰੀ ਫੇਰ ਡੀਪ ਬਰੀਥ, ਤੇ ਹੌਲੀ ਹੌਲੀ ਬਾਹਰ ਛੱਡ ਦਿਓ। ਹੁਣ ਆਪਣੀ ਪੂਰੀ ਬੋਡੀ ਨੂੰ ਇੱਕ ਵਾਰੀ ਦੇਖੋ, ਪੈਰਾਂ ਤੋਂ ਸਿਰ ਤੱਕ, ਕਿ ਬੋਡੀ ਬਿਲਕੁਲ ਸ਼ਾਂਤ ਹੈ, ਬੋਡੀ ਬਿਲਕੁਲ ਰਿਲੈਕਸ ਹੈ, ਪੂਰੀ ਬੋਡੀ ਸ਼ਾਂਤ। ਤੇ ਆਪਣਾ ਪੂਰਾ ਧਿਆਨ ਆਪਣੇ ਸਾਹ ਤੇ ਲਿਆਓ।
ਸਾਹ ਨੂੰ ਸਿਰਫ ਓਬਜ਼ਰਵ ਕਰਨਾ ਹੈ, ਜਿਵੇਂ ਵੀ ਆ ਰਿਹਾ, ਜਿਹੋ ਜਿਹਾ ਵੀ ਆ ਰਿਹਾ। ਆਪਣੇ ਸਾਹ ਨੂੰ ਚਾਹੇ ਆਪਣੇ ਨੋਸਟਰਲਸ ਕੋਲੇ ਦੇਖੋ, ਚਾਹੇ ਆਪਣੇ ਪੇਟ ਤੋਂ ਦੇਖੋ, ਕਿਉਂਕਿ ਪੇਟ ਬਾਹਰ ਆਉਂਦਾ ਹੈ, ਅੰਦਰ ਜਾਂਦਾ ਜਦੋਂ ਸਾਹ ਲੈਂਦੇ ਹਾਂ। ਸਿਰਫ ਪੂਰੀ ਕੰਸੰਟਰੇਸ਼ਨ ਆਪਣੇ ਸਾਹ ਤੇ। ਧਿਆਨ ਚੋਂ ਬਾਹਰ ਆਉਣ ਤੋਂ ਪਹਿਲਾਂ ਪਰਮਾਤਮਾ ਦਾ ਸਭ ਦਾ ਧੰਨਵਾਦ। ਥੈਂਕ ਯੂ ਪਰਮਾਤਮਾ, ਸ਼ੁਕਰੀਆ, ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਹੌਲੀ ਹੌਲੀ ਆਪਣੀਆਂ ਅੱਖਾਂ ਨੂੰ ਖੋਲ੍ਹੋ। ਪਾਵਰਫੁਲ ਹੈ ਨਾ? ਬਿਲਕੁਲ, ਵੈਰੀ ਗੁੱਡ। ਮਤਲਬ ਜੇ 1 ਮਿੰਟ ਇੰਨਾ ਪਾਵਰਫੁਲ ਆ ਕਿ ਸਾਡਾ ਮਾਈਂਡ ਬਿਲਕੁਲ ਐਂ ਸ਼ਾਂਤ ਕਰ ਦਿੰਦਾ। ਜੇ 5 ਮਿੰਟ ਕਰਾਂਗੇ, ਮੈਂ ਆਲਵੇਜ਼ ਕਹਿੰਦੀ ਹਾਂ ਕਿ ਜੇ 5 ਮਿੰਟ ਮੈਡੀਟੇਸ਼ਨ ਕਰਦੇ ਆ ਨਾ, ਤਾਂ 5 ਘੰਟੇ ਸਾਡਾ ਫੋਕਸ, ਸਾਡਾ ਕੰਸਨਟ੍ਰੇਸ਼ਨ ਵੱਧ ਜਾਂਦਾ ਹੈ। ਜੇ ਤੁਸੀਂ ਅੱਧਾ ਘੰਟਾ ਕਰੋਗੇ, ਤੁਸੀਂ ਦੇਖੋ ਕਿੰਨਾ ਕੰਸਨਟ੍ਰੇਸ਼ਨ ਵੱਧ ਜੂ। ਸਾਰੇ ਫੈਸਲੇ ਕੁਇਕ ਹੋਣਗੇ ਔਰ ਸਹੀ ਡਿਸੀਜ਼ਨਸ ਲਓਗੇ। ਸਹੀ ਗੱਲ ਹੈ। ਹਾਂਜੀ, ਬਹੁਤ ਮੈਨੂੰ ਚੰਗਾ ਲੱਗਿਆ ਹੈ ਥੈਂਕ ਯੂ ਜੀ। ਜੀ ਤੇਰੇ ਕੋਲ ਆਏ। ਆਈ ਲਰਨਡ ਲੋਟ। ਮੈਨੂੰ ਇੱਕ ਚੀਜ਼ਾਂ ਬਾਰੇ ਗੱਲ ਕਰਨੀ, ਇਹਦੇ ਬਾਰੇ ਪੁੱਛਣਾ ਬਹੁਤ ਚੰਗਾ ਲੱਗਦਾ ਹੈ, ਕਿਉਂਕਿ I always say there is more to what we know, ਹਾਂਜੀ, and I am always very interested to know about the unknown, ਜਿਹੜਾ ਸਾਨੂੰ ਨਹੀਂ ਪਤਾ। ਹਾਂਜੀ। So end ਦੇ ਵਿੱਚ ਕੋਈ ਲਾਸਟ ਮੈਸੇਜ if you want to pass it out to the people? ਹਾਂਜੀ, ਮੈਂ ਕਹਿਣਾ ਚਾਹੂੰਗੀ ਕਿ ਤੁਸੀਂ ਜੇ ਹੋਰ ਕੁਝ ਵੀ ਨਹੀਂ ਨਾ ਕਰਦੇ ਤਾਂ ਥੋੜ੍ਹੀ ਦੇਰ ਨੇਚਰ ਦੇ ਵਿੱਚ ਟਾਈਮ ਸਪੈਂਡ ਕਰੋ। ਤੁਹਾਨੂੰ ਕੋਈ ਵੀ ਟੈਨਸ਼ਨ ਹੈ, ਕੋਈ ਵੀ ਪ੍ਰੋਬਲਮ ਹੈ ਨਾ, ਇੱਕ ਦਰਖਤ ਕੋਲੇ, ਇੱਕ ਟਰੀ ਕੋਲੇ ਜਾ ਕੇ ਖੜੇ ਹੋਵੋ, ਉਹਨੂੰ ਹੱਥ ਲਾ ਕੇ ਖੜੇ ਹੋ ਜਾਓ ਜਾਂ ਉਹਨੂੰ ਜੱਫੀ ਪਾ ਲਓ। ਤੁਹਾਡੀ ਉਹ ਨੈਗੇਟਿਵ ਐਨਰਜੀ, ਤੁਹਾਡੀ ਜਿਹੜੀ ਸਾਰੀ ਬੈਡ ਐਨਰਜੀ ਹੈ ਨਾ, ਉਹਨੇ ਆਪਣੇ ਅੰਦਰ ਕੰਜ਼ਿਊਮ ਕਰ ਲੈਣੀ ਹੈ। ਤੁਸੀਂ ਇੱਕ ਫਰੈਸ਼ ਫੀਲ ਕਰੋਗੇ ਕਿ ਮੈਂ ਬਿਲਕੁਲ ਫਰੈਸ਼ ਹੋ ਗਿਆ। ਤਾਂ ਸਾਰਿਆਂ ਤੋਂ ਪਹਿਲਾਂ ਇਹੀ ਕਰਨਾ ਸ਼ੁਰੂ ਕਰ ਲਓ, ਔਰ ਥੋੜ੍ਹਾ ਜਿਹਾ ਥੈਂਕ ਯੂ ਕਰਨਾ, ਹੈ ਨਾ, ਗ੍ਰੈਟੀਟਿਊਡ ਕਰਨਾ ਸ਼ੁਰੂ ਕਰ ਲਓ। ਤੇ ਮੈਡੀਟੇਸ਼ਨ ਕਰਨਾ ਤਾਂ ਡੈਫੀਨੇਟਲੀ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਇਹ ਵੀਡੀਓ ਤੁਸੀਂ ਸਾਰੇ ਦੇਖਿਓ ਵੀ ਤੇ ਸਾਰਿਆਂ ਤੱਕ ਪਹੁੰਚਾਇਓ ਵੀ, ਤਾਂ ਕਿ ਸਾਰਿਆਂ ਨੂੰ ਮੈਡੀਟੇਸ਼ਨ ਬਾਰੇ ਸਪੈਸ਼ਲੀ ਪਤਾ ਲੱਗੇ ਕਿ ਮੈਡੀਟੇਸ਼ਨ ਕੀ ਹੁੰਦਾ। ਸਾਰਿਆਂ ਦਾ ਥੈਂਕ ਯੂ ਜੀ, ਧੰਨਵਾਦ ਬਹੁਤ ਬਹੁਤ। ਤੁਹਾਡਾ ਵੀ ਬਹੁਤ ਬਹੁਤ ਥੈਂਕ ਯੂ ਜੀ। ਸਤਿ ਸ਼੍ਰੀ ਅਕਾਲ।